حضرت سامی حضرات، میرے ذمے موضوع میری بہنوں اور دوستوں نے بڑی فرمائش نہ لگایا، تو میں بھی انشاءاللہ گفتگو کروں گا، اللہ حاضری قبول فرمائے. جتنے دوست آئے نے میں دعا کرنا اللہ سب دی نیک دلی خواہشات پوری فرما، اور مولا کریم جتنے بیٹھے نے سب نو اپنے گھر دی زیارت نصیب فرما، مرن تو پہلا اپنے محبوب دی زیارت نصیب فرما، اور جڑے قرض دار بیٹھے نے اللہ انہوں دے قرضے دور فرما، جڑے مرض دار نے، ہیپاٹائٹس دے مریض نے، شوگر دے مریض نے، بلڈ دے مریض نے، اللہ انہاں ساریاں دیاں بیماریاں دور فرما، اور درود پاک دی برکت نال بن منگیاں سب کچھ عطا فرما. میرے بھائی کلیانے تو جوئیہ صاحب آئے، بھائی عثمان پاک پتن تو، جتنے دوست احباب آئے نے میں دعا کرنا اللہ انہاں ساریاں دی قدم قدم تے نجات والی نیکی بنا. اصل تے نیکی ہو جڑی نجات والی، ایک نیکی لوکاں والی بھی ہوندی ہے، بلے بلے بھی نے نیکی کیتی ہے کمال کرتی، وہ ہوندی بلے بلے والی. ایک نیکی ہوندی ہے، ایک اونوں پتا ہوئے تے کونوں پتا ہو. اے جڑا تسی ایڈی دور چل کے آئے جے نا، یہ خالص رب تے تانوں پتا ہے. اللہ جاندا تہاڈے کوئی ایتھے رشتہ دار نہیں رہندے، مسیح تے آئے نہ مامے کول، نہ پھوپھی کول، نہ تائے کول، تے آئے کدے واسطے؟ اللہ رسول واسطے. تے جے بیٹھے ہاں نیت کر لو نا کہ اسی سب کچھ بھول گئے ہاں، فنا فلا ہو کے تسی ایتھے بیٹھو، ساری دنیا نہ رابطے ختم ہو جان، تے اللہ رسول دے نال محبت واسطے ایتھے بیٹھو، تے ساریاں تاراں مجھاں مجھاں بھول جاؤ کہ سویرے تاراں کڑنی ہے، تے پٹھے لے آنے، اے چیز لے کے بیٹھ جاؤ، اللہ اج دی رات لگی نجات دا ذریعہ بنا دے گا. نیت ہے کہ میں دنیا پلی کھول دو، دروازہ کھول دو، ساتھی سامنے بہندے جان. عرض کرنا چاہ رہے ہیں میری امام عالی مقام دینا نا پاک نو ماننے والو میاں صاحب فرمان دینے، نہ چھڈ یار رب دا بوا، نہیں تے بن جائیں گا روگی جڑے بکرے اجڑوں بچھڑے تے او بگیاڑا جوگی. جڑی بکری اجڑ نالوں بچھڑے انہوں بگیاڑ کھا جاندے، تے جڑی رب رسول دے اجڑ نالوں بندہ بچھڑے وہ بھی دنیا دار ختم ہو جاندہ ہے، نہ دنیا دا رہا تے نہ آخرت دا رہا. ایسی اجڑ نہ رلو، اے سڑک سدھی رب وال جاندی ہے، کملی والے دے نوکر بن جو، حضور دی تابعہ داری کرو. میاں صاحب فرمان دے نے، جو دکان دے اندر سر ہو رہا کہ نہیں ہے جی، بولو تو سہی، اپنے مطلب دی اڑاپ اڑاپ کری جاندے. کاری شوکت صاحب بھی اتنے اگے آ جاؤ، تھی اگے آ جاؤ. عرض کرنا چاہ رہے ہیں حضرت، آن میرا فرض بنتا سی، میرا موضوع ماں دی شان ہے، پر میں تھوڑا جہا جناب جی تبلیغ کر لواں بندیاں نوں، ہاں کہ قابو کدی کدی آؤ، تھوڑی جی مرمت کر لواں، پھر میں اپنی بات نو اگے چلاواں گا. عرض کرنا چاہ رہا مسلمانوں، امام الانبیاء دا کلمہ پڑھوا لیو، میرے مدنی تاجدار حلیمہ دے راجدار دا کلمہ پڑھوا لیو. میرے رب کریم نے فرمایا، اے وضحا دے چرے والے، واللیل دیاں زلفاں والے، مازاں دے کاجل والے، سال نشہ دے سینے والے، سراج منی دے چرے والے، بدرے منی دے مقام والے، حامد دے کنل والے، تاہا دی شان والے، مزمل دی کملی والے، مدثر دی چادر کے سن والے، ہمارا میں تاجر میں تاو، ولیکن اللہ ارما دے دینے پاک والے، وما ینتی کون الہوا دیاں پاک بلیاں والے، قدن رات کلو باو جی کفی سما دے چرے والے، یاسین والقرآن الحکیم دے تاج والے. اے کملی والے سونے محبوب آؤ، فرما جی جی رب جلیل حکم کیے، آؤ مسلمانوں ایسی تو کوئی بات نہیں کراں گا، جنرال تہار دی توہین ہوے، اصحاب نبی دی توہین ہوے، آل نبی دی توہین ہوے، استغفر اللہ معاذ اللہ علیاذ باللہ لا حول ولا قوت الا باللہ. میرے رب کریم نو ماننے والو، ایویں گلاں نہ کریا کر، ایویں شکوے نہ کریا کر. وقر رب ارحمہما کما ربیانی صغیرا.
ਐਵੇਂ ਗੱਲਾਂ ਨਾ ਕਰਿਆ ਕਰ, ਐਵੇਂ ਸ਼ਿਕਵੇ ਨਾ ਕਰਿਆ ਕਰ, ਨਾ ਮਾਪਿਆਂ ਦੇ ਗਿਲੇ ਕਰਨਾ ਵੇ। ਮਾਪੇ ਤੇ ਪੁੱਤਰਾਂ ਨੂੰ ਪਾਲਣ ਦੇ ਭੁੱਖੇ, ਮਾਪੇ ਤੇ ਪੁੱਤਰਾਂ ਨੂੰ ਜਵਾਨ ਕਰਨ ਦੇ ਭੁੱਖੇ ਹੁੰਦੇ ਨੇ। ਮੇਰੇ ਕਮਣੀ ਵਾਲੇ ਮਹਬੂਬ ਦੀ ਆਮਦ ਆਮਦ ਸ਼ਾਹ ਅਬਦੁਲ ਅਜ਼ੀਜ਼ ਮੁਹੱਦਸ ਦੈਲਵੀ ਲਿਖਦੇ ਨੇ, ਸਫੇਦ ਰੰਗ ਦੀ ਉੱਨੀ ਕੰਬਲ ਦੇ ਅੰਦਰ ਜਲੇ ਦਾਈਆਂ ਕਮਣੀ ਵਾਲ ਨੂੰ ਲੈ ਕੇ ਆਈਆਂ ਨੇ। ਮਾਮਾ ਨੇ ਚਿਹਰੇ ਤੋਂ ਨਕਾਬ ਹਟਾਇਆ, ਸਿੱਖਦਾ ਦੀਆਂ ਅੱਖਾਂ ਚੋਂ ਨਾਰਾ ਜਾਰੀ ਹੋ ਗਈਆਂ, ਹਜ਼ਾਰੋਂ ਕਿਤਾਰਾਂ ਸੁਬਰ ਸੇ ਨੇ, ਦਾਈਆਂ ਦੀਆਂ ਨੀ ਆਮਣਾ, ਮਾਵਾਂ ਪੁੱਤਰ ਜੰਮਣ ਤੇ ਪੁੱਲ ਪੁੱਲ ਪਾਰ ਹੁੰਦੀਆਂ ਨੇ, ਤੇਰੇ ਆਸੂ ਕਿਸੇ ਕਮੀ ਦਾ ਇਜ਼ਹਾਰ ਕਰਦੇ ਪਏ ਨੇ। ਹਰਮਾਨੀ ਦਾਈਓ ਤੁਹਾਨੂੰ ਕੀ ਦੱਸਾਂ, ਅਗਰ ਜੇ ਬਾਬੇ ਮਰ ਜਾਣ ਭੈਣਾਂ ਯਤੀਮ ਪਾਲ ਲੈਂਦੀਆਂ ਨੇ, ਅਗਰ ਜੇ ਬਾਬੇ ਮਰ ਜਾਣ ਭਰਾ ਯਤੀਮ ਪਾਲ ਲੈਂਦੇ ਨੇ, ਮਗਰ ਇਹਦੇ ਨਾਲ ਰਲ ਕੇ ਜੰਮਣ ਵਾਲਾ ਵੀਰ ਵੀ ਕੋਈ ਨਹੀਂ ਤੇ ਭੈਣ ਵੀ ਕੋਈ ਨਹੀਂ। ਉਹ ਮਿਟ ਗਏ ਨਕਸ਼ੇ ਕਦਮ ਵੀਰ ਦੇ, ਮੈਨੂੰ ਵੇਲਾ ਆਵੇ ਖਾਵਣ, ਵੇਖ ਘਰਾਂ ਨੂੰ ਜਿੰਦਰੇ ਲੱਗੇ, ਮੇਰੀਆਂ ਅੱਖੀਆਂ ਲਾਏ ਸਾਵਣ, ਵੋਡੀ ਗਰ ਵੇਲੇ ਜਦ ਕੁੜੀਆਂ ਆਪੋ ਆਪਣੇ ਵੀਰ ਖਡਾਵਣ, ਬਾਈਆਂ ਮੋਈ ਸਮਝ ਕੇ ਮੈਥੋਂ ਆਪਣੇ ਵੀਰ ਲਗਾਵਣ। ਉਹ ਛਾਲਾ ਮਰਨ ਨਾ ਵੀਰ ਕਿਸੇ ਦੇ, ਤੇ ਨਾ ਹੋਣ ਨਾ ਮਾਨੀਆਂ ਬਹਿਣਾ, ਉਹ ਜਿਸ ਬਹਿਣ ਦਾ ਵੀਰ ਨਾ ਕੋਈ, ਸਕੀ ਦੁਨੀਆ ਤੋਂ ਲੈਣਾ। ਮੈਂ ਰੋਂਦੀ ਇਸ ਵਾਸਤੇ ਆਉ, ਕੱਲ ਪੁੱਤਰ ਜਵਾਨ ਹੋਵੇਗਾ, ਨੰਨੀ ਜ਼ਬਾਨ ਚੁੱਕ ਹੈਗਾ, ਅੰਮਾ ਜੀ ਮੇਰਾ ਬਾਬਾ ਕਿੱਥੇ ਆਓ, ਮੈਂ ਆਪਣੇ ਪੁੱਤਰ ਨੂੰ ਕੀ ਜਵਾਬ ਦੇਵਾਂਗੀ, ਵੇ ਮੇਰਾ ਲਾਡ ਮੁਹੰਮਦ, ਵੇ ਮੇਰਾ ਪਿਆਰ ਮੁਹੰਮਦ, ਵੇ ਮੇਰਾ ਦਿਲਦਾਰ ਮੁਹੰਮਦ, ਵੇ ਪੁੱਤਰ ਛਾਲਾ ਜਵਾਨੀਆਂ ਮਾਣੀ, ਵੇ ਪੁੱਤਰ ਤੈਨੂੰ ਤੱਤੀ ਹਵਾ ਨਾ ਲੱਗੇ, ਵੇ ਪੁੱਤਰ ਮੇਰੇ ਵੀ ਸਾਥ ਤੈਨੂੰ ਲੱਗ ਜਾਣ, ਵੇ ਪੁੱਤਰਾ ਛਾਲਾ ਜਵਾਨੀਆਂ ਮਾਣੇ, ਵੇ ਪੁੱਤਰਾ ਕਈਆਂ ਨੂੰ ਜਵਾਨ ਹੋਇਆ ਯਤੀਮੀਆਂ ਮਿਲਦੀਆਂ ਵੀ, ਕਈਆਂ ਨੂੰ ਬੁਢਾਪੇ 'ਚ ਜਾਇਆ ਯਤੀਮੀਆਂ ਮਿਲਦੀਆਂ, ਤੂੰ ਸਿੱਖਵੇਂ ਮਾਦਰ 'ਚ ਯਤੀਮ ਹੋ ਗਿਆ ਸਾਂ। ਅਰਜ਼ ਕਰਨਾ ਚਾਹ ਰਿਹਾ ਵੀ ਮੈਂ ਦੇਖਿਆ ਨੰਨੇ ਨੰਨੇ ਮਾਸੂਮ ਰੋਂਦੇ ਰਹਿੰਦੇ ਨੇ, ਟੁਰ ਚੱਲਿਆ ਬਾਗ ਦਾ ਮਹਲੀ ਪਿੱਛੇ ਗੁਲਸ਼ਨ ਰਹਿਣਾ ਖਾਲੀ, ਸਭ ਰੁੱਖਾਂ ਸ਼ੋਰ ਮਚਾਇਆ, ਹਾਲੇ ਚਿੜੀਆਂ ਨੇ ਚੁਰਮਟ ਪਾਇਆ, ਹੀ ਦਿਸਦਾ ਚਮਨ ਦਾ ਵਾਲੀ ਸੁਰ ਚੱਲਿਆ ਬਾਗ ਦਾ ਮਾਲੀ ਵਿੱਚ ਗੁਲਸ਼ਨ ਰਹਿਣਾ ਖਾਲੀ। ਤੈਨੂੰ ਬਾਬਲ ਦੇ ਹੱਥਾਂ ਦੀਆਂ ਕਾਰਾਂ ਮਿਲ ਗਈਆਂ, ਤੈਨੂੰ ਬਾਬਲ ਦੇ ਹੱਥਾਂ ਦੇ ਮਰਲੇ ਮਿਲ ਗਏ, ਤੈਨੂੰ ਬਾਬਲ ਦੇ ਹੱਥਾਂ ਦੀਆਂ ਕੋਠੀਆਂ ਮਿਲ ਗਈਆਂ, ਤੈਨੂੰ ਬਾਬਲ ਦੇ ਹੱਥਾਂ ਦੀਆਂ ਲਵੇਰੀਆਂ ਮਿਲ ਗਈਆਂ। ਉਹਨਾਂ ਨੂੰ ਪੁੱਛ ਕੇ ਵੇਖ, ਯਤੀਮ ਤੱਕੇ ਖਾ ਕੇ ਪਲਦੇ ਨੇ, ਝਿੜਕਾਂ ਸਹਿ ਕੇ ਜਵਾਨ ਹੁੰਦੇ ਨੇ। ਅੱਜ ਤੂੰ ਆਪਣੇ ਬਾਬਲ ਦਾ ਬਿਸਤਰਾ ਵੀ ਗੰਦਾ, ਕੰਬਲ ਵੀ ਗੰਦਾ, ਰਜ਼ਾਈ ਵੀ ਗੰਦੀ, ਲੋਈ ਵੀ ਗੰਦੀ, ਤੇਰੀ ਬੇਗਮ ਦਾ ਕਮਰਾ ਲਿਸ਼ਕਾਂ ਪਿਆ ਮਾਰਦਾ ਹੈ, ਕੋਰੀਆ ਦੇ ਕੰਬਲ ਤੇ ਖੁਸ਼ਬੂਆਂ ਛਿੜਕਦਾ ਫਿਰਨਾ, ਟੈਚ ਬਾਤ ਬਣਾਉਣਾ ਹੈ। ਕੱਲ ਸੁਣ ਲਓ ਮੇਰੀ ਤਕਰੀਰ ਚ ਲਫ਼ਜ਼, ਮਹੱਲੇ ਦੇ ਕਿਸੇ ਯਤੀਮ ਨੂੰ ਪੁੱਛੀ, ਅਗਰ ਬਾਪ ਮਰ ਜੇ ਚਾਚੇ ਦੇ ਪੁੱਤਰ ਵੀਰਾ ਪੜ੍ਹਨ ਜਾਂਦੇ ਨੇ, ਭਤੀਜੇ ਚਾਚਿਆਂ ਦੀਆਂ ਚਾਵਾਂ ਢੋਣ ਲੱਗ ਪੈਂਦੇ ਨੇ, ਅਗਰ ਬਾਪ ਮਰ ਜਾਏ ਵੀਰੋ ਮਾਮੇ ਦੇ ਪੁੱਤਰ ਪੜ੍ਹਨ ਜਾਂਦੇ ਨੇ, ਵੀਰੋ ਭਣੇਵੇਂ ਮਾਮਿਆਂ ਦੀਆਂ ਚਾਵਾਂ ਢੋਣ ਲੱਗ ਪੈਂਦੇ ਨੇ। ਅੱਜ ਜਿਤਨੇ ਬੈਠੇ ਮੇਰੇ ਇਸ ਲਫ਼ਜ਼ ਨੂੰ ਆਪਣੇ ਦਿਲ 'ਚ ਜਗਾ ਦਈ, ਆਪਣੇ ਬੁੱਢੇ ਜੇ ਬਾਪ ਦੇ ਕਮਰੇ 'ਚ ਜਾ ਕੇ ਅੱਜ ਪੈਰ ਫੜ ਲਈ, ਇਹਨਾਂ ਬਾਬਿਆਂ ਨੇ ਲੈਂਟਰ ਪਾ ਕੇ ਦਿੱਤੇ, ਕਲੀਨ ਵਿਛਾ ਕੇ ਦਿੱਤੇ, ਤੂੰ ਅੱਜ ਵੇਲੀਆਂ 'ਚ ਮੰਜੀਆਂ ਡਾ ਦਿੱਤੀਆਂ, ਕਈ ਬਾਬੇ ਸੁੱਤੇ ਸੌਂ ਜਾਂਦੇ, ਪੁੱਤਰ ਸੱਤ ਜੰਮੇ ਪਾਣੀ ਇੱਕ ਨੇ ਵੀ ਮੂੰਹ 'ਚ ਨਹੀਂ ਪਾਇਆ। ਵੀਰਾ ਤੂੰ ਬੇਗਮਾਂ ਦੇ ਕੋਲ ਪਵੇਂ ਤੇ ਮਾਂ ਹਵੇਲੀ 'ਚ, ਜ਼ਰਾ ਧਿਆਨ ਕਰੀ, ਬੜੀ ਵੱਡੀ ਗੱਲ ਕਰਨਾ ਚਾਹ ਰਿਹਾ ਹੀ। ਅੱਲਾ ਜਾਣਦਾ ਵੇ ਵੀਰਾ, ਅਗਰ ਬਾਪ ਮਰ ਜੇ ਲੋਕਾਂ ਦੇ ਘਰਾਂ ਦੀਆਂ ਵੀਰਾ ਭਾਂਡੇ ਮਾਂਜਣੇ ਪੈ ਜਾਂਦੇ ਆ, ਗੱਲ ਸੁਣਨ ਵਾਲੀਏ। ਅਰਜ਼ ਕਰਨਾ ਚਾਹ ਰਿਹਾ ਵੇ, ਤੇਰੇ ਸਾਹਮਣੇ ਨਕਸ਼ਾ ਰੱਖਣ ਲੱਗਾ ਵੇ, ਅੱਜ ਦੀਆਂ ਗੰਦੀਆਂ ਉਹਨਾਂ ਦਾਂਦੀਆਂ, ਮਹੀਨਾ ਉਹਦੇ ਕਰ, ਮਹੀਨਾ ਉਹਦੇ ਕਰ, ਸ਼ਰਮ ਨਹੀਂ ਆਈ। ਪੰਜ ਭਰਾ ਖਾਣ ਵਾਲੇ, ਪੰਜ ਭੈਣਾਂ ਖਾਣ ਵਾਲੀਆਂ, ਇੱਕ ਬਾਬਾ ਕਮਾਉਣ ਵਾਲਾ, ਇੱਕ ਅੰਮਾ ਪਕਾਉਣ ਵਾਲੀ,
ਬਾਬਾ ਕਮਾਉਂਦਾ ਨਹੀਂ ਥੱਕਦਾ, ਅੰਮਾ ਪਕਾਉਂਦੀ ਨਹੀਂ ਅੱਕਦੀ, ਕਿਤੇ ਤੇਰੇ ਕਾਲਜ ਦੀਆਂ ਫਿਕਰਾਂ, ਕਿਤੇ ਤੇਰੇ ਸਕੂਲ ਦੀਆਂ ਫਿਕਰਾਂ, ਕਿਤੇ ਤੇਰੀ ਮੰਗਣੀ ਦੀਆਂ ਫਿਕਰਾਂ, ਕਿਤੇ ਤੇਰੀ ਸ਼ਾਦੀ ਦੀਆਂ ਫਿਕਰਾਂ, ਕਿਤੇ ਤੇਰੇ ਜ਼ੇਵਰ ਦੀਆਂ ਫਿਕਰਾਂ, ਕਿਤੇ ਤੇਰੀ ਮੰਗਣੀ ਦੀਆਂ ਫਿਕਰਾਂ, ਇੱਕ ਬਾਬਾ ਤੇ ਫਿਕਰ ਹਜ਼ਾਰਾਂ। ਬਾਬਾ ਕਮਾਉਂਦਾ ਨਹੀਂ ਥੱਕਦਾ, ਅੰਮਾ ਪਕਾਉਂਦੀ ਨਹੀਂ ਅੱਕਦੀ, ਪਰ ਅੱਜ ਆਉਂਦੇ ਮਹੀਨਾ ਉਹਦੇ ਕਰ, ਮਹੀਨਾ ਉਹਦੇ ਕਰ, ਉਦਣ ਮਾਪੇ ਮਰ ਜਾਂਦੇ ਨੇ ਜਿੱਦਣ ਢਿੱਡ ਦੇ ਜੰਮੇ ਕਹਿਣ ਉਹ ਵੀ ਤੇਰਾ ਇਲਾਜ ਕਰਾਵੇ, ਉਹ ਵੀ ਤੇਰਾ ਇਲਾਜ ਕਰਾਵੇ, ਉਦਣ ਮਾਪੇ ਮਰ ਜਾਂਦੇ, ਇੱਕ ਜ਼ਿੰਦਾ ਲਾਸ਼ ਬਣ ਜਾਂਦੇ। ਪਰ ਪਿੰਡਾਂ 'ਚ ਕਈ ਬਦਤਮੀਜ਼ ਮੈਂ ਵੇਖੇ ਜਿਹੜੇ ਮੋਏ ਮਾਪਿਆਂ ਦੇ ਕਫਨਾਂ ਦੇ ਵੀ ਹਿਸਾਬ ਕਰਦੇ, ਆਂਦੇ ਨੇ 50,000 ਲੱਗਾ, 10 ਤੇਰੇ ਹਿੱਸੇ, 10 ਤੇਰੇ ਹਿੱਸੇ, ਸ਼ਰਮ ਨਹੀਂ ਆਈ, ਜਿੰਨਾ ਸਾਰੀ ਉਮਰ ਤੇਰੇ 'ਤੇ ਲਾਈ, ਦੂਜਿਆਂ ਦੀ ਵਾਰ ਦੇ ਖੱਫਣ ਦਾ ਵੀ ਹਿਸਾਬ ਕਰ ਲੇ। ਮੈਂ ਕਰੋੜ ਪੱਕੇ ਤਕਰੀਰ ਪਿਆ ਕਰਾਂ, ਇੱਕ ਬਾਬਾ ਉੱਠ ਕੇ ਰੋਣ ਲੱਗ ਪਿਆ, ਮੈਂ ਕਿਹਾ ਬਾਬਾ ਬੋਲ ਤੇ ਸਹੀ। ਕਹਿੰਦਾ ਪੁੱਤਰ ਮਦਨੀ, ਤੇਰੇ ਏਡੇ ਦਰਦ ਵਾਲੇ ਲਫ਼ਜ਼ ਮੇਰੇ ਕਲੇਜੇ ਦੇ ਜ਼ਖਮ ਤਾਜ਼ਾ ਹੋ ਗਏ। ਮੈਂ ਕਿਹਾ ਬਾਬਾ ਬੋਲ ਤੇ ਸਹੀ। ਕਹਿੰਦਾ ਪੁੱਤਰ ਇਹਨਾਂ ਬੱਚਿਆਂ ਦੀਆਂ ਗੱਲਾਂ ਕਰਨ, ਅੱਜ ਗਲੀਆਂ ਦੇ ਕੱਖ ਪਾਰੇ, ਅਸੀਂ ਗਲੀਆਂ ਦੇ ਕੱਖਾਂ ਤੋਂ ਵੀ ਹੋਣ। ਜਿਉਂ ਜਿਉਂ ਬਾਬਾ ਬੁੱਢਾ ਹੋਵੇ, ਨੌਕਰ ਸਾਰੇ ਕਰਦਾ, ਸਾਰਾ ਟੱਬਰ ਇਹੋ ਹੀ ਕਹਿੰਦਾ, ਬਾਬਾ ਕਿਉਂ ਨਹੀਂ ਮਰਦਾ। ਇਹ ਜਿੰਨੇ ਬਾਬਿਆਂ ਦੀਆਂ ਅੱਖਾਂ ਡੁੱਲੀਆਂ ਨੇ ਵੀਰੋ, ਮੈਂ ਵੇਖਿਆ ਪੋਤਰੇ 2 ਗਿੱਟ ਜ਼ਬਾਨ ਵਾਉਂਦੇ ਨੇ, ਪੋਤਰੀਆਂ 3 ਗਿੱਟ ਜ਼ਬਾਨ ਵਾਉਂਦੀਆਂ ਨੇ। ਆਹ ਦੱਸੋ, ਜਿਨ੍ਹਾਂ ਨੂੰ ਢਿੱਡ ਦੇ ਜੰਮਿਆਂ ਦੀਆਂ ਧੀਆਂ ਗੱਲ ਕਰਨ, ਉਹ ਜ਼ਿੰਦਾ ਨੇ ਜਾਂ ਮੋਏ ਨੇ? ਉਹ ਤੇ ਮੋਇਆਂ ਚੋਂ ਨੇ, ਇੱਕ ਜ਼ਿੰਦਗੀ ਦੇ ਦਿਨ ਪੂਰੇ ਕਰਦੇ ਪਏ, ਇੱਕ ਜ਼ਿੰਦਾ ਲਾਸ਼ ਨੇ। ਗੱਲ ਸੁਣ ਲਓ ਧਿਆਨ ਦੇ ਨਾਲ, ਬੜੀ ਕੀਮਤੀ ਗੱਲ, ਦੁਆ ਕਰਿਆ ਕਰੋ ਵੀਰੋ। ਭਰਾ ਅੱਗੇ ਇੰਜ ਕਰਨੇ ਬੜੇ ਸੌਖੇ, ਮੌਲਾ ਸਰਦਾਰ ਸਾਹਿਬ ਮੇਰੇ ਬੇਲੀ, ਬੇਲੀ ਬੇਲੀ ਅੱਗੇ ਇੰਜ ਕਰੇ ਬੜੇ ਸੌਖੇ ਨੇ, ਮੇਰੇ ਬੱਲੀ ਡਾਕਟਰ ਰਿਆਜ਼ ਸਾਹਿਬ ਹੱਥ ਕਰੀਏ ਬੜੇ ਸੌਖੇ ਨੇ, ਭਰਾ ਭਰਾ ਅੱਗੇ ਹੱਥ ਕਰੇ ਬੜੇ ਸੌਖੇ ਨੇ, ਬੇਲੀ ਬੇਲੀ ਅੱਗੇ ਹੱਥ ਕਰੇ ਬੜੇ ਸੌਖੇ ਨੇ। ਪਰ ਜਿੰਨਾ ਹੱਥਾਂ 'ਤੇ ਇੰਜ ਕੀਤਾ ਹੋਵੇ, ਉਹਨਾਂ ਬੱਚਿਆਂ ਅੱਗੇ ਇੰਜ ਕਰਨਾ ਬੜਾ ਔਖਾ ਹੁੰਦਾ। ਇੱਥੇ ਗੁਜ਼ਰ ਮੁਤਾਬਕ ਵੇ ਬਹੁਤ ਮੁਸ਼ਕਲ। ਇਹ ਮੈਂ ਕਿਉਂ ਰੋਇਆ? ਇੰਨਾ ਮਜਮਾ ਬੈਠਾ, ਤਵੱਜੋ ਮੇਰੇ ਵੱਲ ਬਈ, ਕਿਤਨੇ ਬੈਠੇ ਜੇ, ਜ਼ਰਾ ਤਵੱਜੋ ਰੱਖਿਆ ਕਰੋ ਗੱਲ ਨੂੰ, ਧਿਆਨ ਨਾਲ ਸੁਣਿਆ ਕਰੋ, ਕਿੰਨੇ ਬੈਠੇ ਜੇ? ਦੱਸੋ ਵੀ ਪਿੰਡਾਂ 'ਚ ਵੰਡੀ ਪੈਂਦੀ ਹੈ ਕਿ ਨਹੀਂ ਮਰਗ 'ਤੇ? ਫਿਰ ਕੀ ਸਾਡੇ 'ਚ ਇਨਸਾਨੀਅਤ ਰਹਿ ਗਈ? ਬੱਚੇ ਮੇਰਾ ਦੁਆ ਕਰਿਆ ਕਰ, ਰੱਬਾ ਮੇਰੇ ਬਾਬੇ ਦੀ ਮੰਜੀ ਮੇਰੇ ਬੂਹੇ ਤੋਂ ਉੱਠੇ। ਓਏ ਤੇਰੇ ਮਾਪਿਆਂ ਤੈਨੂੰ ਉਦੋਂ ਸਾਂਭਿਆ ਜਦੋਂ ਤੇਰੇ ਕੋਲ ਧੇਲਾ ਵੀ ਨਹੀਂ, ਅੱਜ ਤੂੰ ਉਹਦੀ ਮਈਅਤ ਵੀ ਨਹੀਂ ਸਾਂਭ ਸਕਦਾ। ਕਿਤੇ ਗੁਜ਼ਰ ਮੁਤਾਬਕ ਵੇ ਬਹੁਤ ਮੁਸ਼ਕਲ, ਕਿਤੇ ਅੱਗੇ ਵਰਤਾਨ ਨੂੰ ਦਈ ਜਾਣਾ ਹੈ, ਨਾ ਦੇਵੇਂ ਤੇ ਚਾਂਦੀ ਦੀ ਛਾਪ ਵੀ ਨਹੀਂ, ਕਿਤੇ ਸੋਨਾ ਹੰਡਾਣ ਨੂੰ ਦਈ ਜਾਣਾ ਹੈ, ਕਿਤੇ ਗਲ 'ਚ ਪਾਟੀਆਂ ਲੀਰਾਂ ਨੇ, ਕਿਤੇ ਰੇਸ਼ਮ ਹੰਡਾਣ ਨੂੰ ਦਈ ਜਾਣਾ ਹੈ। ਦਿਲ ਕਰੇ ਪੈਗੰਬਰ ਨੂੰ ਰੋਗ ਲਾਵੇ, ਤੰਦਰੁਸਤੀ ਪਰਾਉਣ ਨੂੰ ਦਈ ਜਾਣਾ ਹੈ, ਦੇ ਕੇ ਯੂਸਫ ਨੂੰ ਤਾਜ ਪੈਗੰਬਰੀ ਦਾ, ਤਖਤ ਮਿਸਰ ਦੇ ਉੱਤੇ ਬਿਠਾ ਦੇਣਾ ਹੈ। ਹੈ ਇੱਕੋ ਹੀ ਮਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ, ਕਿਤੇ ਅਗਲੇ ਢੰਗ ਦੀ, ਇੱਕੋ ਮਾਂ ਦੀਆਂ ਤੀਆਂ, ਇੱਕੋ ਬਾਪ ਦੇ ਪੁੱਤਰ, ਇੱਕੋ ਕੋਠੀਆਂ ਕਾਰਾਂ, ਇੱਕੋ ਸਾਈਕਲ ਵੀ ਨਹੀਂ। ਇੱਕ ਵੇਲੀ 'ਚ 5 ਭਰਾ ਨਿਕਲਦੇ, ਇੱਕ ਕਾਰ 'ਤੇ, ਇੱਕ ਮੋਟਰਸਾਈਕਲ 'ਤੇ, ਇੱਕ ਸਾਈਕਲ 'ਤੇ, ਇੱਕ ਪੈਦਲ, ਇੱਕ ਦੇ ਕੋਲ ਮਰੱਬੇ ਤੇ ਇੱਕ ਕੋਲ ਸਿਰ ਲੁਕਾਉਣ ਜੋਗਾ ਕੁੱਲਾ ਵੀ ਨਹੀਂ। ਇੱਕੋ ਮਾਂ ਦੀਆਂ ਧੀਆਂ, ਇੱਕੋ ਬਾਪ ਦੇ ਪੁੱਤਰ, ਅਰਜ਼ ਕਰਦਾ ਕਈ ਮਾਰੇ ਹੋਏ ਨਸੀਬਾਂ ਦੇ, ਕੋਈ ਬਹੁਤੇ ਕਰਮਾਂ ਵਾਲੇ ਨੇ, ਕਿਤੇ ਸੋਹਣਾ ਹੀ ਸੋਹਣਾ ਸੋਹਣਾ ਏ, ਕਿਤੇ ਕੰਨਾਂ 'ਚ ਪਾਉਣ ਵਾਲੇ ਨਹੀਂ, ਕਿਤੇ ਲੱਸੀ ਪੀਣ ਨੂੰ ਲੱਭਦੀ ਨਹੀਂ, ਕਈਆਂ ਕੁੱਤੇ ਦੁੱਧੀ ਪਾਲੇ ਨੇ, ਕਿਤੇ ਗਮਾਂ ਤੋਂ ਛੁੱਟੀ ਮਿਲਦੀ ਨਹੀਂ, ਕਈ ਖੁਸ਼ੀਆਂ ਦੇ ਵਿੱਚ ਅਟੇ ਨੇ। ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ
ਖੱਟੇ ਨੇ ਹਾਂ ਮੌਲਾ ਤੇਰੀਆਂ ਕੁਦਰਤਾਂ ਦੇ ਕਿਆ ਸੋਹਣੇ ਨਕਸ਼ੇ ਕੱਟੇ ਨੇ ਆ ਵੇਖਣਾ ਮਸਲਾ ਸਮਝਾ ਦੇਵਾਂ ਹਜ਼ਰਤ ਜਾਬਰ ਕਹਿੰਦੇ ਨੇ ਮੈਂ ਨਬੀ ਪਾਕ ਕੋਲ ਗੇਠਾਂ ਸਾਂ ਸੋਹਣੇ ਕੱਪੜੇ ਪਏ ਆਪ ਫਰਮਾਉਂਦੇ ਨੇ ਜਾਬਰ ਕਿਤੇ ਵਿਆਹ ਤੇ ਨਹੀਂ ਕਰਾ ਲਿਆ ਇਹ ਕੋਈ ਸਾਡੇ ਮੁਸਲਮਾਨਾਂ ਦਾ ਵਿਆਹ ਸੀ ਕਿ ਸੱਤ ਘਰ ਕੰਜਰ ਖਾਨਾ ਨਾ ਸੁਣਨ ਤੇ ਸਾਡੇ ਘਰ ਵਿਆਹ ਹੀ ਨਹੀਂ ਲੱਗਦਾ ਮੇਰੇ ਨਬੀ ਦੇ ਸ਼ਹਿਰ ਦਾ ਵਿਆਹ ਏ ਮਦੀਨੇ ਵਾਲੇ ਦੇ ਦੌਰ ਦਾ ਲਾੜਾ ਨਬੀ ਦੇ ਸਾਹਮਣੇ ਬੈਠਾ ਏ ਨਾ ਲਾੜੇ ਨਾ ਗਾਨਾ ਬੰਨਿਆ ਨਾ ਮਹਿੰਦੀ ਲਾਈ ਮੇਰੇ ਨਬੀ ਆਉਂਦੇ ਨੇ ਜਾਬਰ ਕਿਤੇ ਵਿਆਹ ਤੇ ਨਹੀਂ ਕਰਾ ਲਿਆ ਕਹਿੰਦੇ ਸੋਹਣਿਆ ਮੈਂ ਤੇ ਵਲੀਮਾ ਵੀ ਕਰਕੇ ਆ ਗਿਆ ਏ ਆਪ ਫਰਮਾਉਂਦੇ ਨੇ ਜਾਬਰ ਸਈਅਬ ਔਰਤ ਨਾਲ ਸ਼ਾਦੀ ਕੀਤੀ ਜਾਂ ਬਾਕਰਾ ਨਾਲ ਸਈਅਬ ਬੇਵਾ ਨੂੰ ਕਹਿੰਦੇ ਬਾਕਰਾ ਖਵਾਰੀ ਨੂੰ ਕਹਿੰਦੇ ਨੇ ਆਪ ਫਰਮਾਉਂਦੇ ਨੇ ਜਾਬਰ ਬੋਲ ਜਾਬਰ ਦੀਆਂ ਅੱਖਾਂ ਇੰਜ ਡੁੱਲੀਆਂ ਜਿਵੇਂ ਸਾਵਣ ਦੀਆਂ ਬੱਦਲੀਆਂ ਵਸਦੀਆਂ ਆਪ ਫਰਮਾਉਂਦੇ ਨੇ ਜਾਬਰ ਕਿਉਂ ਰੋਇਆ ਕਹਿੰਦੇ ਸੋਹਣਿਆ ਮੇਰਾ ਬਾਪ ਮਰਨ ਲੱਗਿਆ ਕਹਿ ਗਿਆ ਸੀ ਸੋਹਣਿਆ ਮੈਂ ਸਈਅਬ ਔਰਤ ਨਾਲ ਸ਼ਾਦੀ ਕਿਉਂ ਕੀਤੀ ਏ ਮੇਰੇ ਨਬੀਆਂ ਦੇ ਤੈਨੂੰ ਕੁਵਾਰਾ ਸਾਥ ਨਹੀਂ ਲੱਭਾ ਕਹਿੰਦਾ ਸੋਹਣਿਆ ਮੇਰਾ ਬਾਬਾ ਮਰਨ ਲੱਗਾ ਕਹਿ ਗਿਆ ਸੀ ਪੁੱਤਰ ਹੈ ਮੇਰੀ ਪੱਗ ਦੀ ਲਾਜ ਰੱਖੀ ਹੈ ਮੇਰੇ ਬੱਗਿਆਂ ਦੀ ਲਾਜ ਰੱਖੀ ਤੇਰੀ ਮਾਂ ਸਿਰ ਤੇ ਨਹੀਂ ਤੇਰੇ ਭੈਣਾਂ ਭਰਾ ਨਿੱਕੇ ਨਿੱਕੇ ਨੇ ਪੁੱਤਰ ਜੇ ਸ਼ਾਦੀ ਕਰੇ ਕਿਸੇ ਮਠਿਆਰ ਨਾਲ ਨਾ ਕਰੀ ਉਹਨੂੰ ਐਕਸਪੀਰੀਅੰਸ ਨਹੀਂ ਆਉਣਾ ਤਜਰਬਾ ਨਹੀਂ ਆਉਣਾ ਪੁੱਤਰ ਜੇ ਸ਼ਾਦੀ ਕਰੇ ਤੇ ਬੇਵਾ ਨਾਲ ਕਰੀ ਤੇਰੇ ਬਾਪ ਦੀ ਔਲਾਦ ਨਹੀਂ ਰੁਲਣ ਦੇਵੇਗੀ ਤੇਰੀ ਮਾਂ ਦੀ ਔਲਾਦ ਨਹੀਂ ਰੁਲਣ ਦੇਵੇਗੀ ਸੋਹਣਿਆ ਮੈਂ ਆਪਣੀ ਜਵਾਨੀ ਵੱਲ ਨਹੀਂ ਵੇਖਿਆ ਮੈਂ ਮੋਏ ਬਾਪ ਦੀਆਂ ਲੱਜਾਂ ਪਾਲ ਦਿੱਤੀਆਂ ਮੇਰੇ ਨਬੀ ਦੀਆਂ ਅੱਖਾਂ ਡੁੱਲ ਪਈਆਂ ਪੁੱਤਰ ਮੈਂ ਤੇ ਬਾਬੇ ਦਾ ਮੂੰਹ ਵੀ ਨਹੀਂ ਨਾ ਵੇਖਿਆ ਮੇਰੇ ਨਬੀ ਆਉਂਦੇ ਨੇ ਜਾਬਰ ਮੋਏ ਬਾਪ ਦੀਆਂ ਇੱਜ਼ਤਾਂ ਰੱਖਣ ਵਾਲਿਆ ਅੱਲਾ ਕਿਆਮਤ ਤੱਕ ਤੇਰੀਆਂ ਇੱਜ਼ਤਾਂ ਰੱਖ ਲਏਗਾ ਮੇਰੇ ਨਬੀ ਦੇ ਯਾਰ ਤੇ ਮੋਇਆਂ ਬਾਪਿਆਂ ਦੀਆਂ ਲੱਜਾਂ ਪਾਲਣ ਅੱਜ ਇੰਟਰਨੈਟ ਦੀ ਪੈਦਾਵਾਰ ਫੇਸਬੁੱਕ ਦੀ ਪੈਦਾਵਾਰ ਹੈ ਰੋਸ਼ਨੀ ਦੀ ਪੈਦਾਵਾਰ ਹੈ 2017 ਮਾਡਲ ਅੱਲਾ ਮਾਫ਼ ਕਰੇ ਇਸ ਸਦੀ ਦੀ ਪੈਦਾਵਾਰਾਂ ਦੀ ਪਿਆ ਪਿਓ ਆਣ ਕੇ ਕਹਿੰਦਾ ਪੁੱਤਰ 50 ਸਾਲ ਸੱਪਾਂ ਦੀਆਂ ਸਿਰੀਆਂ ਮਿੱਧੀਆਂ ਨੇ ਮੈਂ ਮੱਕੀ ਬੀਜੀਏ ਮੈਂ ਨਰਮਾ ਲਾਇਆ ਪੁੱਤਰ ਤੇਰੀ ਉਮਰ ਹੁਣ 25 ਸਾਲ ਅਤੇ ਮੇਰੀ ਉਮਰ ਹੋ ਗਈ ਹੈ 55 ਪੁੱਤਰ ਤੇਰੇ ਰਿਸ਼ਤੇ ਦੀ ਹਾਂ ਤੇਰੀ ਮਾਸੀ ਨੂੰ ਕਰਤੀ ਤੇਰੀ ਫੁੱਫੀ ਨੂੰ ਕਰਤੀ ਇਹ ਇੰਟਰਨੈਟ ਦੀ ਪੈਦਾਵਾਰ ਖੋਤਾ ਕਟਿੰਗ ਕਰਾਉਣ ਵਾਲਾ ਬਲੇਟਾਂ ਨਾਲ ਬਾਹਾਂ 'ਤੇ ਨਾਂ ਲਿਖਣ ਵਾਲਾ ਮੁਰਕੀਆਂ ਪਾਉਣ ਵਾਲਾ ਕੀ ਬੋਲਦਾ ਹੈ ਕਹਿੰਦਾ ਇਫ ਯੂ ਡੋਂਟ ਮਾਇੰਡ ਪਾਪਾ ਤੁਮ ਗੁੱਸਾ ਮਤ ਕਰਨਾ ਤੁਮ ਕੌਣ ਹੋਤੇ ਹੋ ਡੋਂਟ ਟੱਚ ਮੀ ਲਾਈਫ ਮੇਰੀ ਲਾਈਫ ਕੋ ਮਤ ਟੱਚ ਕਰਨਾ ਕਿਉਂ ਮੈਨੇ ਆਪਣਾ ਜੀਵਨ ਸਾਥੀ ਤਲਾਸ਼ ਕਰ ਲਈ ਹੈ ਪਾਪਾ ਤੁਮ ਕੌਣ ਹੋਤੇ ਮੇਰੇ ਜੀਵਨ ਸਾਥੀ ਕਾ ਫੈਸਲਾ ਕਰਨ ਵਾਲੇ ਮੈਨੇ ਆਪਣੀ ਜ਼ਿੰਦਗੀ ਕਾ ਫੈਸਲਾ ਕਰ ਲਿਆ ਹੈ ਤੂੰ ਹੁੰਦਾ ਕੌਣ ਹੈ ਪਾਪਾ ਮੈਨੇ ਆਪਣਾ ਜੀਵਨ ਸਾਥੀ ਤਲਾਸ਼ ਕਰ ਲਿਆ ਹੈ ਨਹੀਂ ਤਾਂ ਮੈਂ ਲੱਗਾ ਹੀ ਨਹਿਰ 'ਚ ਡੁੱਬਣ ਮੈਂ ਲੱਗਾ ਹੀ ਗੋਲੀ ਮਾਰਨ ਲੱਗਾ ਹੀ ਮੈਂ ਚੂਹੇ ਮਾਰ ਗੋਲੀਆਂ ਖਾਣ ਉਦਣ ਬਾਪ ਮਰ ਜਾਂਦਾ ਹੈ ਜਿੱਦਣ ਢਿੱਡ ਦਾ ਜੰਮਾ ਉਹ 10-25 ਸਾਲ 1 ਵਜੇ ਰਾਤ ਪਾਣੀ ਦਾਣੇ ਤੋਂ ਬੰਨ ਕੇ ਲਿਆਉਣਾ ਅਤੇ ਮੂੰਹਾਂ ਕੁਲਾਂ ਦੀ ਬੰਨਣਾ ਅਤੇ ਸੱਪਾਂ ਦੀਆਂ ਸਿਰੀਆਂ ਦੇ ਪਿੱਤੇ ਮਿੱਧ ਕੇ ਰੁੱਡਾਂ ਬੰਦ ਕਰਨੀਆਂ ਅਤੇ ਪੁੱਤਰ ਕਵੇ ਤੂੰ ਹੁੰਦਾ ਕੌਣ ਉਦਣ ਬਾਪ ਮਰ ਜਾਂਦਾ ਹੈ ਜਿੱਦਣ ਪੁੱਤਰ ਕਹਿੰਦਾ ਤੂੰ ਹੁੰਦਾ ਕੌਣ ਵੀਰੋ ਕਿਤੇ ਤੇਰੇ ਕਾਲਜ ਦੀਆਂ ਫਿਕਰਾਂ ਕਿਤੇ ਤੇਰੇ ਸਕੂਲ ਦੀਆਂ ਫਿਕਰਾਂ ਕਿਤੇ ਤੇਰੀ ਮੰਗਣੀ ਦੀਆਂ ਫਿਕਰਾਂ ਕਿਤੇ ਤੇਰੀ ਸ਼ਾਦੀ ਦੀਆਂ ਫਿਕਰਾਂ ਕਿਤੇ ਤੇਰੇ ਮਕਾਨ ਦੀਆਂ ਫਿਕਰਾਂ ਇਹ ਚਿੱਟੇ ਐਵੇਂ ਨਹੀਂ ਆ ਜਾਂਦੇ ਮੌਲਾ ਸਿਰ ਗੰਜੇ ਐਵੇਂ ਨਹੀਂ ਹੋ ਜਾਂਦੇ ਇਹ ਮੂੰਹਾਂ ਦੇ ਦੰਦ ਐਵੇਂ ਨਹੀਂ ਨਿਕਲ ਜਾਂਦੇ ਇਹ ਚਿੱਟੇ ਐਵੇਂ ਨਹੀਂ ਆ ਜਾਂਦੇ ਜਿੱਦਣ ਪੁੱਤਰ ਕਵੇ ਆਪਣੀ ਭੈਣ ਨੂੰ ਜਵਾਬ ਦੇ ਉਦਣ ਬਾਬਾ ਮਰ ਜਾਂਦਾ ਹੈ ਜਿੱਦਣ ਭੈਣ ਨੂੰ ਕਹਿੰਦਾ ਭੈਣ ਤੂੰ ਆਪਣਾ ਰਿਸ਼ਤਾ ਕਿਤੇ ਕਰ ਲਾ ਮੇਰੀ ਔਲਾਦ ਮੂੰਹ ਜ਼ੋਰ ਹੋ ਗਈ ਏ ਜਿੱਦਣ ਬਾਪ ਇਹ ਗੱਲ ਕਵੇ ਉਦਣ ਕਹਿੰਦੇ ਨੇ ਸਭ ਕਹਿੰਦੇ ਨੇ ਮਾਸ ਨਵਾਂ ਤੋਂ ਵੱਖ ਕਦੇ ਨਾ ਹੋਏ ਅੱਜ ਜਦੋਂ ਗੱਲ ਕਪਣੀ ਪਾਈ ਹੋ ਕੇ ਪਰ ਪਰ ਰੋਏ ਕੀ ਸੋਚਿਆ ਸੀ ਕੀ ਹੋਇਆ ਹੁਣ ਕਿਸ ਨੂੰ ਦੋਸ਼ ਦਿਆਂ ਦੱਸ ਕੀ ਦੱਸਾਂਗਾ
ਕਿਵੇਂ ਦੱਸਾਂਗਾ ਮੇਰੇ ਲਾਲ, ਦੱਸ ਕਿਨੂੰ ਦੱਸਾਂਗਾ, ਕਿਵੇਂ ਦੱਸਾਂਗਾ ਮੇਰੇ ਲਾਲ, ਦੱਸ ਕਿਵੇਂ ਦੱਸਾਂਗਾ। ਜਿੱਦਾਂ ਲੜਕੀ ਲੜਕਾ ਹਾਈ ਕੋਰਟ ਚੋਂ ਨਿਕਾਹ ਕਰਕੇ ਨਿਕਲੇ, ਪਾਕਿਸਤਾਨ ਦੀ ਮੀਡੀਆ ਦੇ ਬਗੈਰ ਤੇ ਕੈਮਰੇ ਮਾਰਦੇ ਨੇ ਮਾਪਿਆਂ ਤੇ। ਉਹ ਮੇਰੇ ਦੋਸਤੋ ਮੀਡੀਆ ਵਾਲਿਓ, ਕਦੀ ਕਿਸੇ ਮਾਂ ਦੇ ਚਿੱਟੇ ਤੌਲੇ ਤੇ ਕੈਮਰਾ ਨਾ ਮਾਰ। ਮੈਂ ਵੇਖਿਆ ਹੈ ਜਦੋਂ ਲੜਕੀ ਕਹਿੰਦੀ ਮੈਨੇ ਆਪਣੇ ਹਸਬੰਡ ਕੇ ਸਾਥ ਜਾਣਾ ਹੈ, ਉਦਣ ਮਾਂ ਦੇ ਚਿੱਟੇ ਤੌਲੇ ਰੁੱਲ ਜਾਂਦੇ, ਬਾਪ ਦੀ ਪੱਗ ਰੁੱਲ ਜਾਂਦੀ। ਧੀਏ ਦੁੱਧ ਤੇ ਤੈਨੂੰ ਹਲਾਲ ਦਾ ਪਿਆ ਆ, ਹਰ ਜੀਣ ਜੋਗਾ ਨਾ ਛੱਡ ਕੇ ਗਈ ਏ। ਇੱਕ ਮੇਰੀ ਲਿਖ ਲਾ, ਜਿਹੜੀ ਚਿੱਟੀ ਚਮੜੀ ਦੀ ਖਾਤਰ ਮਾਈ ਬਾਪ ਛੱਡਿਆ ਏ। ਇੱਕ ਮੇਰੀ ਲਿਖ ਲਾ, ਜਿਹੜੀ ਤੇਰੇ ਨਾਲ ਫੋਨ ਤੇ ਗੱਲਾਂ ਕਰਦੀ, ਜਿਹੜੀ ਬਾਪ ਦੀ ਪੱਗ ਦੀ ਸਕੀ ਨਹੀਂ, ਮਾਂ ਦੇ ਚਿੱਟੇ ਧੌਲਿਆਂ ਦੀ ਸਕੀ ਨਹੀਂ, ਕੱਲ ਤੇਰਾ ਸੋਹਣਾ ਕਜ਼ਨ ਵੇਖੇਗੀ, ਉਹ ਤੇਰੀ ਵੀ ਇੱਜ਼ਤ ਦੀ ਸਕੀ ਨਹੀਂ। ਜਿਹਨੇ ਆਪਣੇ ਮਾਂ ਬਾਪ ਦੀ ਨਹੀਂ ਰੱਖੀ, ਤੇਰੀ ਕਿਵੇਂ ਰੱਖੇਗੀ। ਜੇ ਚਿੱਟੀਆਂ ਚਮੜੀਆਂ 'ਚ ਵੀਰਾ ਸਕੂਨ ਹੁੰਦਾ, ਸ਼ਾਹੀ ਮੱਲੇ ਦੇ ਕੰਜਰਾਂ ਦਾ ਰਿਸ਼ਤਾ ਲੱਭਣ ਜਾਂਦੇ ਲੱਭਦਾ ਨਾ। ਚਿੱਟੀ ਚਮੜੀ 'ਚ ਸਕੂਨ ਨਹੀਂ, ਇਹਨਾਂ ਸੋਹਣਿਆਂ ਕੱਦਾਂ 'ਚ ਸਕੂਨ ਨਹੀਂ, ਸੂਰਤ 'ਚ ਸਕੂਨ ਨਹੀਂ, ਸੀਰਤ 'ਚ ਸਕੂਨ ਨਹੀਂ। ਜੇ ਸੂਰਤ 'ਚ ਸਕੂਨ ਹੁੰਦਾ ਨਾ ਤੇ ਬਿਲਾਲ ਨੂੰ ਕਿੰਨੇ ਪੁੱਛਣਾ ਸੀ। ਸਕੂਨ ਹੁੰਦਾ ਨਾ ਸੂਰਤ 'ਚ। ਇਹ ਗੱਲ ਬੜੀ ਵੱਡੀ ਕਰਨ ਲੱਗਾ ਹੈ, ਕਹਿੰਦੇ ਨੇ ਸੋਹਣਿਆ ਮੇਰਾ ਵਿਆਹ ਕਰਾ ਦਿਉ। ਮੇਰੇ ਨਬੀ ਆਉਂਦੇ ਨੇ, ਉਹ ਅਨਸਾਰੀਆਂ ਦਾ ਘਰ ਉੱਥੇ 10 ਪਈ ਏ। ਬੂਆ ਖੜਕਿਆ, ਜਦੋਂ ਬੂਆ ਖੜਕਿਆ ਅੰਦਰੋਂ ਆਵਾਜ਼ ਆਈਏ, ਕੌਣ? ਕਹਿੰਦੇ ਜੀ ਮੈਨੂੰ ਨਬੀ ਪਾਕ ਨੇ ਭੇਜਿਆ, ਸੁਣਿਆ ਤੁਹਾਡੇ ਘਰ ਰਿਸ਼ਤਾ ਹੈ ਬੱਚੀ ਦਾ। ਕਹਿੰਦੇ ਜੀ ਹੈ? ਕਹਿੰਦੇ ਜੀ ਕਿਹਦੇ ਲਈ? ਕਹਿੰਦਾ ਜੀ ਮੇਰੇ ਲਈ, ਮੇਰੇ ਨਬੀ ਦਾ ਯਾਰ ਵੇਖ ਕੇ। ਘਰ ਜਾ ਕੇ ਕਰਮਾਂ ਵਾਲੀ ਨੂੰ ਕਹਿੰਦਾ, ਕਰਮਾਂ ਵਾਲੀ ਰਿਸ਼ਤਾ ਆਇਆ ਭੇਜਿਆ ਮਦੀਨੇ ਵਾਲੇ ਨੇ, ਪਰ ਨੱਕ ਵੀ ਮੋਟਾ, ਰੰਗ ਵੀ ਕਾਲਾ, ਮੈਨੂੰ ਸਮਝ ਕੋਈ ਨਹੀਂ, ਪਰ ਤੂੰ ਚਾਤੀ ਮਾਰ ਲਾਓ। ਜਦੋਂ ਬੀਵੀ ਨੇ ਵੇਖਿਆ ਅੰਦਰ ਜਾ ਕੇ, ਆਉਂਦੇ ਕਰਮਾਂ ਲਿਆ, ਮੈਨੂੰ ਵੀ ਸਮਝ ਨਹੀਂ, ਪਰ ਭੇਜਿਆ ਮਦੀਨੇ ਵਾਲੇ ਨੇ, ਉਹਨੂੰ ਜਵਾਬ ਦੇ ਦਈਏ। ਜਦੋਂ ਤੁਰਨ ਲੱਗਾ, ਫਿਰ ਪਰਮਾਇਆ ਬੇਟੀ ਕਹਿੰਦੀ ਹੈ, ਬਾਬਾ ਜੇ ਤੁਹਾਨੂੰ ਸਮਝ ਨਹੀਂ ਪਰ ਮੈਨੂੰ ਸਮਝ ਆ ਗਿਆ ਏ। ਬਾਪ ਦੀਆਂ ਅੱਖਾਂ ਡੁੱਲ ਪਈਆਂ, ਕਹਿੰਦਾ ਧੀਏ ਨਾ ਤੂੰ ਚੁੱਲ੍ਹਾ ਵੇਖਿਆ, ਨਾ ਕੁੱਲਾ ਵੇਖਿਆ, ਨਾ ਲਾੜਾ ਵੇਖਿਆ, ਨਾ ਰੰਗ ਵੇਖਿਆ, ਨਾ ਟੰਗ ਵੇਖਿਆ। ਕਹਿੰਦੀ ਏ ਬਾਬਾ ਇੱਕ ਗੱਲ ਯਾਦ ਰੱਖੀ, ਜਿਹਨੇ ਭੇਜਿਆ ਈ ਉਹਨੇ ਤੇ ਕਦੀ ਬਗਾਨੇ ਦਾ ਬੁਰਾ ਨਹੀਂ ਉਤੱਕਿਆ, ਉਹ ਆਪਣੀ ਧੀ ਵੱਲ ਬੁਰਾ ਕਿਵੇਂ ਭੇਜ ਸਕਦਾ ਹੈ? ਮੈਂ ਤੇ ਉਹਦੀ ਕਲਮੇ ਵਾਲੀ ਧੀ ਹਾਂ, ਉਹਨੇ ਤੇ ਬਗਾਨਿਆਂ ਦਾ ਕਦੀ ਬੁਰਾ ਨਹੀਂ ਤੱਕਿਆ, ਤੋ ਮੇਰਾ ਭੈੜਾ ਕਿਵੇਂ ਤੱਕ ਸਕਦਾ? ਕਹਿੰਦੀ ਏ ਬਾਬਾ ਮੈਨੂੰ ਮਨਜ਼ੂਰੀ। ਬਾਪ ਕਹਿੰਦਾ ਧੀਏ ਬਿਨ ਵੇਖਿਆ ਲਾੜਾ ਕਿਵੇਂ ਮੰਨੇ? ਕਹਿੰਦੀ ਏ ਬਾਬਾ ਇੱਕ ਗੱਲ ਯਾਦ ਰੱਖੀ, ਜਿਹਦੇ ਕਹਿਣ ਤੇ ਬਿਨ ਵੇਖਿਆ ਮੁਸ਼ਕਲ ਕੁਛਾ ਮੰਨ ਸਕਦੀ ਏ, ਬਿਨ ਵੇਖਿਆ ਗਰੀਬ ਨਵਾਜ਼ ਮੰਨ ਸਕਦੀ ਏ, ਬਿਨ ਵੇਖਿਆ ਲਾਜਪਾਲ ਮੰਨ ਸਕਦੀ ਏ, ਬਿਨ ਵੇਖਿਆ ਗੌਸੇ ਆਜ਼ਮ ਮੰਨ ਸਕਦੀ ਏ, ਬਿਨ ਵੇਖਿਆ ਦਸਤਗੀਰ ਮੰਨ ਸਕਦੀ ਏ, ਬਿਨ ਵੇਖਿਆ ਮਸਜੂਦ ਮੰਨ ਸਕਦੀ ਏ, ਲੋਕੋ ਧਿਆਨ ਦੇ ਨਾਲ ਬਿਨ ਵੇਖਿਆ ਮਬੂਦ ਮੰਨ ਸਕਦੀ ਏ, ਬਿਨ ਵੇਖਿਆ ਰੱਬ ਮੰਨ ਸਕਦੀ, ਉਹਦੇ ਕਹਿਣ ਤੇ ਬਿਨ ਵੇਖਿਆ ਲਾੜਾ ਕਿਉਂ ਨਹੀਂ ਮੰਨ ਸਕਦੀ? ਕਹਿੰਦੀ ਏ ਮੈਨੇ ਮਾਨਾ ਰੰਗ ਕਾਲਾ, ਹੁਸਨ ਮੇ ਵੀ ਮਾਤ ਹੈ, ਮੈਨੇ ਮਾਨਾ ਰੰਗ ਕਾਲਾ, ਹੁਸਨ ਮੇ ਵੀ ਮਾਤ ਹੈ, ਪਰ ਇਸਕੋ ਬੇਜਨੇ ਵਾਲਾ ਤੋ ਚੌਦਵੀਂ ਕਾ ਚਾਂਦ ਹੈ। ਕਹਿੰਦੀ ਏ ਬਾਬਾ ਇਹਨੂੰ ਭੇਜਣ ਵਾਲਾ ਤੇ ਚੌਦਵੀਂ ਦਾ ਚੰਨ ਹੈ ਨਾ, ਅਤੇ ਰੰਗਾਂ ਦੀ ਗੱਲ ਨਹੀਂ, ਮੈਂ ਬਖਤਾਂ 'ਤੇ ਨਾਜ਼ ਕਰਾਂਗੀ। ਲੋਕ ਕਹਿਣਗੀਆਂ ਮੇਰਾ ਰਿਸ਼ਤਾ ਫਲਾਣੇ ਨੇ ਕਰਾਇਆ, ਫਲਾਣੇ ਨੇ ਕਰਾਇਆ, ਮੈਂ ਕਹਾਂਗੀ ਮੇਰਾ ਰਿਸ਼ਤਾ ਰੱਬ ਦੇ ਸੱਜਣ ਅਤੇ ਫਾਤਮਾ ਦੇ ਬਾਬੇ ਨੇ ਕਰਾਇਆ, ਮੇਰਾ ਇੰਤਖਾਬ ਮੁਸਤਫਾ ਨੇ ਕਰਾਇਆ, ਜਿਨ੍ਹਾਂ ਦਾ ਹਰ ਫੇਲ ਮੁਨੱਜ਼ਰ ਮਿਨੱਲਾ ਹੈ।
ਕਹਿੰਦੀ ਹੈ ਬਾਬਾ ਮੈਂ ਰਾਜ਼ੀ। ਫਰਕ ਹੁੰਦਾ ਨਾ ਧੀਆਂ 'ਚ, ਜਰਾ ਧਿਆਨ ਕਰਿਆ ਜੇ, ਇੱਥੇ ਪੁੱਤਰ ਪਿਓ ਨੂੰ ਛੱਡਣ ਦਿਆ, ਇੱਥੇ ਧੀ ਏ। ਹਾਂ ਧਿਆਨ ਮੇਰੇ ਵੱਲ ਜਦੋਂ ਨਬੀ ਪਾਕ ਕੋਲ ਪਹੁੰਚੀ ਨਾ ਗੱਲ, ਕਹਿੰਦੇ ਨੇ ਆ ਗਿਆ ਬੇਲੀਆ, ਕਹਿੰਦਾ ਸੋਹਣਿਆ ਹਾਂ ਤਾਂ ਹੋ ਗਈ ਏ, ਪਰ ਜੇ ਸਹੁਰਿਆਂ 'ਤੇ ਹੁੰਦੀ ਗੱਲ ਫਿਰ ਨਹੀਂ ਸੀ ਹੋਣੀ। ਇਹ ਤਾਂ ਕਰਮਾਂ ਵਾਲੀ ਨੇ ਜ਼ੋਰ ਮਾਰਿਆ, ਹਜ਼ੂਰ ਨੂੰ ਗੱਲ ਖੋਲ੍ਹ ਕੇ ਦੱਸੀ, ਅਤੇ ਨਬੀ ਪਾਕ ਨੇ ਫਰਮਾਇਆ ਅੱਛਾ। ਮੇਰੇ ਨਬੀ ਨੇ ਦੁਆ ਵਾਲੇ ਹੱਥ ਚੁੱਕ ਲਏ, ਕਹਿੰਦੇ ਨੇ ਅੱਲਾ ਇਸ ਜੋੜੇ ਦੇ ਨਿਕਾਹ ਅਤੇ ਰਿਜ਼ਕ 'ਚ ਬਰਕਤ ਪਾਵੀਂ। ਤਾਰੀਖ ਨੇ ਲਿਖਿਆ ਹੈ ਮਦੀਨੇ ਸਾਰੇ 'ਚ ਕੈਦ ਪੈਂਦਾ, ਹਰ ਘਰ 'ਚ ਰੋਟੀ ਮੁੱਕ ਜਾਂਦੀ, ਪਰ ਇਸ ਜੋੜੇ ਦੇ ਘਰ 'ਚ ਕਦੀ ਰੋਟੀ ਨਹੀਂ ਮੁੱਕੀ ਸੀ। ਐਸੀ ਮੁਸਤਫਾ ਦੇ ਮੰਨਣ ਵਾਲੇ, ਐਸੀ ਕਮਲੀ ਵਾਲੇ ਦੇ ਨੌਕਰ। ਅੱਲਾ ਜਾਣਦਾ ਵੇ ਅੱਜ ਦਾ ਨੌਜਵਾਨ ਵੇਖ ਲਓ, ਮੇਰੇ ਨਬੀ ਫਰਮਾਉਂਦੇ ਨੇ ਜਾਬਰ ਤੂੰ ਮੋਏ ਬਾਪ ਦੀਆਂ ਇੱਟਾਂ ਰੱਖੀਆਂ, ਅੱਲਾ ਕਿਆਮਤ ਤੱਕ ਤੇਰੀਆਂ ਰੱਖੇਗਾ। ਉਹ ਮੇਰੇ ਪੁੱਤਰੋ ਕਿੰਨੇ ਬੱਚੇ ਵਾਅਦਾ ਕਰਦੇ ਨੇ, ਇੱਕ ਮੇਰੀ ਲਿਖ ਲਾਓ ਅਤੇ ਆਉਣ ਨਾਲ ਭੈਣ ਜਿਹੜੀ ਫੋਨ 'ਤੇ ਆਪਣਾ ਜੀਵਨ ਸਾਥੀ ਲੱਭੇ, ਉਹ ਲੜਕੀ ਜਿਹੜੀ ਨਿਕਾਹ ਤੋਂ ਪਹਿਲਾਂ ਆਪਣੇ ਮੰਗੇਤਰ ਨਾਲ ਫੋਨ 'ਤੇ ਗੱਲ ਕਰੇ, ਉਹ ਤੱਜਤ ਗੁਜ਼ਾਰ ਵੀ ਹੋਵੇ, ਸੱਸ ਦੀ ਨਜ਼ਰ 'ਚ ਇੱਜ਼ਤ ਨਹੀਂ ਬਣ ਸਕਦੀ, ਨਨਾਣ ਦੀ ਇੱਜ਼ਤ ਨਜ਼ਰ 'ਚ ਇੱਜ਼ਤ ਨਹੀਂ ਬਣ ਸਕਦੇ। ਕਿਉਂ? ਉਹਨਾਂ ਆਖਣਾ ਵੇਖਿਆ ਤੂੰ ਕਿੰਨੇ ਕੁ ਪਾਣੀ 'ਚ ਸਾਂ, ਭੈਣੇ ਲਿਖ ਲਾ ਗੱਲ, ਨਿਕਾਹ ਤੋਂ ਪਹਿਲਾਂ ਗੱਲ ਨਹੀਂ ਕਰਨੀ, ਜਿੱਥੇ ਮਾਪੇ ਕਹਿਣ ਉੱਥੇ ਜੀ ਕਰ ਦੇਵੀਂ। ਇੱਜ਼ਤ ਰੱਬ ਨੇ ਰੰਗਾਂ 'ਚ ਨਹੀਂ ਰੱਖੇ, ਇੱਜ਼ਤ ਰੱਬ ਨੇ ਕਰਤੂਤਾਂ 'ਚ ਰੱਖੀ ਹੈ। ਕਰਤੂਤ ਚੰਗੇ ਹੋਣ, ਰੱਬ ਨੇ ਰੰਗਾਂ 'ਚ ਨਹੀਂ ਰੱਖੀ। ਵਜੋ ਮੇਰੇ ਵੱਲ ਅਰਜ਼ ਕਰਨਾ ਚਾਹ ਰਿਹਾ ਵੇ, ਉਦਣ ਮਾਪੇ ਮਰ ਜਾਂਦੇ, ਅੱਜ ਕਿੰਨੇ ਬੰਦੇ ਮਾਂ ਬਾਪ ਦੀ ਸ਼ਾਨ ਸੁਣਨ ਆਏ ਨੇ। ਅੱਜ ਮੈਂ ਬਾਪ ਤੋਂ ਗੱਲ ਸ਼ੁਰੂ ਕੀਤੀ ਹੈ, ਹੱਥ ਖੜੇ ਕਰਕੇ ਬੱਚੇ ਵਾਅਦਾ ਕਰੋ, ਜਿੱਥੇ ਮਾਪੇ ਕਹਿਣਗੇ ਇੱਜ਼ਤ ਰੱਖ ਲਵੋਗੇ, ਕਰੋ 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 ਕਰੋ। ਮਾਸ਼ਾਅੱਲਾ ਮਾਸ਼ਾਅੱਲਾ, ਸਾਰੇ ਬੱਚਿਆਂ ਨੌਜਵਾਨ ਸਾਰੇ ਹੱਥ ਖੜੇ ਕਰੋ, ਨੌਜਵਾਨ ਕਰੋ ਕਰੋ ਮੇਰੇ ਬੱਚੋ ਹੱਥ ਖੜੇ ਕਰੋ। ਮਾਸ਼ਾਅੱਲਾ ਮਾਸ਼ਾਅੱਲਾ, ਅਰਜ਼ ਕਰਨਾ ਚਾਹ ਰਿਹਾ ਰਬਾਨੀ ਸਾਹਿਬ ਜਲਸੇ ਦਾ ਮੁੱਲ ਮੁੜ ਗਿਆ ਹੈ, ਕਿਆ ਮੰਦਰ ਹੈ ਅੱਲਾ ਜਾਣਦਾ ਵੇਖੋ ਨਾ, ਜੁੜ ਜੁੜ ਕੇ ਲੋਕ ਬੈਠੇ ਹਜ਼ੂਰ ਦੇ ਨੌਕਰ। ਅੱਲਾ ਜਾਣਦਾ ਵੇ ਤਵੱਜੋ ਮੇਰੇ ਵੱਲ, ਗੱਲ ਬੜੀ ਵੱਡੀ ਹੈ, ਅੱਜ ਵਕਤ 'ਤੇ ਮਾਪਿਆਂ ਦੀ ਕਦਰ ਕਰ ਲਓ, ਮੇਰੀ ਇਹ ਭੈਣੇ ਤੂੰ ਵੀ ਸੁਣ ਲਓ। ਅੱਲਾ ਜਾਣਦਾ ਵੇ ਗੱਲ ਬੜੀ ਵੱਡੀ ਕਰਨਾ ਚਾਹ ਰਿਹਾ ਹੈ ਮੇਰੇ ਵੀਰਾ, ਮਾਪਿਆਂ ਨੂੰ ਬਾਅਦ 'ਚ ਰੋਣਾ ਅਤੇ ਕੀ ਕਰੇਗਾ, ਜ਼ਿੰਦਗੀ 'ਚ ਮਾਪਿਆਂ ਦੀ ਕਦਰ ਕਰ ਲਓ, ਐਵੇਂ ਗੱਲਾਂ ਨਾ ਕਰਿਆ ਕਰ, ਐਵੇਂ ਸ਼ਿਕਵੇ ਨਾ ਕਰਿਆ ਕਰ। ਅੱਲਾ ਜਾਣਦਾ ਵੇ ਰੋਏਗਾ ਬਾਅਦ 'ਚੋਂ, ਇੱਥੇ ਬੰਦੇ ਆ ਪਰਾਉਣਾ ਤੂੰ ਆਇਆ, ਪਰਾਉਣਿਆਂ ਨੂੰ ਜਾਣ ਪੈਂਦਾ ਏ, ਇੱਥੇ ਕਿਸੇ ਵੀ ਨਾ ਪੱਕਾ ਡੇਰਾ ਲਾਇਆ, ਇਸ ਦਿਲ ਨੂੰ ਮੈਂ ਬੜਾ ਸਮਝਾਇਆ, ਇਹਨਾਂ ਹੱਥਾਂ ਨਾਲ ਬਾਬਾ ਦਫਨਾਇਆ। ਮੈਨੂੰ ਅਕਸਰ ਮੌਲਵੀ ਪੁੱਛਦੇ ਯਾਰ ਤੂੰ ਤਕਰੀਰ 'ਚ ਇੰਨਾ ਦਰਦ ਕਿੱਥੋਂ ਲੈ ਆਉਂਦਾ, ਤੈਨੂੰ ਲੱਗੀ ਹੋਵੇ ਤੇ ਖਬਰ ਹੋਵੇ, ਅਸੀਂ ਪੰਜ ਭਰਾ ਤਿੰਨ ਭੈਣ 19 ਸਾਲ ਹੋ ਗਏ ਮੇਰੇ ਬਾਬੇ ਨੂੰ ਦੁਨੀਆ ਤੋਂ ਗਏ, ਇੱਕ ਦੀ ਵੀ ਖੁਸ਼ੀ ਨਹੀਂ ਵੇਖੀ, ਫਿਰ ਮੈਂ ਕਿਉਂ ਰੋਜ਼ ਕਹਿਣਾ ਵੇ ਇਹਨਾਂ ਹੱਥਾਂ ਨਾਲ। ਅੱਜ ਵੀ ਬਾਬੇ ਦੀ ਕਬਰ 'ਤੇ ਜਾਵਾਂ, ਪਿੱਤਾ ਪਾਣੀ ਹੁੰਦਾ, ਕਲੇਜਾ ਫਾੜੀਆਂ, ਬਾਬਾ ਕਾਸ਼ਾ ਦਿੰਦਾ ਹੁੰਦਾ ਅਤੇ ਵੇਖਦਾ ਤੇਰੇ ਪੁੱਤਰ ਨੂੰ ਅੱਲਾ ਕੀ ਸ਼ਾਨਾਂ ਦਿੱਤੀਆਂ। ਜਿਸ ਦਿਨ ਮੈਂ ਇੱਕ ਗੈਰ ਮੁਸਲਮ ਨੂੰ ਕਲਮਾ ਪੜਾਇਆ, ਮੇਰੀਆਂ ਅੱਖਾਂ 'ਚ ਆਹ ਪਾਂਸੂ ਆ ਗਏ, ਕਾਸ਼ ਅੱਜ ਮੇਰਾ ਬਾਬਾ ਨਾਲ ਹੁੰਦਾ ਅਤੇ ਦੇਖਦਾ, ਜਿਸ ਪੁੱਤਰ ਨੂੰ ਕਲਮਾ ਮੈਂ ਸਿਖਾਇਆ ਉਹ ਅੱਗੇ ਗੈਰ ਮੁਸਲਮਾਂ ਨੂੰ ਕਲਮਾ ਪੜਾ ਰਿਹਾ ਹੈ। ਗੈਰ ਮੁਸਲਮ ਨੂੰ ਹਰ ਖੁਸ਼ੀ ਦੇ ਮੌਕੇ 'ਤੇ ਯਾਦ ਕਰਨਾ ਵੇ, ਮੇਰੇ ਪੁੱਤਰੋ ਜਾ ਕੇ ਬਾਬੇ ਦੇ ਪੈਰ ਫੜ ਲਓ, ਜਾ ਕੇ ਅੰਮਾ ਦੇ ਪੈਰ ਫੜ ਲਓ, ਵੀਰੋ ਇਹਨਾਂ ਹੱਥਾਂ ਨਾਲ ਬਾਬਾ ਦਫਨਾਇਆ, ਪਰਾਉਣਿਆਂ ਨੂੰ ਜਾਣ ਪੈਂਦਾ ਏ। ਪੁੱਛ ਉਹਨਾਂ ਮਾਵਾਂ ਕੋਲੋਂ
ਉਹਨਾਂ ਦਾ ਕੀ ਹਾਲ ਏ, ਪੁੱਛ ਹਨੀ ਪਰਬਾਨੀ ਖੋਲੋ ਉਹਨਾਂ ਦਾ ਕੀ ਹਾਲ ਏ। 2 ਦਸੰਬਰ ਨੂੰ ਪਲੇਠੀ ਦਾ ਪੁੱਤਰ ਲਾੜਾ ਬਣਾਉਣਾ ਸੀ, 4 ਤੀਆਂ ਤੋਂ ਮੰਗ ਕੇ ਲਿਆ, ਰੱਬਾ ਪੁੱਤਰ ਦੇ ਦੇ, ਅਮਲੀਆਂ ਦੇ ਅੰਦਰ ਲੋਕੋ ਲਾੜਾ ਬਣਾਇਆ। 2 ਦਸੰਬਰ ਨੂੰ ਲਾੜਾ ਬਣਨਾ ਸੀ, 15-16 ਦਿਨ ਪਹਿਲਾਂ ਹੀ ਰੱਬ ਨੇ ਬੁਲਾ ਲਿਆ। ਜਿਹਦੇ ਮੇਲ ਤੇ ਆਉਣੇ ਸੀ ਜਾਂਜੀ ਬਣ ਕੇ, ਉਹਦੀ ਜਨਾਜ਼ੇ ਦੀ ਬਰਾਤ ਇਕੱਠੀ ਹੋ ਗਈ। ਲੋਕੋ ਜਿਸ ਪੁੱਤਰ ਨਾਲ ਮਾਣ ਰੱਖੇ ਹੋਣ, ਬੁਢਾਪੇ ਦੀ ਲਾਠੀ ਬਣੇਗਾ, ਪਲੇਠੀ ਦਾ ਪੁੱਤਰ ਬਾਂ ਬੇਲੀ ਬਣੇਗਾ, ਇਹ ਮੈਨੂੰ ਮੋਢਾ ਦੇਵੇਗਾ। ਉਹ ਸਜਣੋ, ਪਾਕ ਪਤਨ ਦੇ ਵਾਸੀਓ, ਜਿਸ ਪੁੱਤਰ ਦੇ ਬਾਰੇ ਹੋਵੇ ਪੁੱਤਰ ਮੋਢਾ ਦਊ, ਉਹਨੂੰ ਪੁੱਤਰ ਨੂੰ ਬਾਪ ਨੂੰ ਮੋਢਾ ਦੇਣਾ ਪੈ ਜਾਵੇ, ਮਾਪਿਆਂ ਦੇ ਮਾਣ ਟੁੱਟ ਜਾਂਦੇ ਨੇ, ਬੁੱਢੇ ਮਾਪਿਆਂ ਦੇ ਲੱਕ ਟੁੱਟ ਜਾਂਦੇ ਨੇ। ਪੁੱਛੇ ਅਨੀ ਪਰਬਾਨੀ ਕੋਲੋਂ ਉਹਨਾਂ ਦਾ ਕੀ ਹਾਲ ਏ, ਟੁਰ ਗਿਆ ਜਿਨ੍ਹਾਂ ਕੋਲੋਂ ਪਲੇਠੀ ਦਾ ਜਵਾਨ ਏ। ਪੁੱਛੇ ਉਹਨਾਂ ਮਾਵਾਂ ਕੋਲੋਂ ਉਹਨਾਂ ਦਾ ਕੀ ਹਾਲ ਏ, ਟੁਰ ਗਿਆ ਜਿਨ੍ਹਾਂ ਕੋਲੋਂ ਉਹ ਗੱਭਰੂ ਜਵਾਨ ਏ। ਉਹਨਾਂ ਮਾਵਾਂ ਵੀ ਦੁੱਖ ਸੀਨੇ ਲਾਇਆ, ਪਰ ਉਹਨਾਂ ਨੂੰ ਜਾਣ ਪੈਂਦਾ ਏ। ਤੂੰ ਬਾਪ ਦੀ ਕਬਰ ਪਲਾ ਦਿੱਤੀ ਏ, ਅੱਲਾ ਜਾਣਦਾ ਏ। ਐ ਤੈਨੂੰ ਮੈਂ ਨਕਸ਼ਾ ਸਮਝਾਉਣ ਲੱਗਾ ਏ, ਅਜੇ ਮੈਂ ਬਾਪ ਤੇ ਹੀ ਗੱਲ ਰੱਖਣ ਦਿਆਂ ਏ। 18 ਮਹੀਨਿਆਂ ਦਾ ਪੁੱਤਰ ਏ, 1.5 ਸਾਲ ਤੇ ਸਾਰੀ ਗੱਲ ਏ। ਮੇਰੇ ਨਬੀ ਦੀ ਝੋਲੀ 'ਚ ਇਬਰਾਹੀਮ, ਸਹੀ ਬੁਖਾਰੀ, ਇਮਾਮੇ ਮੁਹੰਮਦ ਬਿਨ ਇਸਮਾਇਲ ਬੁਖਾਰੀ, ਜਿਨ੍ਹਾਂ ਨੇ ਵੀਰੋ 12 ਸਾਲ ਤੋਂ 16 ਸਾਲ ਦੀ ਉਮਰ ਤੱਕ 70,000 ਹਦੀਸ ਰਸੂਲ ਜ਼ਬਾਨੀ ਯਾਦ ਕਰ ਲਈ ਸੀ। ਉਹ ਇਮਾਮ ਮੁਹੰਮਦ ਬਿਨ ਇਸਮਾਇਲ ਬੁਖਾਰੀ, ਜਿਹਨੂੰ ਅੱਲਾ ਪਾਕ ਨੇ ਸ਼ਾਨ ਬਖਸ਼ਿਆ ਕੁਰਾਨ ਤੋਂ ਬਾਅਦ, ਅਗਰ ਕੋਈ ਸਹੀ ਕਿਤਾਬ ਹੈ ਉਹਨੂੰ ਸਹੀ ਉਲ ਬੁਖਾਰੀ ਕਹਿੰਦੇ ਨੇ। ਉਹ ਇਮਾਮ ਲਿਖਦੇ ਨੇ, ਮੇਰੇ ਨਬੀ ਨੇ 18 ਮਹੀਨਿਆਂ ਦਾ ਪੁੱਤਰ ਝੋਲੀ 'ਚ ਪਾਇਆ। ਅੰਸ ਕਹਿੰਦੇ, ਮੈਂ ਨਬੀ ਪਾਕ ਨੂੰ ਕਦੀ ਇੰਨਾ ਰੋਂਦਾ ਨਹੀਂ ਵੇਖਿਆ। ਉਹ ਮੇਰੇ ਪੁੱਤਰੋ, ਤੁਹਾਡੇ ਬਾਬਾ ਬਿਮਾਰ ਹੋਵੇ ਕਦੀ ਖਬਰ ਨਹੀਂ ਜੇ ਲਈ, ਮਾਂ ਬਿਮਾਰ ਹੋਵੇ ਕਦੀ ਕੋਲ ਨਹੀਂ ਬੈਠੇ। ਇੰਝ ਮੇਰੇ ਨਬੀ ਦੀ ਬੇਟੀ ਆਉਂਦੀ ਹੈ, ਬਾਬਾ ਮੇਰੇ ਵੀਰੇ ਲਈ ਦੁਆਈ ਕਰ ਛੱਡੋ ਨਾ। ਆਪ ਫਰਮਾਉਂਦੇ ਨੇ, ਬੇਟੀ ਤੇਰੇ ਬਾਬੇ ਦੇ ਦਿਲ ਬੜੇ ਨਰਮ ਨੇ। ਆਉਂਦੀਆਂ, ਬਾਬਾ ਦੁਆਈ ਕਰ ਛੱਡੋ ਨਾ। ਆਪ ਫਰਮਾਉਂਦੇ ਨੇ, ਬੇਟੀ ਤੇਰੇ ਬਾਬੇ ਦੇ ਦਿਲ ਬੜੇ ਨਰਮ ਨੇ। ਮੈਂ ਜੇ ਝੋਲੀ 'ਚ ਪਾਇਆ ਏ, ਅੱਲਾ ਜੇ ਬਖਸ਼ ਦੇਵੇਂ ਤੇ ਤੈਨੂੰ ਮੁਸ਼ਕਲ ਕੋਈ ਨਹੀਂ, ਜੇ ਸੇਤਾਂ ਦੇਵੇਂ ਤੇ ਤੈਨੂੰ ਮੁਸ਼ਕਲ ਕੋਈ ਨਹੀਂ। ਪਰ ਅੱਲਾ ਤੇ ਨਬੂਵਤ ਦਾ ਬਾਗ ਹਮੇਸ਼ਾ ਲਈ ਸਾਫ਼ ਕਰਨਾ ਚਾਹੁੰਦੇ ਸੀ। ਕੱਲ੍ਹ ਕੋਈ ਇਹ ਨਾ ਕਵੇ, ਉੱਥੇ ਮੇਰੇ ਨਬੀ ਦਾ ਪੁੱਤਰ ਇੰਝ ਕਰਦਾ ਸੀ, ਉੱਥੇ ਮੇਰੇ ਮੁਹੰਮਦ ਦਾ ਪੁੱਤਰ ਇੰਝ ਕਰਦਾ ਸੀ। ਅਜੇ ਮੇਰੇ ਨਬੀ ਨੇ ਪੁੱਤਰ ਦੀਆਂ ਕਮਾਈਆਂ ਨਹੀਂ ਖਾਧੀਆਂ, ਅਜੇ ਮੇਰੇ ਨਬੀ ਨੇ ਪੁੱਤਰ ਦੇ ਬਾਗ ਨਹੀਂ ਵੇਖੇ, ਅਜੇ ਚੱਲਦੇ ਕਾਰਖਾਨੇ ਨਹੀਂ ਵੇਖੇ। ਅੱਲਾ ਜੇ ਬਖਸ਼ ਦੇਵੇਂ ਤੇ ਤੈਨੂੰ ਮੁਸ਼ਕਲ ਕੋਈ ਨਹੀਂ। ਪਰ ਅੱਲਾ ਤੇ ਨਬੂਵਤ ਦਾ ਬਾਗ ਸਾਫ਼ ਕਰਨ ਲੱਗਾ ਏ, ਅਚਾਨਕ ਮੇਰੇ ਨਬੀ ਦੇ ਪੁੱਤਰ ਨੇ ਆਖਰੀ ਹਿਚਕੀ ਲਈ, ਮੇਰੇ ਮੁਹੰਮਦ ਦੀ ਗੋਦ ਖਾਲੀ ਹੋ ਗਈ। ਇੱਥੋਂ ਟੁਰਨ ਜਨਾਜ਼ੇ ਗੱਭਰੂਆਂ ਦੇ, ਗੱਲ ਪੈਣ ਲਬਾਸ ਫਕੀਰਾਂ ਦਾ, ਇੱਥੇ ਰੋਣਾ ਪਵੇ ਸ਼ਹਿਜ਼ਾਦਿਆਂ ਨੂੰ, ਇੱਥੇ ਮੰਦਾ ਹਾਲ ਵਜ਼ੀਰਾਂ ਦਾ। ਤਦਬੀਰਾਂ ਦੇ ਚਾਰੇ ਨਹੀਂ ਚੱਲਦੇ ਜਦੋਂ ਤੀਰ ਵੱਜੇ ਤਕਦੀਰਾਂ ਦਾ। ਮੇਰੇ ਨਬੀ ਫਰਮਾਉਂਦੇ ਨੇ, ਬੇਟਾ ਐਸੀ ਤੋਂ ਕੋਈ ਬਾਤ ਨਾ ਕਰਾਂ ਜਿਹਦੇ ਨਾਲ ਅਰਸ਼ ਵਾਲਾ ਨਾਰਾਜ਼ ਹੋ ਜਾਏ। ਬੇਟਾ ਅਗਰ ਤੇਰੀ ਲਾਸ਼ ਤੇ ਕੂਕ ਮਾਰਿਆ ਠੰਡ ਪੈਂਦੀ, ਮੈਂ ਐਸੀ ਕੂਕ ਮਾਰਦਾ ਕਿਆਮਤ ਤੱਕ ਨਸੀਹਤ ਹੋ ਜਾਂਦੀ, ਪਰ ਐਸੀ ਕੋਈ ਬਾਤ ਨਾ ਕਰਾਂ ਜਿਹਦੇ ਨਾਲ ਅਰਸ਼ ਵਾਲਾ ਨਾਰਾਜ਼ ਹੋ ਜਾਏ। ਅੱਲਾ ਜ਼ੀਨਾ ਇਜ਼ਾ ਸਾਬਤਹੁਮ ਮੁਸੀਬਤੁਨ ਕਾਲੂ ਇਨਾ ਲਿਲਾਹਿ ਵ ਇਨਾ ਇਲੈਹਿ ਰਾਜਿਊਨ। ਮੇਰੇ ਨਬੀ ਨੂੰ ਇਹਦਾ ਵੇਖਿਆ ਨਾ। ਅੰਸ ਕਹਿੰਦੇ, ਮੈਂ ਨਬੀ ਪਾਕ ਨੂੰ ਕਦੀ ਇੰਨਾ ਰੋਂਦਾ ਨਹੀਂ ਵੇਖਿਆ। ਨਹੀਂ ਮੌਤ ਕਿਸੇ ਨੂੰ ਛੋੜ ਦੀਜੇ,
चुन चुन के कलियां तोड़ दीजे, मुख प्यारे वालों मोड़ दीजे। इतों कले हो गए जोड़े ने, कई हती पुत्र तोरे ने। अजे मां ने पुत्र जमया हुंदा है, चुमया नहीं हुंदा, बच्चियां कोलों मावां खो के लै जांदा है। वीरो कच्ची वड्डे उहनूं रोक कोई नहीं सकदा, पक्की वड्डे उहनूं रोक कोई नहीं सकदा। पुत्रां दे दिन मिथे होवण, इह मापिआं को लाड़ खो के लै जांदा है। कई वारां जंजां ढुक के वापस आउंदियां है, ऐ पाक पतन दे चौक च गड्डियां वजदियां है। सुहाग वी उजड़ जांदा है, सुहागन वी उजड़ जांदी है। खुशियां वाले घरां च जिहड़ा मेल आया वे मकानी बन जांदे ने। वीरां मातम वेच जांदे ने, छूरियां वेच जांदियां ने। गल जिहड़ी समझाउणी है, अल्लाह जानदा है अजे बच्चे ने मां दा दुध नहीं पीता हुंदा। अल्लाह जानदा मावां जे चुमिया नहीं हुंदा, ये मावां दियां गोदां खाली करके चले जांदा है। ये बच्चियां दे कोलों बाबल खो के लै जांदा है। इसलिए ते क्या करना है, कईआं हत्ते पुत्र तोरे ने। जवान पुत्र दुनिया तो जान, मैं कई बाबे वेखे ने इंज करके ठोडी मूदी मार के, इंज गोडे मूदे मार के मिट्टियां पारे हुंदे ने। दाड़ी पुत्र दी ढेरी ना लगदी हुंदी है, हिंजू डगरे हुंदे। मैं कईआं बाबिआं नूं पुछिआ, बाबा क्यों रोंदे? अदे पुत्रा वारियां मेरियां सी मल्ली, तूं जाणे बुढ़े बाप दा कपन खो के लई जाणे। इत्थों कल्ले हो गए जोड़े ने, कईआं हत्ते पुत्र तोरे ने। कईआं मापिआं पाए बछोड़े ने, कर याद ए पुत्र ही नलायक ने जिहड़े मापिआं दीआं कबरां भुल्ली फिरदे ने। आखीं ओए मापिआं दी जिंदगी च पुत्र जाण, मापे कबरां वेख के जिंदगी बसर करदे। अज मेरे पुत्र दा हांडी एडा हो गया, अज मेरे पुत्र दा हांडी एडा हो गया, अज मेरे पुत्र दा हांडी बच्चियां वाला हो गए। लोको मैं वेख्या है मापे कबरां वेख के उम्र गुजार दिंदे। तू बुढ़े बाप दी कबर ही भुल गया, मावां दी कबर ही भुल गया। कईआं हत्ते पुत्र किड्डा दुखी मौजू मेरे जुम्मे लगाया है। कईआं हत्ते पुत्र तोरे ने, कईआं मापिआं पाए बछोड़े ने। हर याद कबर दियां कंधां नूं, रख याद कफन दियां बंदां नूं। छड जाना ई जन फरजंदां नूं, फानी चंद दिन जग ते जी गए ने, फिर मौत प्याला पी गए ने। इत्थों सब मुसाफर थी गए ने, नहीं रहना यार प्यारिया ने, टह जाना ही मैल च वारिया ने। इत्थे कावां बसेरा है, दो दिन दा हेरा फेरा है। किवें रहने ने, अजे कल दियां गल्लां शेखुल कुरान नजर नहीं आउंदे, अजे कल दियां गल्लां हाफिज अब्दुल्ला शेखुपुरी नजर नहीं आउंदे, अजे कल दियां गल्लां कारी शौकत साहब मौला शरीफ इलाहाबाद दी नजर नहीं आउंदे। और लखां दिलां ते राज करन वाला मौला शरीफ इलाहाबाद दी नजर नहीं आउंदे, अजे कल दियां गल्लां हफ़ीज़ याज़ीज मीर मुहम्मदी नजर नहीं आउंदे, अजे कल दियां गल्लां मौला सनाउल्ला डोगर शहीद नजर नहीं आउंदे, अजे कल दियां गल्लां डॉक्टर अब्दुल रशीद अज़र नजर नहीं आउंदे, अजे कल दियां गल्लां शेखुल हदीस व तफसीर हाफिज अब्दुल मनान नूरपुरी नजर नहीं आउंदे, अजे कल दियां गल्लां मौलाना नाजी आया हाफजाबादी नजर नहीं आउंदे, अजे कल दियां गल्लां सूफी गुलजार फैसलाबादी नजर नहीं आउंदे, अजे कल दियां गल्लां मौलाना अब्दुल्ला अमजद छतवी नजर नहीं आउंदे, अजे कल दियां गल्लां अल्लाह जानदा वे हाफिज अब्दुल कादर रोपड़ी नजर नहीं आउंदे, अजे कल दी
ਦੀਆਂ ਗੱਲਾਂ ਗੱਲਾਂ ਜਾਣਦਾ ਵੇ ਮੌਲਾਨਾ ਦੋਸਤਾ ਸੈਯਦ ਦਾਊਦ ਗਜ਼ਨਵੀ ਨਜ਼ਰ ਨਹੀਂ ਆਉਂਦੇ, ਅਜੇ ਕੱਲ ਦੀਆਂ ਗੱਲਾਂ ਅਬਦੁੱਲਾ ਮੁਹੱਦਸ ਰੋਪੜੀ ਨਜ਼ਰ ਨਹੀਂ ਆਉਂਦੇ, ਮੌਲਾਨਾ ਮੁਇਨੁਦੀਨ ਲਖਵੀ ਨਜ਼ਰ ਨਹੀਂ ਆਉਂਦੇ, ਮੌਲਾਨਾ ਮਈਉਦੀਨ ਲਖਵੀ ਨਜ਼ਰ ਨਹੀਂ ਆਉਂਦੇ। ਅੱਲਾ ਜਾਣਦਾ ਜੇ ਕੱਲ ਦੀਆਂ ਗੱਲਾਂ ਮੌਲਾਨਾ ਇਸਮਾਇਲ ਜ਼ਬੀ ਨਜ਼ਰ ਨਹੀਂ ਆਉਂਦੇ, ਮੌਲਾਨਾ ਵੀਰਾ ਅਬਦੁਲ ਹੱਕ ਸਦੀਕੀ ਨਜ਼ਰ ਨਹੀਂ ਆਉਂਦੇ, ਅਜੇ ਕੱਲ ਦੀਆਂ ਗੱਲਾਂ ਨੇ। ਅੱਲਾ ਜਾਣਦਾ ਬਾਬਾ ਜੀ ਸ਼ਮਸ਼ਾਨ ਨਜ਼ਰ ਨਹੀਂ ਆਉਂਦੇ, ਅਜੇ ਕੱਲ ਦੀਆਂ ਗੱਲਾਂ ਮੇਰੇ ਸ਼ਹੀਦ ਮਿਲਤ ਲਾਮਾ ਨਜ਼ਰ ਨਹੀਂ ਆਉਂਦੇ, ਅਜੇ ਕੱਲ ਦੀਆਂ ਗੱਲਾਂ ਯਜ਼ਦਾਨੀ ਸ਼ਹੀਦ ਨਜ਼ਰ ਨਹੀਂ ਆਉਂਦੇ, ਅਜੇ ਉਹਦੀਆਂ ਸਾਰੀਆਂ ਧੀਆਂ ਟੋਲੇ ਵੀ ਨਹੀਂ ਪਈਆਂ, ਬਾਬੇ ਦਾ ਪਿਆਰ ਨਹੀਂ ਮਿਲਿਆ। ਉਹ ਵੀਰੋ ਮੌਲਾਨਾ ਗੱਲ ਬੜੀ ਵੱਡੀ ਕਰ ਗਏ, ਛੱਡ ਪਿੰਜਰੇ ਉੱਡ ਸ਼ਹਿਬਾਜ਼ ਗਏ, ਹਰ ਅਰਸ਼ਾਂ ਵੱਲ ਪਰਵਾਜ਼ ਗਏ, ਘਰ ਵਿਥਾਂ ਦੂਰ ਦਰਾਜ਼ ਗਏ, ਫਾਨੀ ਚੰਦ ਦਿਨ ਜਗ ਤੇ ਜੀ ਗਏ ਨੇ, ਫਿਰ ਮੌਤ ਪਿਆਲਾ ਪੀ ਗਏ ਨੇ, ਇੱਥੋਂ ਸਭ ਮੁਸਾਫਰ ਥੀ ਗਏ ਨੇ, ਉਹ ਨਹੀਂ ਰਹਿਣਾ ਯਾਰ ਪਿਆਰਿਆਂ ਨੇ, ਟਹਿ ਜਾਣਾ ਹੀ ਮਹਿਲ ਚ ਬਾਰਿਆਂ ਨੇ, ਇੱਥੇ ਕਾਵਾਂ ਬਸੇਰਾ ਏ, ਦੋ ਦਿਨ ਦਾ ਹੇਰਾ ਫੇਰਾ ਏ, ਮੇਰੇ ਵੀਰ ਮੁਸਾਫਰ ਸੋਚ ਰਾ ਇਸ ਜੱਗ ਦਾ ਇੱਕੋ ਹੀ ਫੇਰਾ ਏ, ਇੱਥੋਂ ਨਜ਼ਰ ਬਚਾ ਕੇ ਤੁਰ ਚੱਲੀਏ, ਤੇਰਾ ਅੱਗੇ ਸਫ਼ਰ ਲਮੇਰਾ ਏ, ਆ ਵੇਖ ਕਬਰ ਦੀ ਵਾਦੀ ਨੂੰ, ਇਹ ਦੁਨੀਆਂ ਦੀ ਬਰਬਾਦੀ ਨੂੰ, ਕਦੀ ਕਬਰਾਂ 'ਚ ਜਾਇਆ ਕਰ ਵੀ ਨਕਸ਼ੇ ਜਮਾ ਲਿਆ ਕਰ, ਅਕਬਰ ਮੇਰੇ ਦਾਦੇ ਦੀ ਏ, ਅਕਬਰ ਮੇਰੇ ਬਾਬੇ ਦੀ ਏ, ਅਕਬਰ ਮੈਨੂੰ ਲੋਰੀਆਂ ਦੇਣ ਵਾਲੀ ਮੇਰੀ ਮਾਂ ਦੀ ਏ, ਅਕਬਰ ਮੇਰੇ ਨਾਲ ਪਿਆਰ ਕਰਨ ਵਾਲੇ ਮੇਰੇ ਬੁੱਢੜੇ ਬਾਪ ਦੀ, ਇਹ ਠੇਰ ਮਿੱਟੀ ਦੇ ਉਚੇਰੇ ਨੇ, ਇਹਦੇ ਥੱਲੇ ਵਸਦੇ ਕਿਹੜੇ ਨੇ, ਕੁਝ ਤੇਰੇ ਨੇ ਕੁਝ ਮੇਰੇ ਨੇ, ਹੇ ਉਜੜਿਆਂ ਦਾ ਡੇਰਾ ਆਈ, ਉਹ ਸੁੰਜੇ ਮਹਿਲ ਤੇ ਮਾੜੀਆਂ ਹੱਡਣੇ ਨੀ, ਖੰਡੇ ਵਿੱਚ ਕਬਰਾਂ ਜਾ ਕੱਢਣੇ ਨੀ। ਮੌਲਾਨਾ ਸ਼ਰੀਫ ਇਲਾਹਾਬਾਦੀ ਆਪਣੇ ਦੌਰ ਦਾ ਪੰਨੇ ਖਿਤਾਬਤ ਦਾ ਇਮਾਮ ਸੀ, ਇੱਕ ਪੁੱਤਰ ਦੀ ਸ਼ਾਦੀ ਨਹੀਂ ਵੇਖੀ, ਇੱਕ ਧੀ ਦੀ ਖੁਸ਼ੀ ਨਹੀਂ ਵੇਖੀ, ਉਹ ਕੱਚੀ ਵੱਡੇ ਉਹਨੂੰ ਰੋਕ ਕੋਈ ਨਹੀਂ ਸਕਦਾ, ਉਹ ਪੱਕੀ ਵੱਡੇ ਉਹਨੂੰ ਰੋਕ ਕੋਈ। ਗੱਲ ਹੀ ਬੜੀ ਵੱਡੀ ਏ, ਅੱਲਾ ਜਾਣਦਾ ਵੇ ਦਿਲ ਹੀ ਬੜਾ ਦੁੱਖ ਗਿਆ ਏ ਐਸ ਦੁਨੀਆ ਦੇ ਅੰਦਰ, ਅੱਲਾ ਜਾਣਦਾ ਰਹਿ ਕੇ ਕਰਨਾ ਕੀ, ਜਿੱਥੇ ਏਡੇ ਏਡੇ ਵੱਡੇ ਅਲਿਆ ਨਾ ਰਹਿ ਅਸੀਂ ਵੀ ਨਹੀਂ ਰਹਿਣਾ, ਇਹ ਜਾਣਾ ਹੀ ਜਾਣਾ, ਇਸ ਲਈ ਤੇ ਮੈਂ ਰੋਜ਼ ਕਹਿਣਾ ਤੇ ਬੰਦਿਆ ਪਰਾਉਣਾ ਤੂੰ ਆਇਆ, ਪਰਾਉਣਿਆਂ ਨੂੰ ਜਾਣਾ ਪੈਂਦਾ ਏ, ਇੱਥੇ ਕਿਸੇ ਵੀ ਨਾ। ਹਾਂ ਮੈਂ ਦੱਸਾਂ, ਐਸ ਵੀਰਾ ਚੱਕ ਦੇ ਅੰਦਰ ਮਾਂ ਬੇਵਾਉਂਗੀ, ਨੰਨੇ ਨੰਨੇ ਮਸੂਮ ਗੱਲ ਨਾ ਲਾਏ, ਆਪਣੇ ਬਾਬੇ ਤੇ ਬੂਏ ਤੇ ਆ ਰਹੀ, ਭੈਣੇ ਤੂੰ ਵੀ ਇੱਕ ਗੱਲ ਯਾਦ ਰੱਖ ਲਈ, ਅਗਰ ਸਿਰ ਦੇ ਤਾਜ ਮਰ ਜਾਣ ਮਾਵਾਂ ਪੁੱਤਰਾਂ ਦੀਆਂ ਮਤਾਜ ਹੋ ਜਾਂਦੀਆਂ ਨੇ, ਮਾਵਾਂ ਨੌਵਾਂ ਦੀਆਂ ਨੌਕਰ ਹੋ ਜਾਂਦੀਆਂ ਨੇ, ਭੈਣੇ ਇੱਕ ਮੇਰੀ ਲਿਖ ਲਾ ਸਿਰ ਦੇ ਤਾਜ ਨਾ ਬੜੀਆਂ ਬਹਾਰਾਂ, ਜਿਵੇਂ ਵੀਰਾ ਵੇਖਣ ਵਾਲੇ ਕਿਹਾ ਆਉਂਦੇ ਨੇ ਚੌਥੀ ਜੋ ਬੀਵੀ ਹੈ ਸੀ ਹਜ਼ਰਤ ਯੂਬ ਦੀ, ਯੂਸਫ ਦੀ ਪੋਤੀ ਤੇ ਪੜਪੋਤੀ ਯਕੂਬ ਦੀ, ਭੈਣੇ ਖਾਵਨ ਦੀਆਂ ਲੰਬੀਆਂ ਉਮਰਾਂ ਮੰਗਿਆ ਕਰ, ਅੱਜ ਮੈਂ ਲਿਖ ਗੱਲ ਕਰਾਂ ਪੱਲੇ ਬੰਨਿਆ ਜੇ, ਉਹ ਬੰਦਾ ਮਰਦਾ ਜੇ ਇੱਕ ਦਿਨ ਤੇ ਬੇਵਾ ਔਰਤ ਮਰਦੀ ਜੇ ਰੋਜ਼, ਜਦ ਤੱਕ ਖੁਦ ਨਾ ਮਰ ਜਾਵੇ, ਨਾ ਮੋਇਆਂ ਚੋਂ ਨਾ ਜਿਉਂਦਿਆਂ ਚ, ਇੱਕ ਜ਼ਿੰਦਾ ਲਾਸ਼ ਹੁੰਦੀ ਏ, ਬੇਵਾ ਔਰਤ ਨੂੰ ਸਤਾਇਆ ਨਾ ਕਰ, ਰੰਡੀਆਂ ਜਾਂਦੀ ਰੰਨਾ ਬੇਵਾ ਔਰਤਾਂ ਨੂੰ ਸਤਾਇਆ ਨਾ ਕਰ, ਜਿਹਦੇ ਸਿਰ ਦਾ ਤਾਜ ਤੁਰ ਜਾਵੇ। ਮੇਰੇ ਨਬੀ ਨੇ ਫਰਮਾਇਆ ਜਿਹੜਾ ਬੇਵਾ ਔਰਤ ਦੇ ਹੱਕ ਅਦਾ ਕਰਦਾ ਹੈ ਨਾ, ਅੱਲਾ ਪਾਕ ਕਿਆਮਤ ਨੂੰ ਅਰਸ਼ੇ ਅਜ਼ੀਮ ਦਾ ਸਾਇਆ ਤਾ ਫਰਮਾ ਦੇਣਗੇ। ਮੈਨੂੰ ਕੀ ਪਤਾ ਬੇਵਾ ਔਰਤਾਂ ਦੇ ਦੁੱਖਾਂ,
ਓਏ ਸਾਰਿਆਂ ਦੇ ਦੁੱਖ ਮੁੱਕ ਸਕਦੇ ਪਰ ਬੇਵਾ ਔਰਤ ਦੇ ਦੁੱਖ ਨਹੀਂ ਜੇ ਮੁੱਕਦੇ। ਹਾਮਦ ਨਾਲ ਬੜੀਆਂ ਬਾਰਾਂ ਹੁੰਦੀਆਂ, ਪੁੱਤ ਸੋਨੇ ਵਰਗਾ ਵੀ ਬਣ ਕੇ ਵਿਖਾਏ ਪਰ ਖਾਮਦ ਖਾਮਦ ਹੀ ਹੁੰਦਾ। ਉਹਦੀ ਦਲੀਲ ਨਿੱਕੀ ਜੀ ਦੇਵਾਂ, 17 SP ਚੋਂ ਕੱਪੜੇ ਪਾ ਕੇ ਸੋਹਣੇ ਭੈਣ ਬਾਜ਼ਾਰ ਜਾਵੇ ਪਾਕ ਪਤਨ, ਬੰਦਾ ਮੰਜੀ ਨਾਲ ਮੰਜੀ ਹੋਇਆ ਹੋਵੇ, ਸਿਰਫ ਨਬਜ਼ ਚੱਲਦੀ ਹੋਵੇ, ਉਹ ਕੋਈ ਅੱਖ ਨਹੀਂ ਚੁੱਕੇਗਾ, ਉਹ ਪਤਾ ਕਰੇਗਾ ਫਲਾਣੇ ਦੀ ਇੱਜ਼ਤ। ਅਤੇ ਬੇਵਾ ਔਰਤ ਤੱਜਤ ਗੁਜ਼ਾਰ ਹੋਵੇ, ਸੋਹਣੇ ਕੱਪੜੇ ਪਾ ਕੇ ਬਾਜ਼ਾਰ ਤੁਰੇ ਅਤੇ ਸਾਰਾ ਸ਼ਰੀਕ ਉਂਗਲਾਂ ਨਾਲ ਚੁੱਕੇਗਾ, ਕਿਉਂ? ਸਿਰ ਦੀ ਬਹਾਰ ਨਹੀਂ ਹੈਗੀ। ਇਹ ਜੇ ਖਾਮ ਇਹਦੇ ਨਾਲ ਬੜੀ ਬਾਹਰ ਹੈ। ਖਾਂਦੇ ਨੇ ਚੌਥੀ ਜੋ ਬੀਵੀ ਹੈ ਸੀ ਹਜ਼ਰਤ ਅਯੂਬ ਦੀ, ਯੂਸਫ ਦੇ ਪੋਤੇ ਤੇ ਪੜ ਪੋਤੀ ਯਕੂਬ ਦੀ, ਸਾਬਰਾਂ ਦੀ ਲੜੀ ਇਬਰਾਵ ਹੀ ਮਹਬੂਬ ਦੇ, ਸਬਰ ਦਾ ਵਿਰਸਾ ਇਹਨਾਂ ਤਾਈ, ਸੁਣਿਆ ਜਮਾਈ ਰਹਿਮਤ ਝਾਂਗਰਾਂ ਚ ਮਾਰੀਆਂ, ਰੱਬ ਦੇ ਹਬੀਬਾਤ ਤੋਂ ਸਦਕੇ ਮੈਂ ਵਾਰੀਆਂ, ਲੈ ਕੇ ਤਲਾਕਾਂ ਜੋ ਹਰਾਂ ਨੂੰ ਜਾਰੀਆਂ, ਜਿਵੇਂ ਨਾ ਖੱਟਿਆ ਨਾ ਕਿਸਮਤਾਂ ਮਾਰੀਆਂ। ਆਂਦੇ ਨਰਾਮ ਤੇ ਤੂੰ ਵੀ ਚਲੀ ਜਾ, ਸਾਰੀਆਂ ਚਲੇ ਗਈਆਂ। ਆਂਦੀ ਹਜ਼ਰਤ ਮੈਂ ਨਹੀਂ ਜਾਣਾ, ਇਹ ਵੀ ਕਹਿੰਦੀ ਉਹਨੂੰ ਜਿਹੜੀ ਦੁੱਖ ਦੀ ਵੀ ਸਾਂਝੀ ਤੇ ਸੁੱਖ ਦੀ ਵੀ ਸਾਂਝੀ। ਆਂਦੀ ਹਜ਼ਰਤ ਮੈਂ ਨਹੀਂ ਜਾਣਾ। ਕਹਿੰਦੇ ਨੇ ਟੁੱਕਰ ਕਿੱਥੋਂ ਕਾਏਗੀ, ਤੂੰ ਆਨਾ ਨਾ ਤੈਨੂੰ ਰੱਖਣਾ ਤੇ ਨਾ ਤੈਨੂੰ ਛੱਡਣਾ। ਜਿਹੜੇ ਲੋਕਾਂ ਦੀਆਂ ਬੇਟੀਆਂ ਨੂੰ ਦਾਲਤਾਂ ਚ ਰੋਲਦੇ ਨੇ, ਉਹ ਵੀਰੋ ਸੁਣ ਲਓ, ਅੱਲਾ ਮਰਨ ਤੋਂ ਪਹਿਲਾਂ ਉਸ ਬੰਦੇ ਨੂੰ ਰੋਲ ਦੇਵੇਗਾ, ਕਿਉਂਕਿ ਵੀਰਾ ਤੂੰ ਆਨਾ ਤੇਰੇ ਮਾਪਿਆਂ ਨੂੰ ਰੋਲਣਾ ਹੈ। ਉਹ ਬਾਪ ਤੇ ਉਦਣ ਹੀ ਰੁਲ ਜਾਂਦੇ ਨੇ ਜਿੱਦਣ ਧੀ ਜੰਮ ਪੈਂਦੀ ਹੈ। 20 ਸਾਲ ਸਕੂਲ ਛੱਡਣ ਜਾਣਾ ਤੇ ਲੈ ਲਾਉਣਾ ਇਹ ਕੋਈ ਸੌਖਾ ਕੰਮ ਨਹੀਂ, ਸਕੂਲ ਲੈਣ ਜਾਣਾ, ਛੱਡ ਕੇ ਆਉਣਾ ਤੇ ਲੈ ਕੇ ਆਉਣਾ ਇਹ ਕੋਈ ਨੌਕਰੀ ਛੋਟੀ ਨਹੀਂ। ਉਹ ਜਿਹੜਾ 20 ਸਾਲ ਰੁਲਿਆ ਤੂੰ ਆਨਾ ਬੁੱਢੇ ਬਾਰੇ ਵੀ ਰੋਲਣਾ, ਉਹ ਖੁਦਾ ਤੋਂ ਡਰ ਤੇਰੀ ਜੰਮੀ ਵੀ ਅੱਗੇ ਜਵਾਨ ਹੋ ਸਕਦੀ ਹੈ। ਅੱਲਾ ਜਾਣਦਾ ਵੇ ਮੈਂ ਇੱਥੇ ਵੀ ਇੱਕ ਗੱਲ ਕਰਾਂਗਾ, ਧਿਆਨ ਮੇਰੇ ਵੱਲ ਆ ਵੇਖ ਮੰਦਰ। ਆਂਦੀ ਹਜ਼ਰਤ ਮੈਂ ਨਹੀਂ ਜਾਣਾ। ਕਹਿੰਦੇ ਨੇ ਟੁੱਕਰ ਕਿੱਥੋਂ ਕਹੇਗੀ, ਐਵੇਂ ਤੁਸੀਂ ਰੋ ਪੈ ਜੇ ਤੇ ਉਹ ਮੰਦਰ ਕੈਸਾ ਹੋਏਗਾ ਜਦੋਂ ਸਾਹਮਣੇ। ਆਂਦੀ ਹਜ਼ਰਤ ਲੋਕਾਂ ਦੇ ਭਾਂਡੇ ਮਾਂਜਾਂਗੀ, ਆਪਣੀ ਖਾ ਆਵਾਂਗੀ, ਤੇਰੇ ਲਈ ਲੈ ਆਵਾਂ। ਇਹ 7000 ਪੇਡਾਂ ਬੱਕਰੀਆਂ ਦਾ ਮਾਲਕ, 700 ਗਾਈਆਂ ਦਾ ਮਾਲਕ, 500 ਬੈਲਾਂ ਦੀਆਂ ਜੋੜੀਆਂ ਦਾ ਮਾਲਕ, 3000 ਊਠਾਂ ਦਾ ਮਾਲਕ, 500 ਗਧੇ ਗਧੀਆਂ ਦਾ ਮਾਲਕ। ਵੀਰੋ ਸੁਣੋ, ਤਫਸੀਰਾਂ ਵਾਲਿਆਂ ਲਿਖੇ ਨਾ, ਇੰਨੀ ਨਬੀ ਦੀ ਜਾਇਦਾਦ, 3 ਬੀਵੀਆਂ ਤਲਾਕ ਲੈ ਕੇ ਚਲੇ ਗਈਆਂ, ਚੌਥੀ ਆਂਦੀ ਹਜ਼ਰਤ ਮੈਂ। ਕਹਿੰਦੇ ਕਦੋਂ ਤੱਕ ਰਵੇਂਗੀ? ਆਂਦੀ ਹਜ਼ਰਤ ਜਾਂ ਤੁਹਾਡੇ ਦੁੱਖ ਮੁੱਕਣਗੇ ਜਾਂ ਮੇਰੇ ਸਾਹ ਮੁੱਕਣਗੇ। ਤੇ ਅਗਲੀ ਗੱਲ ਆਂਦੀ ਹਜ਼ਰਤ ਮੈਂ ਜ਼ਖਮਾਂ ਦੀ ਨਾਕਣਾ ਵਟਾਂਗੀ, ਰੂਹ ਨਾਲ ਦਰਦ ਹੋਵੇ ਜੀਵ ਨਾਲ ਚੱਡਾਂਗੀ। ਅੱਲਾ ਪਾਕ ਫਰਮਾਉਂਦੇ ਨੇ ਮੇਰੇ ਨਬੀ ਨੂੰ ਦਿਲਾਸੇ ਦੇਣ ਵਾਲੀਏ, ਮੈਂ ਜੰਨਤ ਦੇ 8 ਬੂਹੇ ਤੇਰੇ ਲਈ ਖੋਲ ਦਿੱਤੇ ਨੇ। ਹਜ਼ਰਤ ਮੈਂ ਉਹ ਇੰਜ ਦੀ ਬੀਵੀ ਅੱਲਾ ਹਰ ਇੱਕ ਨੂੰ ਨਸੀਬ ਫਰਮਾਏ। ਆਂਦੀ ਹਜ਼ਰਤ ਮੈਂ ਜ਼ਖਮਾਂ ਤੇ ਨਾਕਣਾ ਵਟਾਂਗੀ, ਰੂਹ ਨਾਲ ਦਰਦ ਹੋਵੇ ਜੀਵ ਨਾਲ ਚੱਟਾਂਗੀ, ਕਰਕੇ ਖਿਦਮਤ ਤੇਰੀ ਜੰਨਤਾਂ ਖਟਾਂਗੀ, ਅੱਲਾ ਲਿਆਉਂਦਾ ਮੌਕਾ ਮੇਰੇ ਤਾਈਂ। ਅੱਲਾ ਜਾਣਦਾ ਮੇਰੀਆਂ ਭੈਣਾਂ ਲਈ ਕਿੱਡੀ ਵੱਡੀ ਨਸੀਹਤ ਹੈ। ਭੈਣੇ ਤੂੰ ਵੀ ਸੁਣ, ਬੀਵੀ ਕਹਿੰਦੇ ਹੀ ਉਹਨੂੰ ਜਿਹੜੀ ਦੁੱਖ ਦੀ ਵੀ ਸਾਂਝੀ ਤੇ ਸੁੱਖ ਦੀ ਸਾਂਝੀ। ਨੰਨੇ ਨੰਨੇ ਮਾਸੂਮ ਗੱਲ ਨਾ ਲਾਏ, ਆਪਣੇ ਬਾਬੇ ਦੇ ਬੂਹੇ ਤੇ ਆ ਰਹੀ ਹੈ। ਇਹਨਾਂ ਚਿੱਟੀਆਂ ਦਾੜੀਆਂ ਵਾਲਿਆਂ ਬਜ਼ੁਰਗਾਂ ਨੂੰ ਪੁੱਛਿਆ, ਜੇ ਜਦੋਂ ਧੀਆਂ ਉੱਜੜ ਕੇ ਬੂਹੇ ਤੇ ਆਉਂਦੀਆਂ ਨੇ, ਮਾਪੇ ਨਾ ਮੋਇਆਂ ਚੋਂ ਨਾ ਜਿਉਂਦਿਆਂ ਚੁੰਦੇ ਨੇ। ਆਂਦੇ ਜਿਹਦੀ ਇੱਕ ਧੀ ਦੁਖੀ ਹੋਵੇ ਉਹਦੀ ਜਦ ਦੁਖੀ ਹੋ ਜਾਂਦੀ ਹੈ। ਧੀਆਂ ਦੇ ਦੁੱਖ ਮਾਪਿਆਂ ਨੂੰ ਜ਼ਿੰਦਾ ਕਬਰੀ ਪਹੁੰਚਾ ਦਿੰਦੇ। ਔਲਾਦ ਦਾ ਦੁਖੀ, ਕੋਈ ਮਾਲ ਦਾ ਦੁਖੀ, ਕੋਈ ਕਰਜ਼ ਦਾ ਦੁਖੀ, ਕੋਈ ਮਰਜ਼ ਦਾ ਦੁਖੀ। ਪਰ ਬਾਬਾ ਤੂੰ ਵੀ ਇੱਕ ਗੱਲ ਯਾਦ ਕਰ ਲਈ, ਆਂਦੇ ਪੁੱਤਰੋ ਗੁੱਟ
ਜੂਠੇ ਲਵਾ ਲਓ ਕਿਤੇ ਕੁੜੀਆਂ ਹਿੱਸੇ ਨਾ ਲੈ ਜਲ ਖੇਡੀਆਂ ਜੁੱਤੇ ਨੂੰ ਬੇਟੀਆਂ ਪੈੜੀਆਂ ਲੱਗਦੀਆਂ ਸੀ ਜਾਂਦੀਆਂ ਨੂੰ ਕਿਸੇ ਟੋਏ 'ਚ ਨੱਪ ਦਿੰਦਾ ਹੋ ਜਾਂਦੀਆਂ ਨੂੰ ਕਿਸੇ ਨਹਿਰ 'ਚ ਰੁੜ ਦਿੰਦਾ ਹੋ ਨਾ ਕੁਝ ਦੇਣਾ ਪੈਂਦਾ ਨਾ ਲੈਣਾ ਪੈਂਦਾ ਪਰ ਇੱਕ ਮੇਰੀ ਗੱਲ ਯਾਦ ਕਰ ਲਈ ਪੁੱਤ ਕਪੁੱਤ ਹੋ ਜਾਂਦੇ ਨੇ ਧੀਆਂ ਮਾਪਿਆਂ ਦੀਆਂ ਬਿਮਾਰੀਆਂ ਸਾਂਭ ਲੈਂਦੀਆਂ ਨੇ ਧੀਆਂ ਮਾਪਿਆਂ ਦੇ ਜਨਾਜ਼ੇ ਸਾਂਭ ਲੈਂਦੀਆਂ ਨੇ ਪੁੱਤਰ 2 ਮਿੰਟ ਰੋਂਦੇ ਤੇ ਚੁੱਪ ਕਰ ਜਾਂਦੇ ਇੱਥੋਂ ਟੈਲੀਫੋਨ ਆਵੇ ਧੀਏ ਤੇਰਾ ਬਾਬ ਅੱਲਾ ਨੂੰ ਪਿਆਰਾ ਹੋ ਗਿਆ ਮੈਂ ਵੇਖਿਆ ਰਾਤ ਹੀ ਪਾਕ ਪਤਨੋਂ ਤੁਰ ਪੈਂਦੀਆਂ ਨੇ ਰਾਤ ਹੀ ਆਰਪੋਂ ਤੁਰ ਪੈਂਦੀਆਂ ਨੇ ਰਾਤ ਹੀ ਸਾਈ ਵੱਲੋਂ ਤੁਰ ਪੈਂਦੀਆਂ ਨੇ ਆ ਤੇਰਾ ਦੀਪਾਲਪੁਰ ਦੂਰ ਤੇ ਨਹੀਂ ਬੂੰਗਾ ਦੂਰ ਤੇ ਨਹੀਂ ਰਾਤ ਹੀ ਤੁਰ ਪੈਂਦੀਆਂ ਨੇ ਸਾਰੇ ਰਾਹ ਗੱਡੀ ਚੁੱਪ ਆਵੇ ਧੀਆਂ ਰੋਂਦੀਆਂ ਹੁੰਦੀਆਂ ਏਡੇ ਦਰਦ ਨਾਲ ਰੋਂਦੀਆਂ ਨੇ ਗਲੀਆਂ ਦੇ ਕੱਖ ਰਵਾ ਦਿੰਦੀਆਂ ਮੌਲਾਨਾ ਸਰਦਾਰ ਆਬਦ ਸਾਹਿਬ ਜਾਣਦੇ ਨੇ ਮੌਲਾਨਾ ਅਬਦੁਲ ਗਫੂਰ ਅਸਰੀ ਰਹਿਮਤੁੱਲਾ ਲੈ ਸਿਆਲਕੋਟ ਦੇ ਬਹੁਤ ਬੜੇ ਮਨਾਜ਼ਰ ਗੁਜ਼ਰੇ ਕਿਤਾਬਾਂ ਬੜੀਆਂ ਲਿਖੀਆਂ ਮੈਂ ਉਹਨਾਂ ਦੇ ਜਨਾਜ਼ੇ 'ਤੇ ਗਿਆ ਮੈਂ ਰੋਵਾਂ ਇੱਕ ਮੈਨੂੰ ਬੰਦਾ ਆਉਂਦਾ ਕਿਉਂ ਰੋਏ ਜੇ ਮੈਂ ਕਿਹਾ ਯਾਰ ਮੇਰਾ ਯਾਰ ਸੀ ਮੈਂ ਜਨਾਜ਼ਾ ਪੜ੍ਹਨਾ ਆ ਰੋਣ ਆ ਜਾਂਦਾ ਹੈ ਕਹਿੰਦੇ ਨੇ ਗੱਲ ਹੋਰ ਏ ਮੈਂ ਕਿਹਾ ਯਾਰ ਮੈਨੂੰ ਇੱਕੋ ਹੀ ਗੱਲ ਲੱਗੀ ਦਿਲ ਨੂੰ ਮੈਂ ਜਦੋਂ ਦਾ ਆਇਆ ਅਦਰਤ ਦੀ ਮੰਜੀ ਕੋ ਰੋਂਦਾ ਹੀ ਕੋਈ ਨਹੀਂ ਕਹਿੰਦੇ ਇਹਨਾਂ ਦਾ ਪੁੱਤ ਵੀ ਕੋਈ ਨਹੀਂ ਅਤੇ ਧੀ ਵੀ ਕੋਈ ਨਹੀਂ ਬੁੱਢਾ ਬਾਪ ਸ਼ੁਐਬ ਤੇ ਪੁੱਤ ਕੋਈ ਦੁਆ ਕਰਿਆ ਕਰ ਲਾਬੇ ਔਲਾਦ ਨੂੰ ਔਲਾਦ ਦੇ ਬੁੱਢਾ ਬਾਪ ਸ਼ੁਐਬ ਤੇ ਪੁੱਤ ਕੋਈ ਨਾ ਪਈਆਂ ਧੀਆਂ ਹੀ ਬੱਕਰੀ ਓਏ ਜੇ ਬਗਾਨਾ ਰੋਵੇ ਤੇ ਆਪਣਿਆਂ ਨੂੰ ਰੋਵੇ ਖੂਨ ਬੁੱਢਾ ਬਾਪ ਸ਼ੁਐਬ ਤੇ ਪੁੱਤ ਕੋਈ ਨਾ ਭਈਆਂ ਧੀਆਂ ਹੀ ਬੱਕਰੀਆਂ ਚਾਰ ਦੀਆਂ ਭਲਾ ਸ਼ੁਐਬ ਦਾ ਨਹੀਂ ਸੀ ਦਿਲ ਕਰਦਾ ਛੱਖਾਂ ਲਜ਼ਤਾਂ ਐਸ ਬਹਾਰ ਦੀਆਂ ਉਹਨੂੰ ਕੌਣ ਪੁੱਛੇ ਕੀ ਕਰਦਾ ਇਹਦੇ ਮਰਜ਼ੀਆਂ ਰੱਬ ਗਾ ਪਾਰਦੀਆਂ ਹਰ ਅਸਲ ਅਕੀਦੇ ਦਿਆਂ ਗੰਦਿਆਂ ਨੇ ਸ਼ਾਨਾ ਸਮਝੀਆਂ ਨਹੀਂ ਫਿਰਦੇ ਗਾਰਦੀਆਂ ਅੱਜ ਵਕਤ 'ਤੇ ਫੈਸਲਾ ਕਰ ਲਓ ਮੈਂ ਵੇਖਿਆ ਪੁੱਤਰ ਯਤੀਮ ਹੋਵਣ ਰੁਲ ਖੁੱਲ ਕੇ ਵੀ ਪੜ ਜਾਂਦੇ ਨੇ ਅਤਨ ਪੁੱਤਰ ਯਤੀਮ ਹੋਵਣ ਲੋਕਾਂ ਦੇ ਭਾਂਡੇ ਮਾਂਜ ਕੇ ਵੀ ਪੜ ਜਾਂਦੇ ਅਸਲ 'ਚ ਧੀਆਂ ਯਤੀਮ ਹੁੰਦੀਆਂ ਨੇ ਜਿਹੜੀਆਂ ਭਰਾਵਾਂ ਅਤੇ ਬੂਹਿਆਂ ਦੀਆਂ ਮਤਾਜ ਹੋ ਜਾਂਦੀਆਂ ਹੈ ਕਈ ਰਾਜ ਜਨਾਜ਼ਾ ਚੌਕ ਜਾਵੇ ਸਰਦਾਰ ਆਬਦ ਸਾਹਿਬ ਮੂੰਹ ਵਿਖਾਇਆ ਜੇ ਮਦਨੀ ਸਾਹਿਬ ਮੂੰਹ ਵਿਖਾਇਆ ਜੇ ਹਜ਼ਰਤ ਰੱਬਾਨੀ ਸਾਹਿਬ ਮੂੰਹ ਵਿਖਾਇਆ ਜੇ ਹਜ਼ਰਤ ਸਾਹਿਬ ਮੂੰਹ ਵਿਖਾਇਆ ਜੇ ਏਡੇ ਦਰਦ ਨਾਲ ਰੋਂਦੀਆਂ ਪੱਥਰ ਦਿਲ ਬੰਦੇ ਰਵਾ ਦਿੰਦੀਆਂ ਚੌਕ 'ਚ ਮੈਂ ਵੇਖਿਆ ਜੇ ਲੋਕ ਗੱਲ ਬੜੀ ਵੱਡੀ ਹੈ ਅਰਜ਼ ਕਰਨਾ ਚਾਹ ਰਿਹਾ ਵੇ ਇੱਕ ਮੇਰੀ ਲਿਖ ਲਾ ਪੁੱਤਰ ਯਤੀਮ ਹੋਣ ਲੋਕਾਂ ਦੇ ਭਾਂਡੇ ਮਾਂਜ ਕੇ ਵੀ ਪਲ ਜਾਂਦੇ ਅਸਲ 'ਚ ਧੀਆਂ ਯਤੀਮ ਹੁੰਦੀਆਂ ਨੇ ਜਿਹੜੀਆਂ ਭਰਾਵਾਂ ਦੇ ਬੂਹਿਆਂ ਦੀਆਂ ਮਤਾਜ ਹੋ ਜਾਂਦੀਆਂ ਨੇ ਮੰਮੀ ਬੇਟੀਆਂ ਲਾ ਤੂੰ ਵੀ ਬੇਟੀਆਂ ਵਾਲਾ ਹੀ ਵਾਹ ਕਰਿਆ ਕਰ ਰੱਬਾ ਜੇ ਧੀਆਂ ਦੇਵੀਂ ਬੂਹੇ ਉਠਾ ਕੇ ਜਾਣ ਦੀ ਤਫੀਕ ਦੇਵੀਂ ਤੇ ਇੱਕ ਮੇਰੀ ਲਿਖ ਲਾ ਜਿੱਦਣ ਤੇਰੀ 17 ਚੋਂ ਮੰਜੀ ਤੁਰਨੀ ਏ ਉਦਣ ਇੱਕ ਕਾਣੀ ਵੀ ਨਾਲ ਹੀ ਮੁੱਕ ਜਾਣੀ ਏ ਤੇਰੀਆਂ ਸ਼ਹਿਜ਼ਾਦੀਆਂ ਧੀਆਂ ਤੇਰੇ ਘਰ ਦੀਆਂ ਬਾਲਕ ਨਹੀਂ ਰਹਿਣੀਆਂ ਤੇਰੀਆਂ ਨੂੰਹਾਂ ਦੀਆਂ ਨੌਕਰ ਬਣ ਜਾਣੀਆਂ ਨੇ ਵੀਰ ਵੀਰਾਂ ਦੇ ਦਰਦੀ ਹੁੰਦੇ ਵੀਰ ਵੀਰਾਂ ਦੀਆਂ ਬਾਹਾਂ ਜਿਹੜੀਆਂ ਧੀਆਂ 8 ਵਜੇ ਉੱਠਦੀਆਂ ਸੀ ਭਰਜਾਈਆਂ 6 ਵਜੇ ਠਾਕੇ ਭਾਂਡਿਆਂ 'ਤੇ ਲਾ ਦੇਣੀਆਂ ਨੇ ਕਿਉਂ ਨਾ ਆਖਣਾ ਉੱਠੋ ਤੁਹਾਡੀ ਬਾਦਸ਼ਾਹੀ ਤੁਰ ਗਈ ਹੈ ਉਹਨਾਂ ਦੁਨੀਆਂ 'ਚ ਦੱਸਣਾ ਵੇ ਵੀਰੋ ਉਹਨਾਂ ਦੱਸਣਾ ਹੈ ਤੇਰਾ ਭਰਾ ਜੇ ਸੁੱਤਾ ਜਗਾਵੀ ਨਾ ਮੈਂ ਰਾਤ ਜਲਸੇ ਤੋਂ ਜਾਵਾਂ ਰਾਤ ਦੇ 3 ਹਜ਼ਰਤ ਸਾਹਿਬ ਵੱਜੇ ਹੋਣ ਬੇਟੀ ਮੈਨੂੰ ਉਠਾਵੇ ਮੈਂ ਬੇਗਮ ਨੂੰ ਕਹਿੰਦਾ ਬਿਲਕੁਲ ਨਹੀਂ ਮਾਰਨਾ ਔਰ ਖੇਡੋ ਮੇਰੇ ਪੁੱਤਰ ਹੋਰ ਖੇਡੋ ਮੇਰੀ ਉਹ ਧੀਓ ਥੋੜ੍ਹਾ ਦਿਨ ਹੀ ਖੇਡਣਾ ਜੇ ਬਾਪ ਦੇ ਘਰ ਫਿਰ ਖੇਡ ਮੁਕੱਦਰਾਂ ਦੀ ਸ਼ੁਰੂ ਹੋ ਜਾ ਮੈਂ ਕਈ ਧੀਆਂ ਵੇਖੀਆਂ ਜਿਹੜੀਆਂ ਬਾਪ ਦੇ ਘਰ 'ਚ ਪਰੀਆਂ ਬਣ ਕੇ ਰਹਿੰਦੀਆਂ ਸਾਰਿਆਂ 'ਤੇ ਜਾ ਕੇ ਗਲੀਆਂ ਦੇ ਕੱਖਾਂ ਧੋਲੀਆਂ ਧੀਆਂ ਘਰ ਮਾਪਿਆਂ ਦੇ ਮਾਨਤਾਂ ਨੇ ਹੁੰਦੀਆਂ
ਮਾਪਿਆਂ ਨੂੰ ਦੁੱਖ ਆਵੇ ਬੁੱਖ ਬੁੱਖ ਨਿਰੋਦੀਆਂ ਧੀਆਂ ਕਰ ਮਾਪਿਆਂ ਦੇ ਰਹਿਮਤਾਂ ਨੇ ਹੁੰਦੀਆਂ ਧੀਆਂ ਕਰ ਮਾਪਿਆਂ ਦੇ ਮਾਨਤਾਂ ਨੇ ਹੁੰਦੀਆਂ ਇੱਕ ਦਿਨ ਬਾਬਲ ਦਾ ਵੇੜਾ ਛੱਡ ਜਾਂਦੀਆਂ ਅੱਲਾ ਜਾਣਦਾ ਮੈਂ ਵੇਖਿਆ ਧੀਆਂ ਦੀ ਕਿਸਮਤ ਪਰਦੇਸ ਵੇ ਬਾਬਲ ਪੁੱਤਰਾਂ ਲਈ ਜਗੀਰਾਂ ਦੁੱਖ ਸੁੱਖ ਸਹਿਵਣ ਚੁੱਪ ਕਰ ਰਹਿਵਣ ਧੀਆਂ ਦੀਆਂ ਤਕਦੀਰਾਂ ਲੋਕੋ ਮੈਂ ਵੇਖਿਆ ਜੇ ਰੱਜ ਕੇ ਲਾਡ ਲਡਾਇਆ ਕਰ ਪਰਦੇਸੀ ਦਾ ਟਿਕਾਣਾ ਸਦਾ ਇੱਕ ਨਹੀਂ ਹੁੰਦਾ ਤਾਂ ਵੀ ਕੋਈ ਪਰਦੇਸੀ ਰੁੱਖ ਦੀ ਛਾਂ 'ਚ ਬਵੇ ਉਹਨੇ ਰੁੱਖ ਨਾਲ ਲੈ ਜਾਣ ਇਹ ਧੀਆਂ ਪਰਦੇਸਣ ਬਾਪ ਦੇ ਘਰ 'ਚ ਜੰਮ ਕੇ ਵੀ ਪਰਦੇਸਣ ਖੂਨ 'ਚੋਂ ਜੰਮ ਕੇ ਵੀ ਪਰਦੇਸਣ ਅਤੇ ਪਰਦੇਸੀਆਂ ਨਾਲ ਤਾਂ ਕਦੀ ਵੀ ਬੰਦਾ ਮੱਥਾ ਨਹੀਂ ਲਾਉਂਦਾ ਪਰਦੇਸੀ ਦਾ ਤਾਂ ਦਿਲ ਬੰਦਾ ਕਦੀ ਵੀ ਨਹੀਂ ਦਿਖਾਉਂਦਾ ਉਹ ਕਿਸ ਤਰ੍ਹਾਂ ਦਾ ਮੁਸਲਮਾਨ ਬਣ ਗਿਆ ਧੀਆਂ ਦੇ ਪਿਆਰ ਪੁੱਤਰਾਂ ਨੂੰ ਦੇ ਰਿਹਾ ਧੀਆਂ ਦੇ ਹੱਕ ਪੁੱਤਰਾਂ ਨੂੰ ਖਸਰਾਂ ਦਾ ਮੰਦ ਮੁਸਲਮਾਨ ਬਣ ਗਿਆ ਇਹਨਾਂ ਨੇ ਲਾਹਵਾਈ ਨੇ ਲਹਿਰਾਜ ਅਰਜ਼ ਕਰਨਾ ਚਾਹ ਰਿਹਾ ਮੇਰਾ ਮੰਜ਼ਰ ਤੇਰੇ ਸਾਹਮਣੇ ਰੱਖ ਦਿੱਤਾ ਵੇ ਅੱਲਾ ਜਾਣਦਾ ਤੇਰੇ ਅੰਦਰ ਦੀ ਸੁੱਤੀ ਦੁਨੀਆ ਜਗਾ ਦੇ ਤੀਏ ਜੇ ਵੀਰਾ ਤੂੰ ਹੁਣ ਵੀ ਨਾ ਮੰਨੇ ਤੇਰੀ ਆਪਣੀ ਮਰਜ਼ੀ ਏ ਅੱਜ ਮੰਦਰ ਤੇਰੇ ਸਾਹਮਣੇ ਰੱਖ ਦਿੱਤਾ ਵੇ ਅਰਜ਼ ਕਰਨਾ ਚਾਹ ਰਿਹਾ ਵੇ ਧਿਆਨ ਕਰਿਆ ਜੇ ਉਹ ਮੇਰੇ ਲਾਲ ਉਹ ਮੇਰੇ ਜਿਗਰ ਦੇ ਟੁਕੜੇ ਮੇਰੀ ਬਿਟੀਆ ਬੋਲ ਅੱਬੂ ਜੀ ਅੱਬੂ ਜੀ ਅੱਬੂ ਜੀ ਉਹ ਮੇਰੇ ਲਾਲ ਉਹ ਮੇਰੇ ਜਿਗਰ ਦੇ ਟੁਕੜੇ ਮੇਰੀ ਬਿਟੀਆ ਬੋਲ ਬਾਬਾ ਹੁਕਮ ਹੋਵੇ ਧੀਏ ਬੁੱਢੀ ਜਾਨ ਹੀ ਦਿਲ ਤੇ ਪੱਥਰ ਰੱਖ ਕੇ ਗੱਲ ਕਰਨ ਲੱਗਾ ਧੀਏ ਮੇਰੇ ਕੋਲ ਆਪਣਾ ਡਾਂਗਣੀ ਟੱਪਦਾ ਤੇਰੇ ਬੱਚਿਆਂ ਦੀ ਪੰਡ ਕਿਵੇਂ ਚੁੱਕਾਂਗਾ ਜੇ ਕਵੇਂ ਤੇ ਤੇਰਾ ਹੱਕ ਕਰ ਦੇਵੋ ਇਹ ਮੇਰੀ ਸਾਬਰਾ ਮਾਂ ਇਹ ਮੇਰੀ ਤਤੜੀ ਮਾਂ ਇਹ ਮੇਰੀ ਦੁਖਿਆਰ ਮਾਂ ਦੀ ਨਹੀਂ ਬਾਬਾ ਮੈਂ ਹੱਕ ਨਹੀਂ ਕਰਨਾ ਇਹ ਮੇਰੇ ਨੰਨੇ ਨੰਨੇ ਮਾਸੂਮ ਰੁਲ ਜਾਣਗੇ ਆਹ ਮੇਰੀਆਂ ਤੀਆਂ ਰੁਲ ਜਾਣਗੀਆਂ ਇਹਨਾਂ ਦੇ ਸਿਰ ਤੇ ਜਵਾਨੀ ਕੱਟਾਂਗੀ ਹਰ ਜਵਾਨ ਹੋਣਗੇ ਬਾਂ ਵੇਲੀ ਬਣ ਜਾਣਗੇ ਹਰ ਇਸ ਮੇਰੀ ਤਤੜੀ ਮਾਂ ਨੂੰ ਪਤਾ ਹੀ ਨਹੀਂ ਸੀ ਪੁੱਤਰ ਜਵਾਨ ਹੋ ਕੇ ਪੰਗੀ ਪੋਸਤੀ ਨਿਕਲਾਂਗੇ ਆ ਸੁਣੋ ਜਿਹੜੇ ਆਂਦੇ ਮਾਪੇ ਕੀ ਕਰਦੇ ਨੇ ਪੁੱਤਰ ਜਵਾਨ ਹੋ ਕੇ ਪੰਗੀ ਪੋਸਤੀ ਨਿਕਲਾਂਗੇ ਪੁੱਤਰ ਜਵਾਨ ਹੋ ਕੇ ਰਨ ਮਰੀਦ ਨਿਕਲਾਂਗੇ ਪਰ ਆਂਦੇ ਨਹੀਂ ਅਗਰ ਬਾਪ ਮਰ ਜੇ ਮਾਵਾਂ ਮਿਹਨਤਾਂ ਕਰਕੇ ਬੱਚੇ ਪਾਲ ਲੈਂਦੀਆਂ ਨੇ ਅਗਰ ਬਾਪ ਮਰ ਜੇ ਮਾਵਾਂ ਚਰਖੇ ਕੱਤ ਕੇ ਬੱਚੇ ਪਾਲ ਲੈਂਦੀਆਂ ਨੇ ਅਗਰ ਬਾਪ ਮਰ ਜੇ ਮਾਵਾਂ ਸਲਾਈਆਂ ਕਰਕੇ ਬੱਚੇ ਪਾਲ ਲੈਂਦੀਆਂ ਨੇ ਅਗਰ ਬਾਪ ਮਰ ਜੇ ਮਾਵਾਂ ਲੋਕਾਂ ਦੇ ਘਰਾਂ ਦੀਆਂ ਥਾਪੀਆਂ ਥੱਪ ਕੇ ਬੱਚੇ ਪਾਲ ਲੈਂਦੀਆਂ ਨੇ ਇਹਨਾਂ ਅੱਖਾਂ ਨੇ ਵੇਖਿਆ ਮੈਨੂੰ ਲੱਗੀ ਹੋਵੇ ਤੇ ਖਬਰ ਹੋਵੇ ਅਗਰ ਬਾਪ ਮਰ ਜੇ ਮਾਮਾ ਸ਼ਰੀਕਾਂ ਦੇ ਬਰਤਨ ਸਾਫ ਕਰਕੇ ਬੱਚੇ ਪਾਲ ਅਗਰ ਬਾਪ ਮਰ ਜੇ ਮਾਵਾਂ ਲੋਕਾਂ ਦੇ ਘਰਾਂ ਦੀਆਂ ਟਾਕੀਆਂ ਮਾਰ ਕੇ ਬੱਚੇ ਪਾਲ ਲੈਂਦੀਆਂ ਨੇ ਅਗਰ ਮਾਂ ਮਰ ਜੇ ਔਲਾਦ ਸ਼ਰੀਕਾਂ ਦੇ ਬੂਹੇ ਤੇ ਰੁਲ ਜਾਂਦੀ ਏ ਮਰ ਜਾਣ ਜਿਨ੍ਹਾਂ ਦੀਆਂ ਮਾਵਾਂ ਉਹਨੂੰ ਦਿੰਦਾ ਕੌਣ ਪਿਆਰ ਮਾਵਾਂ ਬਾਜੋਂ ਲੁਖ ਘਰ ਦਿਸਦਾ ਵਾਂਗ ਜਾਣ ਅਗਰ ਸੁਤੀਲੀਆਂ ਮਾਵਾਂ ਸਕੀਆਂ ਲਾ ਪਿਆਰ ਦੇਵਣ ਸਕੀਆਂ ਨੂੰ ਰੋਵੇ ਕੌਣ ਉਹਨਾਂ ਬੱਚਿਆਂ ਨੂੰ ਪੁੱਛ ਜਿਹੜੇ ਬਾਹਰ ਦੇ ਮੁਲਕ ਆਉਂਦੇ ਨਹੀਂ ਵਾਪਸ ਆਉਂਦੇ ਨਹੀਂ ਮਾਵਾਂ ਹਮੇਸ਼ਾ ਲਈ ਜੁਦਾਈਆਂ ਪਾ ਜਾਂਦੀਆਂ ਨੇ ਇੱਕ ਬ੍ਰਿਗੇਡੀਅਰ ਦਾ ਮੈਨੂੰ ਫੋਨ ਆਇਆ ਮੈਂ ਹੈਰਾਨ ਹੋ ਗਿਆ ਮੈਂ ਕਿਹਾ ਪਤਾ ਨਹੀਂ ਖੈਰ ਹੋਵੇ ਕਹਿੰਦੇ ਮਦਨੀ ਸਾਹਿਬ ਤੁਸੀਂ ਮੈਨੂੰ ਵੀ ਰਵਾਜ ਤਾਂ ਮੈਂ ਕਿਹਾ ਖੈਰ ਕਹਿੰਦਾ ਮੇਰੇ ਨਾਲ ਜੀ ਮੁਲਾਜ਼ਮ ਹੈ ਇਹਨੇ ਮੈਨੂੰ ਤੁਹਾਡਾ ਕਲਿੱਪ ਸੁਣਾਇਆ ਤੁਸੀਂ ਇਹ ਗੱਲ ਕਹੀ ਅਗਰ ਸੁਤੀਲੀਆਂ ਮਾਵਾਂ ਸਕੀਆਂ ਲਾ ਪਿਆਰ ਦੇਵਣ ਸਕੀਆਂ ਨੂੰ ਰੋਵੇ ਕੌਣ ਕਹਿੰਦਾ ਮੈਂ ਆਪਣੇ ਬੇਟੇ ਨੂੰ ਪੁੱਛਿਆ ਬੇਟਾ ਤੁਹਾਡੀ
झूठी, पहली मामा झूठी, आप वाली झूठी। मैं था पापा, इफ यू डोंट माइंड, गुस्सा मत करना, मुझ पे बिलीव करना पापा, मेरे कंसेप्ट को समझना, बोल मेरे बच्चे। कहता पापा मेरी पहली मामा झूठी, अब वाली सच्ची। मैंने पूछा बेटा क्यों, आपको कोई प्रॉब्लम? कहता हाँ पापा, वो मेरी, मुझ पे यकीन करो, मुझ पे बिलीव करो, मैं झूठ नहीं बोलता, वो रॉन्ग थी, अब वाली राइट। मैंने पूछा बेटा क्यों, वो तुम्हारी हकीकी मामा थी? कहता पापा मुझसे पूछो क्यों बोलता हूँ, वो पहली मामा बोलती थी लंच कर लो, बाद में नहीं मिलना, खाना खा लो बाद में नहीं मिलना, मगर मैं जब भी आता था वो लेकर खड़ी होती थी, छुप कर देखती थी, खाया के नहीं इसने, दूध पिया के नहीं इसने, मगर अब वाली सच्ची, एक दफा पूछती खा लो बाद में नहीं मिलना। पापा मैं जब भी आया हूं मैं भूखा ही सोया, इसने कभी मुझे पूछा ही नहीं तुमने खाया के नहीं। बहुत याद आते हैं माँ, बहुत याद आते हैं माँ, मैं हूँ कौन मुझको बताया था माँ ने। आज मैं तनु गल कर लगा ते आन मेरे वल, मुझे पहला कलमा सिखाया था माँ ने। नासर मदनी दीन दसन आया, तू चंगे खाने पकाए ने, चंगियां डिशा लाइया, चंगा गड्डी दा खर्चा देना है, इश्तिहार छुपाना है, लोग मौलवी ते पीर आवे फुला दियां पत्तियां सुड़दा है। ओ जेड़ी मां ने तेनू कलमा उदों पढ़ाया जदों पढ़न जोगा नहीं, ओदी कदर ही कोई, उस पीरखाने दा जिक्र ही कोई नहीं, उस पीरखाने दी शान ही कोई नहीं, जेड़े पीरखाने ने तेनू रब दी पहचान कराई। मिलके पढ़ना है, मुझे पहला कलमा सिखाया था। अजे आवाज नहीं आई, जेड़ा बोलेगा ओदी मां दी कबर च जंती उल्ले, ते जेड़ा जिंदा है उन्हें कंटेनर भर के जाणगे। मैं एक तकरीर करां, कोई बंदा कवे तेरी तकरीर सुन के मैं ती नूं हक दित्ता, उहदा अजर मैनू मिले। ते जेड़ा बंदा कवे रब्बा मैनू तेरी पहचान मेरी मां ने कराई, रब ने सारे गुनाह ही साड़ देने ने। तौहीद वाली नेकी कोई छोटी नहीं। हुण जरा मिलके हर बंदे दी आवाज, जिंदा मुर्दा, जिदी मां जिंदा फौत हो, ये सारे पढ़ना है। मुझे पहला कलमा सिखाया, क्योंकि मैं गवाही पौन लगा, दो गवाहियां पै जान ते काम बन जांदा है, ते मां वास्ते किनिया गवाइयां बन लगियां है। मुझे पहला कलमा, सारे बोलना, मुझे पहला कलमा वो चाहते थे मैं कुछ ना कुछ बन के आऊं, अब से मिलाते हैं माँ, बहुत याद आते हैं माँ, वो अपने हाथों खिलाते थे मुझको। जिधर माँ दी मंजी को एक कौली एक गिलास एक प्लेट पे आवे, उधर माँ दा बाजू फर के टेबल ते बौने, जिथे बेगम चीनी दे सट्टा च खांदी है उत्थे मां नूं बिठा के कहना, ओ मेरे पुत्रो इस दादी दे पिना दी भांडे लैदा कीते जे, वीरो जिन्ना दुध दे के पुत पाले, बुजुर्ग अज पानी नूं तरसदियां ने। वेख लो घरां चाल, उत्थे कहना है वो अपने हाथों खिलाते थे मुझको, वो अपने हाथों खिलाते थे मुझको, कभी मीठा दूध खिलाते थे मुझको, कभी लोरियां भी सुनाते थे मुझको, थपक कर सुलाते हैं माँ, थपक कर सुलाते है माँ, बहुत याद आते हैं माँ, मेरे सिर दी ठंडे छां, मेरी जन्नत मेरी माँ, कल्या छड़ के टुर गए क्यों रुस गई मेरी माँ, मैनू दस जांदी सही थां, तेनू लभ लैंदा मैं माँ, ओ बिन मां दे किन्ने
दर्द मंडाउणा है एवें कुंडाओ खड़के आ किन्ने लाउणा है उठ जा कावा एवें रौला पाउणा तुर जावन इक वार मावा आउंदियां नहीं इक दिन मदनी मां दा विछोड़ा पैना है आपे डिगना आपे उठना पैना है पुत बिस्मिल्ला मेरा पुत बिस्मिल्ला फिर सदावा आउंदियां नहीं तुर जावन इक वार मावा पुत्र पावे लख जहान तो मंदे ने मावा आखन सारे जगत चंगे ने एडिया नेक वपावा जगते लभदियां नहीं मंदा मूह चो बोल च निकले टोकदियां चंगी मंदी थां तो मावा रोकदियां एडिया नेक सलावां जगते मिलदियां नहीं सब कहंदे ने मां सुनवा तो वख कदे ना होए अज जदों गल अपनी पाई होके पर रोए की सोचिया सी की होया हुन किसन दोष दियां दस कित्थों लबांगे भरा कबर चलाने सौखे ने भैणा कबर चलाउणियां सौखियां ने बेली कबर चलाने सौखे ने पर जिन्ना हाथां ते लोरियां लईयां हुण उस मां नूं कफन दियां तिन बंदां च बंद करके जदों पुत्र कबर च उतारदा या रब जानदा या पुत्र जानदा अम्मा जिन्ने कदी मैनूं मिट्टी लगन नहीं दित्ती अज मैं किवें भुख भर के ਜਦੋਂ ਪੁੱਤਰ ਬੁੱਕ ਭਰ ਕੇ ਪਾਉਣ ਲੱਗਦਾ ਬੁੱਢੀ ਮਾਂ ਦੇ ਵੀ ਰੱਜ ਵੀ ਜਦੋਂ ਮੋਢਿਆਂ ਤੇ ਚੁੱਕਣ ਵਾਲੇ ਬਾਬਾ ਉਹਨੂੰ ਵੀਰਾ ਸਲੈਪਾਂ ਥੱਲੇ ਦੇ ਕੇ ਉਦਣ ਪੁੱਤਰ ਆਉਂਦੇ ਨੇ ਲੈ ਮਾਏ ਅਸਾਂ ਵਿਹੜਾ ਵੰਡਿਆ ਖੁਸ਼ੀਆਂ ਦਾ ਅੱਜ ਖੇੜਾ ਵੰਡਿਆ ਖੇਤ ਬੰਨਾ ਅਸਾਂ ਸਾਰਾ ਵੰਡਿਆ ਹਰ ਵੀ ਵੰਡ ਲੈ ਖੇਤ ਵੀ ਵੰਡ ਲੈ ਘਰ ਵੀ ਵੰਡ ਲੈ ਖੇਤ ਵੀ ਵੰਡ ਲੈ ਵੰਡ ਲਈ ਹਰ ਥਾਂ ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੇਰਾ ਪਿਆਰ ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੇਰਾ ਪਿਆਰ ਦੱਸ ਕਿਵੇਂ ਵੰਡਾਂਗੇ ਜਦੋਂ ਤੱਕ ਇਹ ਮੈਂ ਘਰ ਨਹੀਂ ਸੀ ਆਹੰਦਾ ਚੈਨ ਤੈਨੂੰ ਨਹੀਂ ਸੀ ਆਹੰਦਾ ਸੀਨੇ ਲੱਗ ਕੇ ਠੰਡ ਨਹੀਂ ਸੀ ਪਾਹੰਦਾ ਚੈਨ ਤੈਨੂੰ ਨਹੀਂ ਸੀ ਆਹੰਦਾ ਮੁੱਕ ਗਈਆਂ ਅੱਜ ਸਭ ਬਹਾਰਾਂ ਹੁਣ ਕਿੱਧਰ ਨੂੰ ਜਾਂ ਭਰਾ ਵੀ ਸੌਂ ਜਾਂਦੇ ਨੇ ਬੀਵੀ ਵੀ ਸੌਂ ਜਾਂਦੀ ਹੈ ਸੱਸ ਵੀ ਸੌਂ ਜਾਂਦੀ ਹੈ ਸਹੁਰੇ ਵੀ ਸੌਂ ਜਾਂਦੇ ਨੇ ਰਾਤ ਦਾ ਇੱਕ ਵੱਜਾ ਮਾਂ ਨੂੰ ਨੀਂਦਾਂ ਨਹੀਂ ਆਉਂਦੀਆਂ ਪੁੱਤਰ ਦੀ ਚਾਰ ਪਈ ਖਾਲੀ ਵੇਖਦੀ ਏ ਕਦੀ ਸੱਜੇ ਵੇਖਦੀ ਏ ਕਦੀ ਖੱਬੇ ਵੇਖਦੀ ਏ ਆਂਦੀ ਰੱਬਾ ਸ਼ਾਲਾ ਖੈਰ ਹੋਵੇ ਅੱਜ ਮੇਰੇ ਪੁੱਤਰ ਨੂੰ ਦੇਰ ਹੋ ਗਈ ਆਣ ਦਰਵਾਜ਼ੇ ਤੇ ਖੜੀ ਏ ਕਿੱਧਰੋਂ ਮੇਰਾ ਲਾਲ ਆਵੇ ਆਣ ਪੁੱਤਰ ਨੇ ਦਰਵਾਜ਼ਾ ਖੜਕਾਇਆ ਅੰਦਰੋਂ ਝਿੜਕਣੀ ਵੱਜੀ ਆਂਦੀ ਬਿਸਮਿਲਾ ਉਹ ਮੇਰੇ ਲਾਲ ਉਹ ਮੇਰੇ ਜਿਗਰ ਦੇ ਟੁਕੜੇ ਵੇ ਬੱਚਿਆ ਸ਼ਾਲਾ ਜਵਾਨੀਆਂ ਮਾਣੇ ਵੇ ਪੁੱਤਰ ਤੈਨੂੰ ਤੱਤੀ ਹਵਾ ਨਾ ਲੱਗੇ ਵੇ ਪੁੱਤਰ ਮੇਰੇ ਵੀ ਸਾਹ ਤੈਨੂੰ ਲੱਗ ਜਾਣ ਵੇ ਪੁੱਤਰ ਲੇਟ ਹੋ ਗਿਆ ਅੰਮਾ ਮੈਂ ਲਾਹੌਰ ਗਿਆ ਸਭ ਲੇਟ ਹੋ ਗਏ ਪਰੇ ਤੇ ਗੱਲਾਂ ਉਹਨਾਂ ਲਈ ਜਿਨ੍ਹਾਂ ਦੀਆਂ ਜੱਗ ਤੇ ਮਾਵਾਂ ਨੇ ਅਗਰ ਮਾਂ ਮਰ ਜੇ ਰਾਤਾਂ ਨੂੰ ਡੀਕਾ ਰੱਖਣ ਵਾਲਾ ਕੋਈ ਨਹੀਂ ਹੁੰਦਾ ਅਗਰ ਮਾਂ ਮਰ ਜੇ ਬਿਸਮਿਲਾ ਕਹਿ ਕੇ ਦਰਵਾਜ਼ਾ ਖੋਲਣ ਵਾਲਾ ਕੋਈ ਨਹੀਂ ਹੁੰਦਾ ਉਦਣ ਫਿਰ ਪੀੜੋਂ ਵੇਖਿਆ ਜੇ ਇਹ ਮੁੱਲ ਪਤਾ ਕਿੱਦਣ ਪੈਣਾ ਜਿੱਦਣ ਮਾਂ ਦੀ ਕਬਰ ਤੇ ਮਿੱਟੀ ਪਾ ਕੇ ਬੂਆ ਖੜਕਾਏ ਭਰਾ ਕਹਿਣਗੇ ਰਾਤ ਦਾ ਇੱਕ ਵਜਾ ਟਾਈਮ ਬਦਲ ਲਾ ਪਰ ਜਾਈਆਂ ਕਹਿਣਗੀਆਂ
ਅਸੀਂ ਤੇਰੀਆਂ ਨੌਕਰਨੀ ਲੱਗੀਆਂ ਜਿਹੜੀ ਰਾਤਾਂ ਨੂੰ ਕੁੰਡੇ ਖੋਲਦੀ ਸੀ ਅੱਜ ਸਤਾਰਾਂ ਦੇ ਕਬਰਸਤਾਨ ਚ ਜਾ ਸੁੱਤੀ ਹੈ। ਉਹ ਦਿਨ ਯਾਦ ਕਰੇਗਾ, ਉਹ ਦਿਨ ਰੋਵੇਂ ਕਰੇਗਾ, ਉਹ ਦਿਨ ਕਵੇਂਗਾ ਲੈ ਮੈਂ ਅਸਾਂ, ਉਹ ਦਿਨ ਦੁਬਾਰਾ ਵੱਜਦੀਆਂ, ਉਹ ਦਿਨ ਬੂਹੇ ਵੱਖਰੇ ਹੁੰਦੇ, ਲੈ ਮੈਂ ਅਸਾਂ ਵਿਹੜਾ ਵੰਡਿਆ ਖੁਸ਼ੀਆਂ ਦਾ ਅੱਜ ਖੇੜਾ ਵੰਡਿਆ, ਖੇਤ ਬੰਨਾ ਅਸਾਂ ਸਾਰਾ ਵੰਡਿਆ, ਘਰ ਵੀ ਵੰਡ ਲੈ ਖੇਤ ਵੀ ਵੰਡ ਲੈ। ਇਹ ਬੱਚੇ ਨੂੰ ਮੇਰੇ ਕੋਲ ਕਰ, ਇੱਥੇ ਆ ਜਾ ਬੱਚਾ, ਇੱਥੇ ਘਰ ਵੀ ਵੰਡ ਲੈ ਖੇਤ ਵੀ ਵੰਡ ਲੈ, ਵੰਡ ਲਈ ਹਰ ਥਾਂ, ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੈਨੂੰ ਮਾਂ, ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੇਰਾ ਪਿਆਰ, ਦੱਸ ਕਿਵੇਂ ਵੰਡਾਂਗੇ ਮਾਂ, ਪਿਆਰੀ ਮਾਂ ਮੇਰੀ ਮਾਂ, ਮਾਹਨੀ ਤੂੰ ਜੰਨਤ ਸਸਾਡੀ, ਤੇਰੇ ਨਾਲ ਪਰਹੀਤ ਸੀ ਡਾਡੀ, ਜਦੋਂ ਤੱਕ ਕੀਤਾਈ ਪਰ ਦਸਾ ਥੋ ਖੁਸ਼ਗੀ ਠੰਡੀ ਛਾਂ, ਦੱਸ ਕਿੱਥੋਂ ਲੱਭਾਂਗੇ ਕਿੱਥੋਂ ਲੱਭਾਂਗੇ ਤੈਨੂੰ ਮਾਂ, ਦੱਸ ਕਿੱਥੋਂ ਲੱਭਾਂਗੇ ਮਾਂ, ਸੁਣੀ ਮਾਂ ਕਬਰ ਤੇਰੀ ਤੇ ਰਹਿਣ ਠੰਡੀਆਂ ਛਾਵਾਂ, ਰੱਬ ਕਰੇ ਮਾਂ ਮੇਰੇ ਬੱਚੋ ਦੁਆ ਕਰਿਆ ਕਰੋ, ਕਦੀ ਅੱਠੀ ਦਿਨੀ ਤੇ ਪੇਰਾ ਮਾਰਾਇਆ ਕਰ, ਜੇ ਕੋਈ ਟੋਇਆ ਪਿਆਵੇ ਤੇ ਪੂਰਾਇਆ ਕਰ, ਜੇ ਕੋਈ ਬੂਝਾ ਗਿਆ ਤੇ ਪੁੱਟ ਆਇਆ ਕਰ। ਇੱਕ ਬੀਬੀ ਮੇਰੇ ਕੋਲ ਦਿਨ ਦਮ ਕਰਾਉਣ ਆਈ, ਮਦਨੀ ਸਾਹਿਬ ਬੱਚੇ ਨੂੰ ਦਮ ਕਰ ਦਿਓ, ਇਹ ਕਬਰਾਂ 'ਤੇ ਜਾਂਦਾ, ਇਹਨੂੰ ਕਹੇ ਮਾਪੇ ਉੱਥੇ ਮਾਰ ਦੇਣ, ਕਬਰਾਂ 'ਚ ਨਾ ਜਾਇਆ ਕਰੋ, ਇਹ ਡਰ ਜਾਂਦਾ ਹੈ। ਮੈਨੂੰ ਕਹਿੰਦਾ ਮਦਨੀ ਸਾਹਿਬ ਆਪੇ ਤਾਂ ਤੁਸੀਂ ਕਹਿੰਦੇ ਹੋ ਕਦੀ ਅੱਠੀ ਦਿਨੀ ਤੇ ਫੇਰਾ ਮਾਰ ਆਇਆ ਕਰ, ਕਹਿੰਦੇ ਨੇ ਝੂਠ ਬੋਲਦੀ ਮੇਰੀ ਆਂਟੀ, ਮਾਮਾ ਵੀ ਕਦੀ ਮਾਰਤੀ। ਮਦਨੀ ਸਾਹਿਬ ਮੈਂ ਆਪਣੀ ਮਾਮਾ ਕੋ ਮਿਲਣੇ ਜਾਤਾ ਹੂੰ। ਜਿਵੇਂ ਬੱਚਾ ਰੋਇਆ, ਗੱਲ ਬੜੀ ਵੱਡੀ ਏ, ਮੈਂ ਤੇਰੇ ਸਾਹਮਣੇ ਕੀ ਮੰਦਰ ਪੇਸ਼ ਕਰਾਂ, ਅੱਲਾ ਜਾਣਦਾ ਮਾਂ ਸੋਨੀ ਮਾਂ ਖਬਰ ਤੇਰੀ ਤੇ ਰਹਿਣ ਠੰਡੀਆਂ ਛਾਵਾਂ, ਰੱਬ ਕਰੇ ਮਾਂ ਖਬਰ ਤੇਰੀ ਤੇ ਰਹਿਣ ਠੰਡੀਆਂ ਛਾਵਾਂ, ਜੰਨਤਾਂ ਦੇ ਵਿੱਚ ਮਹਿਲ ਹੋਵੇ ਤੇਰਾ, ਇਹੋ ਦਵਾ ਮੰਗਾ, ਦੱਸ ਕਿੱਥੋਂ ਲੱਭਾਂਗੇ ਕਿੱਥੋਂ ਲੱਭਾਂਗੇ ਤੈਨੂੰ ਮਾਂ, ਹੱਸ ਕਿੱਥੋਂ ਲੱਭਾਂਗੇ ਮੇਰੇ ਕਮਲੀ ਵਾਲੇ ਮਹਿਬੂਬ ਦੀ ਬੇਟੀ, ਸਿਗਦਾ ਪਾਤਮਾ ਜਵਾਨ ਹੋਈਆਂ, ਹੈਦਰੇ ਕਰਾਰ ਦੁਲਹਾ ਬਣ ਕੇ ਆ ਰਹੇ ਨੀ, ਆਇਨ ਜਦੋਂ ਰੁਖਤੀ ਦਾ ਵੇਲਾ ਕਰੀਬ ਆਇਆ, ਸਿਗਦਾ ਉਮੇ ਸਲਮਾ ਪਰਵਾਂਦੀਆਂ, ਲੈ ਨੀ ਮੇਰੀ ਦੀ ਪਾਤਮਾ, ਮੈਂ ਤੈਨੂੰ ਤੇਰੀ ਮਾਂ ਖਤੀਜਾ ਜੈਸਾ ਪਿਆਰ ਨਹੀਂ ਦੇ ਸਕਦੇ। ਲੋਕੋ ਆ ਜਿਹੜੇ ਨਿੱਕੇ ਨਿੱਕੇ ਬੱਚੇ ਰੋਂਦੇ, ਇਹ ਰੋਣਾ ਸਾਰੀ ਉਮਰਾਂ ਦਾ ਹੈ, ਜਦੋਂ ਬੱਚਾ ਅਫਸਰ ਬਣਦਾ ਹੈ ਉਦੋਂ ਵੀ ਰੋਂਦਾ ਹੈ, ਅੰਮਾ ਜੰਮਣ ਵਾਲੀਏ ਆ ਕੇ ਵੇਖ, ਜਦੋਂ ਪੁੱਤਰ ਲਾੜਾ ਬਣਦਾ ਹੈ ਉਦੋਂ ਵੀ ਰੋਂਦਾ ਹੈ। ਕਾਸ਼ ਅੱਜ ਮਾਂ ਹੁੰਦੀ ਜਿਹੜੀ ਆਉਂਦੀ ਸੀ ਤੇਰੇ ਲਾਲ, ਮੈਂ ਤੈਨੂੰ ਲਾੜਾ ਬਣਦੀ ਵੇਖਾਂ, ਵੇ ਪੁੱਤਰ ਤੇਰੇ ਸੱਤਾਂ ਪੁੱਤਾਂ ਦੇ ਮੂੰਹ ਤੋਂ ਵਾਂ, ਉਦਣ ਵੀ ਲਾੜੇ ਰੋਂਦੇ ਅੰਮਾ, ਕਾਸ਼ ਅੱਜ ਜ਼ਿੰਦਾ ਹੁੰਦੀ ਤੇ ਵੇਖਦੀ ਤੇਰਾ ਪੁੱਤਰ ਲਾੜਾ ਬਣ ਗਿਆ ਵੇ। ਮੇਰੇ ਕਮਲੀ ਵਾਲੇ ਮਹਿਬੂਬ ਦੀ ਬੇਟੀ, ਸਿਗਦਾ ਫਾਤਮਾ ਡੋਲੇ ਪੈ ਰਹੀਆਂ ਨੇ, ਉਧਰ ਸਿਗਦਾ ਦੀਆਂ ਹਾਈ ਨਿਕਲ ਗਈਆਂ, ਫਾਤਮਾ ਤੂੰ ਜ਼ਾਰਾ ਰੋ ਰਹੀਆਂ ਨੇ, ਮੇਰੇ ਨਬੀਆਂ ਦੇ ਜ਼ਹਰਾ ਨਾ ਰੋ, ਫਰਮਾ ਅੱਬੂ ਜੀ ਅੱਬੂ ਜੀ ਅੱਬੂ ਜੀ, ਉਹ ਮੇਰੇ ਲਾਲ ਉਹ ਮੇਰੇ ਜਿਗਰ ਦੇ ਟੁਕੜੇ ਨਾ ਰੋ, ਬਾਬਾ ਮੈਂ ਰੋਵਾਂ ਕਿਉਂ, ਅੱਜ ਡੋਲੇ ਪਾਉਣ ਵਾਲਾ ਵੀਰ ਵੀ ਕੋਈ ਨੀ ਤੇ ਮਾਂ ਵੀ ਕੋਈ ਨੀ। ਉਧਰ ਕਮਲੀ ਵਾਲੇ ਫਰਮਾਇਆ ਬੇਟੀ ਘਬਰਾਉਣਾ ਨਹੀਂ, ਦੁਨੀਆਂ 'ਚ ਅੱਜ ਤੇ ਤੈਨੂੰ ਲਾਲਾ ਜੀ ਡੋਲੇ ਪਾਉਣ ਲੱਗਿਆਂ ਬਾਬਲ ਸਿਰ 'ਤੇ ਹੀ, ਮੈਂ ਉਹ ਯਤੀਮ ਏ ਜਿਹਨੇ ਬਾਬਾ ਤੱਕਿਆ ਹੀ ਨਹੀਂ, ਹਾਲਾ ਮਰਨ ਬਾਪ ਕਿਸੇ ਦੇ
ना होन यतीम न माने मैं नतीजा कढ़िया है बाप मर जे यतीमी याद नहीं आउंदी उदन यतीमी याद आउंदी जिदन मां मरदी है मैं वेख्या मावां खुद रुल जांदियां पर यतीम नहीं रुलन देंदियां असां वेख्या खुद रुल जांदियां पर यतीम नहीं फरमाया बेटी घबराना नहीं जदों तेरे बच्चियां नूं मां दे प्यार दी लोड़ होवेगी मैं महा जैसा प्यार दवांगा नानियां दे प्यार दी लोड़ होवेगी उधर कमली वाले नूं अपनी मां दा विछोड़ा याद आ गया हजूर मकामे वाह ते कड़े नहीं मट्टी कदी दाएं कर दे कदी बाएं कर दे सहाबा दियां हाई निकल गईं आखा कदी ना रोए नहीं गुलामो मैं रोवां क्यों ना छे साल दस इत्थे मां ने जुदाई दितियां जी इत मां ने आखरी प्यार दिता जी इत मां ने कहा नहीं उम्मे अमन इनू बाबे आला प्यार देवी इनू बाबे आला प्यार देवी इनू भैन आला प्यार देवी नियाम ना जरा हौसला कर हरमानी उम्मे अमन मावां बाज हनेरे हुंदे ई मावां बाज बच्चे रुल जांदे ई इनू कंधां ना लग के रोल देवी इनू मां याद आउण देवी इनू कंधां ना लग के रोल देवी हजूर किबला सरदार साहब डॉक्टर रहा सा अज भी मावां कहिंदियां वे पुत्र मेरे छोटिया का ख्याल रख्या जे मेरे जमिया का ख्याल रख्या जे मेरिया धियां लई बूहे खुले रख्या जे मावां मरन लगियां कहिंदियां है हरमानी उम्मे अमन इनू कंधां ना लग के रोल देवी इनू मां याद आउण देवी इनू मां जैसा प्यार देवी इनू बाप जैसा प्यार देवी नियामना इना रोंदी क्यों है नी उम्मे अमन मैं तेनू की दसा इंज कमली वाले महबूब अम्मा दे सीने नाल लग के अमर रोंदी क्यों है आंदी वे पुत्रा मेरा रोना खड़ी दी खड़ी तेरा रोना सारी उम्रां दा ही हजूर दी मां ने गल ना लाया अरमाया नी उम्मे अमन इनू कंधां ना लग के रोल देवी इनू मां याद ना आउण देवी जिन्होंने फरमाया कमली वाले महबूब दी मां रोई आंदे अम्मा रोई क्यों वे पुत्रा लोकां दियां मावां टुरन ते भरावां नूं हथ दे के जांदियां ने भरावां नूं हथ पैरां दे हथ देंदियां ने अज परदेसी पहाड़ दी चोटी रेत दा टिल्ला नानके भी दूर दादके भी दूर 200 किलोमीटर मदीना ते 200 मक्का विचकार मेरे नबी खड़े आखिया यतीमां जरा गल ना लग जाओ आखी ना अम्मा ने प्यार नहीं दिता वे यतीमां 5 साल लीमां कोल कड्डे ही मैं ते सोचिया सी कल पुत्र जवान होवेगा अपनी ना जी मैं लाड़ा बनावांगी जंजे चढ़ांगी अरब वेखेगा पर मेरिया दिल वालिया दिल च रह गईयां कहंदियां लै पुत्र हवाले रब दे ए मंजर मैं नहीं जे बयान कर सकदा जदों मां ने यतीम दा हथ उम्मे अमन दे हथ विच दिता होएगा ते क्या होएगा लै पुत्र हवाले रब दे वे पुत्रा अगे बाबा नहीं तकिया अज अम्मा भी ठुर चली है ਲੈ ਪੁੱਤਰ ਹਵਾਲੇ ਰੱਬ ਦੇ ਮਿਲ ਚੋਰ ਦਿਲਾਂ ਦੇ ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਾਂਗੇ ਇੱਕ ਮੈਂ ਗੱਲ ਕਰਾਂ ਲੋਕ ਮੈਂ ਅੰਮਾ ਟੋਰਾਂ ਗੱਲ ਹੋਰ ਜੇ ਤੁਸੀਂ ਟੋਰੋ ਗੱਲ ਹੋਰ ਜੇ ਉਹ ਕਮਲੀ ਵਾਲਾ ਕਿਵੇਂ ਟੋਰੇ ਮੋਢੇ ਦੇਣ ਵਾਲੀ ਉਮਰ ਨਹੀਂ ਮੋਢੇ ਦੇਣ ਵਾਲੀ ਉਮਰ ਨਹੀਂ ਰੇਤ ਦਾ ਟਿੱਲਾ ਹੈ ਮੈਂ ਗਿਆ ਉਸ ਜਗ੍ਹਾ ਤੇ ਅੱਜ ਵੀ ਜੰਗਲ ਉਦੋਂ ਵੀ ਜੰਗਲ ਹੂ ਦਾ ਆਲਮ ਮੈਨੂੰ ਇੱਕ ਬੰਦਾ ਆਂਦਾ ਮਦਨੀ ਸਾਹਿਬ ਚਾਰ ਚਪੇਰੇ ਵੇਖ ਕੇ ਰੋਂਦੇ ਜੇ ਮੈਂ ਕਿਹਾ ਵਾਹ ਮਾਂ ਤੇਰਾ ਹੌਸਲਾ ਸੀ ਜੰਗਲ 'ਚ ਪੁੱਤਰ ਛੱਡ ਕੇ ਤੁਰੀ ਕਿਵੇਂ ਹੋਏਗੀ ਇਹ ਮਾਂ ਦਾ ਹੌਸਲਾ ਹੈ ਨਾ ਤਵੱਜੋ ਮੇਰੇ ਮੈਂ ਚੁੱਕਾਂ ਇੱਥੋਂ ਫੋਨ ਜਾਏ
पाक पतन वापसी वीरो अम्मा तुर गई जे ते सितारा च उथे जाना औखा उथो लियाना औखा किन्ने किलोमीटर 7 किलोमीटर होवेगा उथों आना औखा हालांकि मां पुत्रां दे मोढ़ियां ते आ रही है ते कमली वाले महबूब किवें मक्के पहुंचे होणगे जरा ध्यान करे अज कमली वाले क्या आवेगा ले माए जरा ध्यान मेरे वाल शेर फपया ते मेरे नबी नू फपया आएगा ले गल बड़ी वड्डी कर लगा है अल्लाह जानदा वे मां प्यारी मां मेरी मां मेरे नबी ने क्या आवेगा कल्या छड़ के टुर गई क्यों रुस गई मेरी मां मेनू दस जांदी कोई थां तेनू लभ लैंदा गल ईमान वाली जुमला है मेरे नबी ने कहा मां काश जिंदा हुंदी ते वेखदी तेरे पुत्र नूं अल्लाह ने कायनात दियां सरदारियां दे दित्तियां ने अल्लाह सोने आ करम कमावी मां मेरी नू जन्नत पचावी कर के रहमत उते निमाए आएंगी केड़ी एक रात दुआ करो मिलके निमाए आएंगी केड़ी रे मां मेरी ने बाग लगाया पर मशिका हानी लगाया आज पक्के अंगूरां दे गुच्छे निमाए आएंगी केड़ी रुते करा मिलके पढ़ना है मां मेरी ने बाग लगाया पढ़ो मां मेरी ने मैं तर्जमा इंज करना हुन्ना है उस बाग दा कख नी रहंदा जिदा माली हो जे अन्ना उस घर दा कख नी रहंदा जिथे कुमत होवे रन्ना जिथे मां तुर जावे उस घर दा बहार चले जांदी उस घर दी बहार चले जांदी जरा तवज्जो मेरे वल जी मैं गल समझाउण वास्ते गल कीती है इनू पल्ले बनना है मां नाल बहार है घर च अल्लाह जानदा कुरान दा वकज़ा रब्बू का अल्लाह ताबुदू इल्ला इयाहू व बिल वालिदैन एहसान मिल के पढ़ लो मां मेरी ने बाग सारिया पढ़ना ते आवाज आवे मेरे कान च मां दा नौकर बोल रहा है मिलको लोको होर कुछ नहीं मैनू ते अम्मा दी नौकरी च इज्जत मिली है बाप दी नौकरी च इज्जत मिली मिलके अल्लाह जांदा मैं दालत चोवां ते जज उठ के मिल दे जे मैं किते थाने जावां सचो मिल दे मौलवी जी मां दी शान तुसा ही सानू याद कराई कई अफसर मिलते ने कि 18 साल बाद मैं मां नूं मिलन गया एक मेजर उहदी मां ने 65,000 या 67,000 मौली मंजूर साहब भी गल सुणाउंदे हुंदे तकरीरां च मैनू भैड़े जे मैले जे कपड़ियां च पैसे कढ के दित्ते पुत्र मेरे पुत्र दे आउन दी खुशी नहीं तेरे आउन दी खुशी मैं क्यों कहिंदी 18 वरिया बाद तेरी इहने केसट सुनी ते मेरे घर आया ही मैं मक्के जाना सी रब नूं कहण उहने इत्थे ही कम करता पैसे फड़ तू जा हंज दे मंजर मैनूं वे नज़र आउंदे हंज दीआं गल्लां एक अम्मा मैनूं राती गोंदलियां वाला पिंड बड़ा मशहूर लामा मुहम्मद गोंदलवी रामा उहनां दे पिंड दे नाल पिंड शेरा कोट वलीए कामल मौलना नवाज चीमा साहब के पिंड शेरे कोट च राती मेरी तकरीर सी ते उत्थे जनाब जी मैं तकरीर च बाहर निकलिया एक गली च अम्मा 500 दा नोट लैके खलोती कहिंदी पुत मेरे घर सिर्फ पैर रख दे तू मैनू अम्मा की याद कराई मैनू अम्मा का पता ही नहीं सी कहिंदी मैं कदी माँ के बूहे ते नहीं सा गई मैं लड़ी सा किसी गल तो हुण मैनू उहदी कबर याद आउंदी है कहिंदी पुत तू चाह नहीं पीती आ 500 फर चाह पीनी राज ते निका जिहा मकान एक कमरा ते टीआर गार्डर पै ते मैं वाह मालक
ਬਾਦਸ਼ਾਹਾਂ ਨੂੰ ਵੀ ਇੰਜਦਾ ਪਿਆਰ ਨਹੀਂ ਲੱਗਦਾ ਜਿਵੇਂ ਤੂੰ ਮਾਂ ਦੇ ਨੌਕਰ ਨੂੰ ਲੈ ਦਿੱਤਾ। ਬਾਦਸ਼ਾਹਾਂ ਨੂੰ ਵੀ ਇੰਜਦਾ ਪਿਆ। ਮੈਂ ਤੇ ਇੰਜ ਕਹਿਣਾ ਹੁੰਦਾ, ਜੰਨਤ ਵਾਲੀਆਂ ਠੰਡੀਆਂ ਠੰਡੀਆਂ ਛਾਵਾਂ ਦਾ ਦੇਣ ਨਹੀਂ ਦੇ ਸਕਦਾ ਕੋਈ ਮਾਵਾਂ ਦਾ। ਮਿਲ ਕੇ ਜੰਨਤ ਵਾਲੀਆਂ ਠੰਡੀਆਂ ਠੰਡੀਆਂ ਛਾਵਾਂ ਦਾ ਦੇਣ ਨਹੀਂ ਦੇ ਸਕਦਾ। ਇਹ ਮੌਲਾ ਸਰਦਾਰ ਅਬ ਸਾਹਿਬ ਦੀ ਮੁਹੱਬਤ ਹੈ, ਹੋਰ ਕੁਝ ਨਹੀਂ। ਅੱਲਾ ਕਬੂਲ ਫਰਮਾਏ। ਜੰਨਤ ਵਾਲੀਆਂ ਠੰਡੀਆਂ ਠੰਡੀਆਂ ਛਾਵਾਂ ਦਾ ਮਿਲ ਕੇ ਪੜ੍ਹਨਾ, ਦੇਣ ਨਹੀਂ ਦੇ ਸਕਦਾ ਕੋਈ। ਇੰਜ ਨਹੀਂ ਤੁਸੀਂ ਪੜ੍ਹਨਾ, ਮੈਂ ਜ਼ਰਾ ਦਲੀਲ ਦੇ ਲਾਂ, ਕਿਵੇਂ ਨਹੀਂ ਦੇ ਸਕਦੇ? ਡਾਕਟਰ ਹਜ਼ਰਾਤ MBBS ਡਾਕਟਰ ਕੋਲ ਮੈਂ ਬੈਠਦਾ, ਮੈਨੂੰ ਕਹਿੰਦੇ ਨੇ ਮੌਲਵੀ ਤੁਸੀਂ ਮਾਂ ਦੀ ਸ਼ਾਨ ਬਿਆਨ ਕਰਦੇ, ਇੱਕ ਨੁਕਤਾ ਲੈ ਲਓ ਸਾਡੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦੇ ਨੇ ਬੰਦੇ ਦੇ ਇਨਸਾਨੀ ਜਿਸਮ ਦੇ ਅੰਦਰ ਹੱਡੀਆਂ 'ਤੇ 25% ਦਰਦ ਬਰਦਾਸ਼ਤ ਕਰਨ ਦੀ ਹਿੰਮਤ ਹੈ, 26 ਹੋ ਜਾਏ ਬੰਦਾ ਮਰ ਜਾਂਦਾ ਹੈ। ਪਰ ਮਾਂ ਉਹਨੂੰ ਕਹਿੰਦੇ ਜਿਹੜੀ 55% ਦਰਦ ਬਰਦਾਸ਼ਤ ਕਰਕੇ ਪੁੱਤਰ ਜੰਮਦੀ ਹੈ। ਕਹਿੰਦਾ 55% ਬਰਦਾਸ਼ਤ ਕਰੇ ਤੇ ਪੁੱਤਰ ਹੁੰਦਾ ਹੈ, ਨਹੀਂ ਤਾਂ ਅੱਲਾ ਨੂੰ ਪਿਆਰੀ ਹੋ ਜਾਂਦੀ। ਹਾਲਾਂ ਬੰਦੇ ਆਉਂਦੇ ਨੇ ਔਰਤ ਦੇ ਵਿੱਚ ਬੰਦੇ ਨਾਲੋਂ ਤਾਕਤ ਕੰਮ ਹੈ, ਇਹ ਮਾਂ ਦੀ ਗੱਲ ਕਰਨ ਦੇ। ਤੇ ਰੱਬ ਆਂਦਾ ਜੇ ਬੱਚੇ ਨੂੰ ਜਨਮ ਦਿੰਦੇ ਆ ਮਰ ਜਾਏ ਤੇ ਮੈਂ ਸ਼ਹੀਦਾਂ ਦਾ ਰੁਤਬਾ ਲਿਖ ਦੇਣਾ। ਹਜ਼ਰਤ ਇਮਾਮ ਅਹਿਮਦ ਕਹਿੰਦੇ ਨੇ, ਅਗਰ ਤੈਨੂੰ ਪਤਾ ਚੱਲ ਜੇ ਮਾਂ ਨੇ ਜੰਮਣ ਲੱਗਿਆਂ ਕਿੰਨੀ ਦਰਦ ਬਰਦਾਸ਼ਤ ਕੀਤੀ, ਅਗਰ ਤੈਨੂੰ ਉਸ ਦਰਦ ਦੀ ਸ਼ਿੱਦਤ ਦਾ ਪਤਾ ਚੱਲ ਜੇ ਸਾਰੀ ਜ਼ਿੰਦਗੀ ਤੂੰ ਮਾਂ ਦੇ ਕਦਮਾਂ 'ਚ ਨਾ ਉੱਠੇ। ਇਮਾਮ ਕਹਿੰਦੇ ਨੇ, ਮੈਂ ਸਾਰੀ ਜ਼ਿੰਦਗੀ ਘਰ ਦੇ ਛੱਤ 'ਤੇ ਨਹੀਂ ਗਿਆ। ਕਿਸੇ ਪੁੱਛਿਆ, ਯਾ ਇਮਾਮ ਗੱਲ ਕੇ? ਕਹਿੰਦੇ, ਮੈਨੂੰ ਡਰ ਲੱਗਦਾ ਸੀ ਕਿਤੇ ਮਾਂ ਤੋਂ ਜੋੜੇ ਉੱਚੇ ਨਾ ਹੋ ਜਾਣ, ਤੂੰ ਪੈਦਾ ਕਰਕੇ ਪੈ ਜਾਣੇ। ਅੱਜ ਕਿੰਨੇ ਬੰਦੇ ਹੱਥ ਖੜੇ ਕਰਕੇ ਦੱਸਦੇ ਨੇ, ਮੈਂ ਵੇਖਣ ਲੱਗਾ ਵੇ ਮਜਮੇ ਚ ਇਮਤਿਹਾਨ, ਤੇਰੀ ਬੇਗਮ ਦੇ ਬਿਸਤਰੇ 'ਤੇ ਕੰਬਲ ਸੋਹਣਾ ਜਾਂ ਮਾਂ ਬਾਪ ਦੇ ਬਿਸਤਰੇ 'ਤੇ ਕੰਬਲ ਸੋਹਣਾ? ਵਿਛਾਈ ਦੱਸ ਕਿਹਦੀ ਸੋਹਣੀ? ਵਿਛਾਈ ਕੋਈ ਨਹੀਂ, ਬੇਗਮ ਦੇ ਕੰਬਲ ਸੋਹਣੇ, ਬੇਗਮ ਦਾ ਕਮਰਾ ਸੋਹਣਾ, ਬੇਗਮ ਦੇ ਬਿਸਤਰੇ ਸੋਹਣੇ। ਮੈਨੂੰ ਦੱਸੋ, ਰੱਬ ਦਾ ਘਰ ਝੂਠ ਨਾ ਬੋਲਣਾ। ਆਪਣੇ ਘਰ ਜਾ ਕੇ ਵੇਖਿਆ ਜੇ ਕਿ ਬੇਗਮ ਦਾ ਬਿਸਤਰਾ ਸੋਹਣਾ ਹੀ ਜਾਂ ਜਿਹੜਾ ਵਿਛਿਆ ਮਾਂ ਦਾ ਉਹ ਸੋਹਣਾ? ਜ਼ਰਾ ਜਾ ਕੇ ਵੇਖੀ ਹਾਂ ਅੱਜ ਮੇਰੀ ਤਕਰੀਰ ਤੋਂ ਬਾਅਦ। ਕਿਤਨੇ ਬੰਦੇ ਵਾਅਦਾ ਕਰਦੇ ਨੇ, ਸਵੇਰੇ ਇਨਸ਼ਾਅੱਲਾ ਪਾਕ ਪਤਨ ਬਾਜ਼ਾਰ ਜਾਵਾਂਗੇ। ਪੇਟੀ ਨੂੰ ਨਹੀਂ ਹੱਥ ਲਾਉਣਾ, ਲੜਾਈ ਪੈ ਸਕਦੀ। ਪਾਕ ਪਤਨ ਬਾਜ਼ਾਰ ਜਾਣਾ ਅਤੇ ਅਸੀਂ ਆਪਣੀ ਮਾਂ ਅਤੇ ਅੱਬੂ ਲਈ ਨਵਾਂ ਕੰਬਲ ਲਿਆਵਾਂਗੇ ਇਨਸ਼ਾਅੱਲਾ। ਕਿੰਨੇ ਬੰਦੇ ਵਾਅਦਾ ਕਰਦੇ ਨੇ, ਕਰੋ ਹਾਂ ਜ਼ਰਾ। ਮਾਸ਼ਾਅੱਲਾ, 2, 3, 4, 5, 6, 7, 8, 9, 10, 11, 12, 13, ਕਰ ਲਓ, ਕਰ ਲਓ, ਕਰ ਲਓ, ਪਛਤਾਓਗੇ, ਵਕਤ ਲੱਭਣਾ ਨਹੀਂ ਜੇ। ਓਏ ਤੂੰ ਨਿੱਕਾ ਜਿਹਾ ਹੁੰਦਾ ਸਾ, ਮਾਂ ਨੇ ਕੰਬਲ ਕਈ ਬਦਲੇ, ਕਈ ਰੈਡੀਮੇਡ ਬਦਲੇ, ਇੱਕ ਦਾ ਰੰਗ ਸੋਹਣਾ ਨਹੀਂ ਲੱਗਾ ਤੇ ਦੂਸਰਾ ਰੰਗ ਲੈ ਆਉਂਦਾ ਹੈ। ਕਿਸ ਰੰਗ 'ਚ ਮੇਰੇ ਪੁੱਤਰ ਦਾ ਰੰਗ ਨਹੀਂ ਉੱਠਿਆ? ਆਉਂਦੀਆਂ ਨੇ ਪਰਪਲ ਕਵਰ ਨਹੀਂ ਚੰਗਾ ਨਹੀਂ, ਅੱਛਾ ਜੀ ਯੈਲੋ ਵੀ ਚੰਗਾ ਨਹੀਂ, ਅੱਛਾ ਜੀ ਹਾਏ ਹਾਏ ਹਾਏ, ਅੱਛਾ ਚਲੋ ਫਿਰ ਇਹ ਔਰੰਜ ਲੈ ਆਓ, ਨਹੀਂ ਔਰੰਜ ਵੀ ਚੰਗਾ ਨਹੀਂ, ਅੱਛਾ ਜੀ ਇਹ ਫਲਾਣਾ ਲੈ ਆਓ। ਓਏ ਮਾਵਾਂ ਤੇ ਅੱਲਾ ਜਾਂਦਾ ਕਲਰ ਵੇਖ ਕੇ ਕੰਬਲ ਲਿਆਉਣ ਕਿ ਇਹਦੇ 'ਚ ਮੇਰੇ ਲਾਲ ਦਾ ਰੰਗ ਉੱਠਣਾ ਹੈ। ਤੇ ਤੂੰ ਕੀ ਨਾਮ ਸੀ ਮੇਰੇ ਭਰਾ ਦਾ? ਕਾਰੀ ਸਹੀ ਸਾਹਿਬ, ਅੱਲਾ ਉਮਰ 'ਚ ਬਰਕਤ ਫਰਮਾਏ। ਉਹ ਜੋ ਕਲਿਆਣੇ ਦੇ ਲਾਗੂ ਆਏ ਤੇ ਵੇਖੋ ਮਾਂ ਕੌਣ ਹੈ, ਔਰ ਤੇਰੇ ਰੰਗ ਨੂੰ ਠਾਉਣ ਵਾਸਤੇ ਕੰਬਲ ਦਾ ਰੰਗ ਬਦਲਦੀ ਏ, ਪੈਸੇ ਜਾਂਦੇ ਤੇ ਜਾਣ ਨਵਾਂ ਲਿਆਉਂਦੀ ਏ। ਦੂਜੀ ਆਉਂਦੀ ਨਹੀਂ ਇਸ ਰੰਗ 'ਚ ਨਹੀਂ ਫੱਬਿਆ, ਅੱਛਾ ਮੈਂ ਸਵੇਰੇ ਦੂਜਾ ਲੈ ਆਵਾਂਗੀ, ਦੂਸਰਾ ਲੈ ਆਵਾਂਗੀ। ਤੇ ਜਿਹੜਾ ਪੁੱਤਰ ਇਹਨੇ ਮਾਂ ਨੂੰ ਬੁੱਢੀ, ਜਦੋਂ ਰੱਬ ਨੇ ਕਿਹਾ ਵੀ ਇਹ ਹੁਣ ਬਚਪਨ 'ਚ ਹੀ, ਜਦੋਂ ਤੂੰ ਬਚਪਨ 'ਚ ਸਾਂ ਉਹਨੇ ਰੰਗ ਨਾ ਰੰਗ ਮਿਲਾਏ, ਕਹਿਦੇ 'ਚ ਰੰਗ ਉੱਠੂ, ਤੇ ਤੂੰ ਵੀ ਬਾਬਾ ਤਲਾਈ ਦਾ ਰੰਗ ਮਿਲਾਇਆ। ਕਦੀ ਜਾ ਕੇ ਵੇਖੀ ਹਾਂ ਤੇਰੀ ਮਾਂ ਦੀ ਰਜ਼ਾਈ ਕਿਸ ਤਰ੍ਹਾਂ ਦੀ ਹੈ, ਤਲਾਈ ਕਿਸ ਤਰ੍ਹਾਂ ਦੀ, ਕੰਬਲ ਕਿਸ ਤਰ੍ਹਾਂ ਦਾ, ਜਾ ਕੇ ਵੇਖੂ ਹਾਂ। ਬੁੱਢਿਆਂ ਬਾਬਿਆਂ ਦੇ ਆ ਚਾਦਰਾਂ ਹੀ ਸੁੰਘ ਕੇ ਵੇਖ ਲਵੋ, ਇੱਥੇ ਪਤਾ ਲੱਗ ਜੂ ਕਿੰਨਾ ਕੁ ਤੈਨੂੰ ਪਿਆਰ। ਅਤੇ ਮਾਂ ਕਿਤੇ ਪੁੱਤਰ ਨੂੰ ਬਾਹਰ ਕਿਤੇ ਨੱਕ ਲੱਗਾ ਹੁੰਦਾ ਸੀ ਅਤੇ ਕਿਸੇ ਵੱਲ ਨਹੀਂ ਸੀ ਵੇਂਦੀ, ਆਪਣਾ ਹੀ ਸਾਫਾ ਫੜ ਕੇ ਇਨਸਾਫ ਕਰ ਦਿੰਦੀ ਸੀ। ਅਤੇ ਤੈਨੂੰ ਹੁਣ, ਤੈਨੂੰ ਉਹਦੀ ਥੁੱਕ ਤੋਂ ਵੀ ਨਫ਼ਰਤ ਹੈ,
ਤੈਨੂੰ ਉਹਦੀ ਮੰਜੀ ਤੋਂ ਵੀ ਨਫ਼ਰਤ ਹੈ, ਉੱਥੇ ਬਾਹਰ ਡਿਊਟੀ 'ਚ ਡਾਈ ਹੁੰਦੀ। ਅੱਲਾ ਜਾਣਦਾ ਗਰਮੀਆਂ ਮੁਹੰਮਦ ਬਖਸ਼ ਨੇ ਲਿਖਿਆ, ਜਿਉਂ ਜਿਉਂ ਬਾਬਾ ਬੁੱਢਾ ਹੋਵੇ ਨੌਕਰ ਸਾਰੇ ਘਰ ਦਾ। ਵੇਖ ਲਓ ਤੁਸੀਂ ਘਰਾਂ ਦੇ ਕਾਰ ਟੱਬਰਾਂ ਦੇ ਟੱਬਰ ਵਿਗੜੇ ਪਏ। ਕਿੰਨੇ ਬੰਦੇ ਵਾਅਦਾ ਕਰਦੇ ਨੇ ਕਿ ਇਨਸ਼ਾਅੱਲਾ ਸਵੇਰੇ ਨਵਾਂ ਕੰਬਲ ਆਏਗਾ, ਕਰੋ ਹੱਥ ਖੜੇ, ਮੈਨੂੰ ਪਤਾ ਲੱਗਿਆ। ਅੱਛਾ ਚਲੋ ਇੱਥੇ ਇੱਕ ਗੱਲ ਕਰਨ ਲੱਗਾ, ਬੁੱਢੀ ਮਾਂ ਦੇ ਜਿਸਮ 'ਤੇ ਵੱਟ ਪੈਣ, ਕਮਜ਼ੋਰ ਜਿਸਮ ਏ, ਜਦੋਂ ਪੋਲੇ ਜੇ ਕੰਬਲ 'ਚ ਮਾਂ ਲੇਟੀ ਹੋਵੇ, ਜਿਹੜੀ ਦੁਆ ਉਸ ਵੇਲੇ ਨਿਕਲਣੀ, ਸੱਤੇ ਅਸਮਾਨ ਚੀਰ ਕੇ ਲੰਘ ਜਾਣੇ। ਅੱਲਾ ਜਾਣਦਾ ਕਿਆ ਮੰਦਰ, ਜਦੋਂ ਮਾਂ ਪੋਲੇ ਜੇ ਕੰਬਲ 'ਚ ਵੀਰੋ ਪਈ ਹੋਵੇ, ਦਲੀਲ ਦੇਣ ਲੱਗਾ ਧਿਆਨ ਮੇਰੇ ਵੱਲ, ਇੱਥੇ ਰਨ ਬਿਮਾਰ ਹੋਵੇ ਰਾਤ ਹੀ ਗੱਡੀ ਪਾ ਕੇ ਲੈ ਜਾਣਾ, ਅਗਰ ਵੀਰਾ ਮਾਂ ਬਿਮਾਰ ਹੋਵੇ ਖਾਨਾ ਸਿਰ ਬਣ ਕੇ ਪਈ ਰਹੋ, ਸਿਆਪਾ ਪਾਇਆ ਨੀਂਦਾਂ ਹਰਾਮ ਕੀਤੀਆਂ, ਡਿਸਪਰੀਨ ਖਾ ਲਾ, ਸੁਬਹਾ ਤੈਨੂੰ ਲੈ ਜਾਵਾਂਗਾ। ਪਰ ਜੇ ਬੇਗਮ ਬਿਮਾਰ ਹੋਵੇ ਉਸੇ ਵੇਲੇ ਗੱਡੀ ਕੱਢਦਾ ਅਤੇ ਲੈ ਜਾਣਾ ਧਿਆਨ ਮੇਰੇ ਵੱਲ, ਜੇ ਮਾਂ ਬਿਮਾਰ ਹੋਵੇ ਉਹਨਾਂ ਸਿਰ ਬਣ ਕੇ ਲੈ ਜਾਓ। ਵੀਰਾ ਨਿੱਕਾ ਜਿਹਾ ਉਹਨਾਂ ਸਾ 17 SP 'ਚ ਡਾਕਟਰ ਜਵਾਬ ਦਿੱਤਾ, ਵਕੁਰ ਰੱਬੇ ਰਹਿਮ ਹੁਮਾ ਕਮਾ ਰੱਬਾ ਯਾਨੀ ਨਿੱਕਾ ਜਿਹਾ ਉਹਨਾਂ ਸਾ ਡਾਕਟਰ ਨੇ ਜਵਾਬ ਦਿੱਤਾ, ਬੀਬੀ ਮੈਨੂੰ ਸ਼ਹਿਰ ਲੈ ਜਾਓ। ਮਾਂ ਨੇ ਨਾ ਧੁੱਪ ਵੇਖੀ ਨਾ ਛਾਂ ਵੇਖੀ, ਕਾਰੀ ਅੱਬੀ ਬੁੱਲਾ ਮੈਨੂੰ ਕਹਿੰਦੇ ਸਨ, ਮਾਂ ਦੀ ਸ਼ਾਨ ਪਹਿਲੇ ਜਲਸੇ 'ਤੇ ਸੁਣਾਓ। ਮੈਨੂੰ ਕਿਹਾ ਸੀ ਇਕੱਲਿਆਂ ਸੱਦੀ, ਫਿਰ ਬੋਲਣ ਦੀ ਚੱਸ ਆਏਗੀ, ਮੈਨੂੰ ਫਿਕਰ ਨਹੀਂ ਆਉਣੀ ਕਿਸੇ ਦੀ ਅਤੇ ਉਹਨੂੰ ਫਿਕਰ ਨਹੀਂ ਆਉਣੀ ਮੇਰੀ। ਵੀਰੋ ਮੈਂ ਹੁਣ ਅੱਜ ਵੀਰਾ ਕਿੱਡੇ ਦਰਦ ਨਾਲ ਤੇਰੇ ਸਾਹਮਣੇ ਮੰਦਰ ਰੱਖਿਆ ਹੈ, ਹੋ ਸਕਦਾ ਮੈਂ ਲਾਹੌਰ ਤੋਂ ਲੈ ਕੇ ਪਾਕ ਪਤਨ ਤੱਕ ਇੰਜ ਦੇ ਦਰਦ ਵਾਲੀ ਤਕਰੀਰ ਨਾ ਕੀਤੀ ਹੋਏ ਜਿਹੜੀ ਤੇਰੇ ਅੱਜ ਪਿੰਡ ਦੇ ਅੰਦਰ ਅੱਲਾ ਕਰਾ ਦਿੱਤੀ। ਵੀਰਾ ਮੰਦਰ ਤੇਰੇ ਸਾਹਮਣੇ ਰੱਖਣ ਲੱਗਾ ਹੈ, ਪੱਲੇ ਬਣ। ਡਾਕਟਰ ਜਵਾਬ ਦਿੱਤਾ, ਮਾਂ ਨੇ ਨਾ ਧੁੱਪ ਵੇਖੀ ਨਾ ਛਾਂ ਵੇਖੀ, ਨਾ ਦਿਨ ਵੇਖਿਆ ਨਾ ਰਾਤ ਵੇਖੀ, ਨਾ ਮੀਰੀ ਵੇਖੀ ਨਾ ਗਰੀਬੀ ਵੇਖੀ, ਇੱਥੋਂ ਜਵਾਬ ਮਿਲਿਆ ਮਾਂ ਪਾਕ ਪਤਨ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਸਾਹੀਵਾਲ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਵੀਰਾ ਨਾ ਜੀ ਕਾੜੇ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ। ਇਹ ਡਾਕਟਰ ਰਿਆਜ਼ ਸਾਹਿਬ ਦਾ ਪੋਤਰਾ ਬਿਮਾਰ ਸੀ, ਮੈਂ ਹਸਪਤਾਲ ਗਿਆ, ਅੱਲਾ ਜਾਣਦਾ ਵੇ ਸਾਰਾ ਟੱਬਰ ਹੀ ਕਹਿਲ ਹੋਵੇ, ਮੈਨੂੰ ਉੱਥੇ ਵੀ ਇਹ ਮੰਦਰ ਯਾਦ ਆਇਆ, ਅਜੇ ਪੁੱਤਰੇ ਨਾ ਕਮਾਈ ਨਹੀਂ ਖਾਧੀ, ਅਤੇ ਵੇ ਕਿੱਥੋਂ ਚੱਲ ਕੇ ਤੇਰੇ ਪਤੇ ਲੈਣ ਆ ਰਹੇ ਨੇ, ਕਿੱਥੋਂ ਚੱਲ ਕੇ ਤੇਰਾ ਦਾਦਾ ਮਗਰ ਆਇਆ ਹੈ। ਇਹ ਗੱਲ ਬੜੀ ਵੱਡੀ ਕਰਨ ਲੱਗਾ ਹੈ, ਉੱਥੋਂ ਜਵਾਬ ਮਿਲਿਆ ਪੱਤੋ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਲਾਹੌਰ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਸ਼ਦਰੇ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਜਨਾਹ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਇਤਫਾਕ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਜਰਨਲ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਫਾਤਮਾ ਮੈਮੋਰੀਅਲ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਗੁਲਾਬ ਦੇਵੀ ਲੈ ਜਾਂਦੀ ਹੈ, ਉੱਥੋਂ ਜਵਾਬ ਮਿਲਿਆ ਲਾਹੌਰ ਦੇ ਚਿਲਡਰਨ ਹਸਪਤਾਲ ਲੈ ਜਾਂਦੀ ਹੈ। ਆਉਂਦੀ ਹੈ ਡਾਕਟਰ ਸਾਹਿਬ ਮੇਰਾ ਮਕਾਨ ਵੀ ਵਿਕ ਜੇ, ਮੇਰਾ ਪੁੱਤਰ ਬਾਜੇ, ਆ ਮੇਰੀਆਂ ਡੰਡੀਆਂ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੀਆਂ ਕੈਠੀਆਂ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੇ ਕੜੇ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੇ ਬ੍ਰੈਸਲੈਟ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੀਆਂ ਗੜੀਆਂ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੀਆਂ ਬੂਰੀਆਂ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ, ਆ ਮੇਰੇ ਮੁਰੱਬੇ ਵੀ ਵਿਕ ਜਾਣ, ਪਰ ਮੇਰਾ ਪੁੱਤਰ ਬਾਜੇ। ਡਾਕਟਰ ਨੇ ਹਿੰਜੂ ਖੇਰ ਦਿੱਤੀਆਂ ਨੇ, ਬੀਬੀ ਅੱਲਾ ਵੱਲ ਧਿਆਨ ਕਰ ਲਓ। ਕਹਿੰਦੀ ਰੱਬਾ ਮੈਂ ਨੰਗ ਫਕੀਰ ਹੋ ਗਈ, ਅਜੇ ਮਾਂ ਨੇ ਤੇਰੀਆਂ ਕਮਾਈਆਂ ਨਹੀਂ ਖਾਧੀਆਂ, ਅਜੇ ਮਾਂ ਨੇ ਤੇਰੇ ਬਾਗ ਨਹੀਂ ਵੇਖੇ। ਆਂਦੀ ਡਾਕਟਰ ਸਾਹਿਬ ਮੇਰਾ ਮਕਾਨ ਵੀ ਵਿਕ ਜੇ, ਮੇਰਾ ਪੁੱਤਰ ਬਾਜੇ। ਡਾਕਟਰ ਨੇ ਹਿੰਜੂ ਘੇਰ ਦਿੱਤੀਆਂ ਨੇ, ਬੀਬੀ ਅੱਲਾ ਵੱਲ ਧਿਆਨ ਕਰ ਲਓ। ਇਹਨੂੰ ਮਾਂ ਕਹਿੰਦੇ, ਆਂਦੀ ਰੱਬਾ ਇਹਦੇ ਥਾਂ ਮੈਨੂੰ ਮਾਰ ਲਓ, ਪਰ ਮੇਰਾ ਪੁੱਤਰ ਬਾਜੇ। ਲੇਡੀ ਵਲਿੰਗਟਨ ਹਸਪਤਾਲ ਮੈਂ ਗਿਆ, ਇੱਕ ਨਰਸ ਮੈਨੂੰ ਕਹਿੰਦੀ, ਮਦਨੀ ਸਾਹਿਬ ਆਪ ਮਦਰ ਕੀ ਸ਼ਾਨ ਬਿਆਨ ਕਰਤੇ। ਮੈਂ ਕਿਹਾ ਜੀ, ਕਹਤੀ ਹੈ ਇੱਥੇ ਮਾਵਾਂ ਆਉਂਦੀਆਂ ਨੇ ਜਦੋਂ ਬੱਚੇ ਪੈਦਾ ਹੋਣ ਵਾਲੇ ਹੋਣ, ਅਤੇ ਅਸੀਂ ਉਹਦੇ ਬੰਦੇ ਨੂੰ ਪੁੱਛਦੇ ਤੈਨੂੰ ਬੀਵੀ ਚਾਹੀਦੀ ਜਾਂ ਬੱਚਾ ਚਾਹੀਦਾ, ਇੱਕ ਚੀਜ਼ ਬਚਣੀ ਹੈ। ਉਹ ਲਿਖ ਦਿੰਦਾ ਮੈਨੂੰ ਬੀਵੀ ਚਾਹੀਦੀ, ਬੱਚਾ ਲਾ ਹੋਰ ਦੇ ਦੂ। ਅਤੇ ਮੈਂ ਰੋਣ ਲੱਗ ਪਿਆ, ਕਹਿੰਦੀ ਕਿਉਂ ਰੋਏ ਜੇ? ਮੈਂ ਕਿਹਾ ਕਮਲੀ ਹੋਈ ਹੈ ਭੈਣੇ, ਜਾਂ ਕਦੀ ਬੈੱਡ ਕੋਲ ਮਾਂ ਕੋਲ ਖਾਵੀਂ, ਤੈਨੂੰ ਬੱਚਾ ਚਾਹੀਦਾ ਜਾਂ ਜਾਨ ਚਾਹੀਦੀ? ਮਾਂ ਕਰੋੜ ਵਾਰਾਂ ਲਿਖ ਕੇ ਦੇਵੇ, ਇਹਦੇ ਥਾਂ ਮੈਨੂੰ ਮਾਰ ਲਾ, ਪਰ ਮੇਰਾ ਪੁੱਤਰ ਬਚ।
ਹਦੀ ਜਾਵੀ ਮੈਂ ਕਿਹਾ ਉਹਦੇ ਬੈਡ ਕੋਲ ਉਹਦੇ ਕੋਲ ਖਾਵੀ ਬਹੁਤ ਯਾਦ ਆਤੀ ਹੈ ਮਾਂ ਮਿਲ ਕੇ ਬਹੁਤ ਯਾਦ ਆਤੀ ਹੈ ਮਾਂ ਮੈਂ ਹੂੰ ਕੌਣ ਮੁਝਕੋ ਬਤਾਇਆ ਥਾ ਮਾਂ ਨੇ ਇਸ ਲਈ ਮੈਂ ਕਿਆ ਕਰਨਾ ਹੈ ਅੱਲਾ ਜਾਂਦਾ ਜੰਨਤ ਵਾਲੀਆਂ ਠੰਡੀਆਂ ਠੰਡੀਆਂ ਛਾਵਾਂ ਦਾ ਦੇਣ ਨਹੀਂ ਦੇ ਸਕਦਾ ਕੋਈ ਮਾਵਾਂ ਦਾ ਮਿਲ ਕੇ ਦੇਣ ਨਹੀਂ ਦੇ ਸਕਦਾ ਕੋਈ ਬੇਦ ਵੀ ਜੇ ਮਾਂ ਦੇ ਕੀਤੀ ਕੁਝ ਨਹੀਂ ਰਹਿਣਾ ਪੱਲੇ ਜੰਨਤ ਰੱਬ ਨੇ ਰੱਖ ਦਿੱਤੀ ਏ ਮਾਂ ਦੇ ਪੈਰਾਂ ਥੱਲੇ ਤੇਰਾ ਧਿਆਨ ਕਰੀਏ ਲਫ਼ਜ਼ ਸਾਰਾ ਜਗ ਨਬੀਆਂ ਦੀਆਂ ਤਾਬਿਆਦਾਰੀਆਂ ਕਰਦਾ ਹੈ ਲੋਰੀ ਵੀ ਨਬੀਆਂ ਦੀ ਤਾਬਿਆਦਾਰੀ ਕਰਦੇ ਹਾਫਜ਼ਾਬਾਦੀ ਵੀ ਨਬੀਆਂ ਦੀ ਤਾਬਿਆਦਾਰੀ ਕਰਦੇ ਫੈਸਲਾਬਾਦੀ ਵੀ ਨਬੀਆਂ ਦੀ ਤਾਬਿਆਦਾਰੀ ਕਰਦੇ ਉਲਮਾਏ ਕਰਾਮ ਵੀ ਨਬੀਆਂ ਦੀ ਤਾਬਿਆਦਾਰੀ ਕਰਦੇ ਸਾਰਾ ਜਗ ਨਬੀਆਂ ਰਸੂਲਾਂ ਦੀਆਂ ਤਾਬਿਆਦਾਰੀਆਂ ਕਰਦਾ ਹੈ ਮਗਰ ਮਾਂ ਇੱਕ ਐਸੀ ਹਸਤੀ ਦਾ ਨਾਂ ਜਿਨ੍ਹਾਂ ਦੀਆਂ ਨਬੀਆਂ ਵੀ ਤਾਬਿਆਦਾਰੀਆਂ ਕੀਤੀਆਂ ਨੇ ਅਮਲੀ ਵਾਲੇ ਸੋਹਣੇ ਮਹਬੂਬ ਰੱਬ ਦੇ ਇੱਜ਼ਤ ਮਾਂ ਦੇ ਕਰਕੇ ਵਖਾ ਦਿੱਤੀ ਆਉਂਦੀ ਦਾਈ ਹਾਲੀ ਮਨ ਵੇਖ ਕੇ ਕਮਲੀ ਵਾਲੇ ਨੇ ਕਮਲੀ ਵਿਛਾ ਦਿੱਤੀ ਯਾਰਾਂ ਅਰਜ਼ ਕੀਤੀ ਸੋਹਣਿਆ ਕੌਣ ਸੀ ਉਹ ਜਿਹਨੂੰ ਕਮਲੀ ਤੇ ਤੁਸਾਂ ਨੇ ਜਗ੍ਹਾ ਦਿੱਤੀ ਮੇਰੇ ਸੋਹਣੇ ਨਬੀ ਫਰਮਾ ਦਿੱਤਾ ਇਹਦੇ ਸੀਨੇ 'ਚੋਂ ਮੌਲਾ ਗਜ਼ਾ ਦਿੱਤੀ ਤੇਰੇ ਕੰਬਲ ਦਾ ਮੁੱਲ 5,000 ਤੇਰੀ ਪੀਰਾ ਬੈੱਡ ਸ਼ੀਟ ਦਾ ਮੁੱਲ 3,000 ਤੇਰੀ ਮੇਰੀ ਬੈੱਡ ਸ਼ੀਟ ਦਾ ਜ਼ਿਕਰ ਮੁਲਤਾਨ ਦੀਆਂ ਖੱਡੀਆਂ 'ਤੇ ਤੇਰੀ ਮੇਰੀ ਚਾਦਰ ਦਾ ਜ਼ਿਕਰ ਕਮਾਲੀਏ ਦੀਆਂ ਖੱਡੀਆਂ 'ਤੇ ਤੇਰੀ ਮੇਰੀ ਚਾਦਰ ਦਾ ਜ਼ਿਕਰ ਲੈਲਪੁਰ ਦੀਆਂ ਖੱਡੀਆਂ 'ਤੇ ਪਰ ਜਿਹੜੀ ਚਾਦਰ ਮੁਸਤਫਾ ਨੇ ਵਛਾਈ ਉਹਦਾ ਜ਼ਿਕਰ ਪਾਕ ਕੁਰਾਨ ਅੰਦਰ ਤੇਰੀ ਮੇਰੀ ਚਾਦਰ ਦਾ ਜ਼ਿਕਰ ਮੁਲਤਾਨ 'ਚ ਆਉਣਾ ਹੈ ਕਮਾਲੀਏ 'ਚ ਤੇ ਮੇਰੀ ਚਾਦਰ ਲੋਈ 10,000 ਦੀ ਵੂਲ ਹੋਏਗੀ ਕਿਸੇ ਦੀ 3,000 ਦੀ ਕਿਸੇ ਦੀ 2,000 ਦੀ ਪਰ ਮੇਰੇ ਨਬੀ ਨੇ ਚਾਦਰ ਜਿਹੜੀ ਵਿਛਾਈ ਉਹਦਾ ਮੁੱਲ ਹੀ ਕੋਈ ਨਹੀਂ ਅਸੀਂ ਜਿਹੜੀ ਵਿਛਾਉਂਦੇ ਉਹਦਾ ਮੁੱਲ ਤੇ ਜੋ ਮੇਰੇ ਵੱਲ ਉਹ ਚੱਲਿਆ ਤੂੰ ਤੇ ਉੱਥੇ ਤੱਕ ਪਹੁੰਚ ਨਹੀਂ ਸਕਦਾ ਜਿੱਥੇ ਮੇਰਾ ਮੁਹੰਮਦ ਪਹੁੰਚਿਆ ਆਇਆ ਸੱਲੱਲਾਹੁ ਮੇਰੇ ਨਬੀ ਨੇ ਦੁੱਧ ਵਾਲੀ ਮਾਂ ਦੇ ਥੱਲੇ ਕਿਉਂ ਪਰਮਾਂਦੇ ਨੇ ਅਸਲਾ ਨਾਲ ਜਿਹਨੇ ਕੀ ਕਰੀਏ ਤੇ ਉਹ ਨਸਲਾਂ ਤੱਕ ਨਹੀਂ ਭੁੱਲਦੇ ਨੇਕੀ ਕਰੀਏ ਤੇ ਉਹ ਪੁੱਠੀਆਂ ਚਾਲਾਂ ਚਲੀ ਦੇ ਹਲੀਮਾ ਨੇ ਦੁੱਧ ਪਿਆਇਆ ਸੀ ਨਸਲੀ ਨੂੰ ਤੇ ਅੱਲਾ ਨੇ ਕਿਹਾ ਤੈਨੂੰ ਦੁੱਧ ਪਿਆਉਣ ਦੀ ਚੱਸ ਆਏਗੀ ਇਹਨੂੰ ਲੋਰੀ ਦਿੱਤੀ ਦੀ ਫਿਰ ਮੇਰੇ ਮੁਹੰਮਦ ਨੂੰ ਚਾਦਰ ਵਿਛਾਉਣ ਦੀ ਚੱਸ ਆਏਗੀ ਅੱਲਾ ਇਹ ਤੇਰੇ ਹੱਕ ਪਛਾਣੇਗਾ ਇਹ ਤੇਰੇ ਹੱਕ ਪਛਾਣੇਗਾ ਨਾਲੇ ਚਾਰ ਗਾ ਤੇਰੀਆਂ ਬੱਕਰੀਆਂ ਨੀ ਇਸ ਨੂੰ ਤੇ ਇੱਕ ਦਿਨ ਆਲਮ ਦਾ ਸਰਦਾਰ ਬਣਾਇਆ ਜਾਣਾ ਈ ਅੱਲਾ ਜਾਣਦਾ ਜਦੋਂ ਹਜ਼ੂਰ ਨੇ ਕਮਲੀ ਵਿਛਾਈ ਹੋਏਗੀ ਇੱਥੇ ਵੀ ਇੱਕ ਤਰਜਮਾ ਕਰਨਾ ਹੈ ਮਾਂ ਨੇ ਨਿੱਕੇ ਹੁੰਦਿਆਂ ਕਿਹਾ ਸੀ ਕਹਿੰਦੀ ਹੈ ਸੋਹਣੀਆਂ ਚਾਲਾਂ ਜਦੋਂ ਸ਼ੱਕੇ ਸਰਾ ਸਦਰ ਹੋਈ ਨਾ ਅਤੇ ਬੀਬੀਆਂ ਡਰਾਤਾ ਨਹੀਂ ਛੁਰਾ ਵੱਜਾ ਹੀ ਅਤੇ ਆਲਮ ਨਸ਼ਰਾ ਦਾ ਸੀਨਾ ਬਣ ਗਿਆ ਮਾਂ ਡਰ ਗਈ ਵੀ ਮੈਂ ਨਹੀਂ ਐਡੀ ਸੋਹਣੀ ਮਾਨਤ ਦੇ ਸਕਦੀ ਪੁੱਤਰ ਬਾਹਰ ਨਹੀਂ ਜਾਣਾ ਆਉਂਦੀ ਹੈ ਸੋਹਣੀਆਂ ਚਾਲਾਂ ਵਾਲਿਆ
जरा होले कदम टकाया कर, आखे डल मेरी गोदी अंदर, तू बार न खेडन जाया कर। तेन सारे लाड लडावांगी, तेरे सारे नाज उठावांगी, तेनू अपना पुत्र बनावांगी, तेनू बोलियां खूब सिखावांगी, तेनू मक्के तोड़ पचावांगी। मेरे नबी आंदे नहीं, फिर आंदी है पुत्र मैं तेनू मिलन नो आवांगी। मेरा नबी आंदा है अम्मा जे तू मेनू मिलन नो आवेंगी, मैं कमली तोड़ वछावांगा। मौलाना मदनी साहब अल्लाह मेरे उलमान की उम्र च बरकत फरमाया। गल बड़ी वड्डी है, पेश करना चाह रहा सौ, मिल के पढ़ना जरा सुरूर आ जाएगा। हजूर दी मां ने जदों वेख्या कमली बिछी है, इत्थे भी तर्जमान दी है, मैं को जी जदों हजूर ने मां नू वेख्या, मां दी अख बचड़े ते पई, कहंदी अम्मा को जी ओ मेरा बचड़ा सोना, ते मैं सोने नू लोरी दलाई, सदके जावा वे मेरा बचड़ा मुहम्मदी, ते जिले दुद्ध दी लाजी नबाई। कमली वाले महबूब दी मां ने वेख्या, कलमा भी पढ़ लिया। जरा तवज्जो मेरे वल, बड़ी कीमती गल समझाउन लगा है। जेड़े वेले हजूर ने कमली विछाई, मैं तुहानू अज किन्नी वार कह चुके हैं, बोलो उस कमली की शान नू पहुँच सकदे जे? किन्ने बंदे वादा करदे ने, इस साल दे विच विच आलू चुक के बेगम नालों सोहना कमरा मां दा बनाउणा। नहीं तो मैं लगा जी कहना आलू 20 रुपये किलो रहने। हाँ बोल पवो, पहले हाथ चुक लो, जल्दी कर लो, जे तो सजाओगे तो रब 100 भी कर सकता है। हाँ करो करो, हथ खड़े करो, माशाल्लाह माशाल्लाह, गल तो बन गई है ना, माशाल्लाह माशाल्लाह। इंशाल्लाह मैनू पता लगेगा पाक पतन च मावां नू कंबल भी सोहने लभणगे, ते रज़ाइयां भी सोहणियां लभणगियां। बेटा बैठ जा, हाँ बेटा बैठ जा, भी गुफ्तगू सुन, भी ध्यान ना मजमे चेंज कराया करो, बैठ जा करो, गल सुनिया करो। अल्लाह तवज्जो, मैं गल बड़ी सुनने वाली है। अल्लाह जानदा वे मिनट 15 रह गए ने, मैं इंशाल्लाह 11 बजे दुआ करा देनी है। इजाजत चाहवांगा मुसलमानों, इमाम लंबी आधा कलमा पढ़ने वाले हो, बड़ी कीमती गल पेश करना चाह रहे हैं। हमें गल्लां ना करिया कर, हमें शिकवे ना करिया कर, कि ना मापियां दे गले करना वे, मापे ते पुत्रां नू पालन दे बुके, मापे ते पुत्रां नू जवान करन दे बुके हुंदे ने। कदमा सियाफिया तू ही कोई मजमून लिख दे मावां दे उत्ते, ते तेनू ही अल्लाह जजा देवेगा। कल मेरे नाल एक कैंपीए बैठा
ਸੀ ਜ਼ੁਲਫਕਾਰ ਭੱਟ ਗੁਜਰਾਂਵਾਲੇ ਦਾ। ਮਗਰਬ ਵਾਲੇ ਇੱਕ ਮਦਰਸੇ ਦਾ ਮੈਂ ਇਫਤਤਾਹ ਕੀਤਾ, ਫਿਰ ਮੈਂ ਇੱਕ ਜਲਸਾ ਕੀਤਾ, ਫਿਰ ਤਿੰਨ ਜਲਸੇ ਕਰਕੇ ਅੱਜ ਮੈਂ ਜ਼ੋਰ ਵਾਲੇ ਜਲਸਾ ਕੀਤਾ ਸ਼ੇਖੂਪੁਰੇ, ਫਿਰ ਮੈਂ ਇੱਥੇ ਪਹੁੰਚਿਆ। ਹੁਣ ਮੈਂ ਸਾਦਕਾਬਾਦ ਦਾ ਰਾਤੋ ਰਾਤ ਸਫ਼ਰ ਕਰਨਾ ਏ। ਗੱਲ ਕੀ ਹੈ, ਮੈਂ ਦਿਨ ਰਾਤ ਮਿਸ਼ਨ ਬਣਾਇਆ ਏ ਮੌਲਾ ਸਰਦਾਰ ਆਬ ਸਾਹਿਬ। ਮੈਂ ਤਕਰੀਰਾਂ ਨੂੰ ਅਗਰ ਦੁਨੀਆ ਦੇ ਅੰਦਰ ਪੇਸ਼ਾ ਸਮਝ ਕੇ ਤਕਰੀਰ ਕਰਾਂ, ਕੰਮ ਸਮਝ ਕੇ ਕਰਾਂ ਕਿ ਮੈਨੂੰ ਮਾਲ ਲੱਭੇ, ਅਤੇ ਮੈਂ ਇੱਕ ਦਿਨ ਵੀ ਨਾ ਆਵਾਂ। ਅੱਲਾ ਨੇ ਮੈਨੂੰ ਇੰਨਾ ਨਵਾਜ਼ਿਆ ਕਿ ਮੈਂ ਬਹਿ ਕੇ ਖਾਵਾਂ ਅਤੇ ਮੁੱਕ ਨਹੀਂ ਸਕਦਾ। ਸਿਰਫ਼ ਇਹ ਜਿਹੜਾ ਮੈਂ ਪੰਜ ਪੰਜ ਦੋ ਦੋ ਚਾਰ ਚਾਰ ਘੰਟੇ ਬੋਲਣਾ ਹੈ, ਇਸ ਵਾਸਤੇ ਬੋਲਣਾ ਹੈ, ਇੱਕ ਮਾਂ ਦੇ ਉੱਤੇ ਸੋਹਣਾ ਕੰਬਲ ਆ ਗਿਆ, ਇੱਕ ਬੱਚਾ ਮਦਰਸੇ ਦਾਖਲ ਹੋ ਗਿਆ, ਇੱਕ ਨੂੰ ਆਪਣੀ ਆਖਰਤ ਯਾਦ ਆ ਗਏ, ਅਤੇ ਮੇਰੀ ਜ਼ਿੰਦਗੀ ਦਾ ਬੇੜਾ ਪਾਰ ਹੋ ਜਾਏਗਾ। ਅੱਲਾ ਜਾਣਦਾ, ਬੱਸਾਂ 'ਚ ਮੈਨੂੰ ਫੋਨ ਆਉਂਦੇ ਨੇ, ਮੌਲਵੀ ਜੀ ਅਸੀਂ ਸਟਾਪ ਭੁੱਲ ਗਏ, ਤੁਹਾਡੀ ਤਕਰੀਰ ਸੁਣਦੇ ਹਾਂ। ਬੱਸਾਂ 'ਚੋਂ ਮੈਨੂੰ ਫੋਨ ਆਉਂਦੇ ਅਕਸਰ, ਬੱਸਾਂ 'ਚੋਂ ਡਰਾਈਵਰ ਕਲਿੰਡਰ, ਇੱਕ ਡਰਾਈਵਰ ਮੈਨੂੰ ਕਹਿੰਦਾ ਮੌਲਵੀ ਜੀ ਅੱਲਾ ਨੇ ਮੇਰੀ ਗਰੀਬੀ ਮੁਕਾਤੀ। ਮੈਂ ਹਾਂ ਕਿਵੇਂ? ਕਹਿੰਦਾ ਜਿਹੜੀ ਸਵਾਰੀ ਉਤਰਦੀ ਹੈ, ਕਹਿੰਦੀ ਆ ਤਵਾ ਦੇ ਦੇ ਭਾਵੇਂ ਜ਼ਹਿਰ ਲੈ ਲਾ। ਕਹਿੰਦਾ ਰੋਜ਼ ਮੇਰੀ ਦੋ ਦੋ ਹਜ਼ਾਰ ਦੀ ਦਿਹਾੜੀ ਲੱਗਦੀ, ਕੋਈ 500 ਦੇ ਜਾਂਦਾ, ਕੋਈ 300, ਅਤੇ ਮੈਂ ਵੀ 5-6 ਤਵੇ ਇਕੱਠੇ ਹੀ ਰੱਖਦਾ ਵੀ ਜਿਹੜੀ ਉਤਰਨ ਲੱਗੇ ਲਿਆ ਵੀ ਲਿਆਓ ਬਈ। ਕਹਿੰਦਾ ਮੇਰੀ ਮੌਲਵੀ ਜੀ ਤੁਹਾਨੂੰ ਤਾਂ ਤਕਰੀਰ 'ਚ ਕਿਤੇ ਕਿਤੇ ਲੱਭਣਾ, ਤਾਂ ਮੈਨੂੰ ਰੋਜ਼ ਲੱਭਦਾ ਆ। ਵੇਖੋ ਉਹ ਸੱਜਣਾ, ਤੁਹਾਨੂੰ ਗੱਲ ਤਦ ਸੁਣਾਈਏ, ਉਹ ਜੇ ਕੋਈ ਮਾਂ ਵਾਲੀ ਤਕਰੀਰ ਗੱਡੀ 'ਚ ਲਾ ਦੇ ਉਹਨੂੰ 2000 ਲੱਭਦਾ ਹੈ, ਅਤੇ ਜੇ ਕੋਈ ਪੈਰ ਫੜ ਲੈ, ਜੇ ਕੋਈ ਮੌਲਾਨਾ ਮਸੂਦ ਆਲਮ ਸਾਹਿਬ ਜਾਮੀਆ ਸਲਫੀਆ ਦੇ ਸ਼ੈਖੁਲ ਹਦੀਸ ਅਤੇ ਵਲੀਏ ਕਾਮਲ, ਅਤੇ ਬਾਪ ਵੀ ਵਲੀ ਅਤੇ ਪੁੱਤਰ ਵੀ ਵਲੀ, ਮੌਲਾਨਾ ਯਾਹਿਆ ਨਾ ਜੀ ਸ਼ਰਕਪੁਰੀ ਰਹਿਮਤੁੱਲਾ ਅਲੈਹ ਦੇ ਪੁੱਤਰ, ਉਹ ਕਹਿੰਦੇ ਸਾਂਗਲਿਓਂ ਬਹਿ ਗਏ ਅਸੀਂ ਗੱਡੀ 'ਚ, ਅਤੇ ਬੱਸ 'ਚ ਮਦਨੀ ਦੀ ਤਕਰੀਰ ਲੱਗੀ। ਅਸੀਂ ਸੋਚੀਏ ਖਰੇ ਕਿਹੜਾ ਮੌਲਵੀ ਹੈ? ਕਹਿੰਦੇ ਜਦੋਂ ਇਹਨਾਂ ਕਿਹਾ ਨਾ ਅੱਜ ਮੈਨੂੰ ਸ਼ੈਖੁਲ ਕੁਰਾਨ ਨਜ਼ਰ ਨਹੀਂ ਆਉਂਦੇ, ਅੱਜ ਆਫ ਅਬਦੁੱਲਾ। ਕਹਿੰਦੇ ਉਦੋਂ ਸਮਝ ਲਈ ਵੀ ਮਦਨੀ, ਕਹਿੰਦੇ ਸਾਰੀ ਬੱਸ ਪਈ ਰੋਵੇ, ਅਸੀਂ ਵੀ ਰੋਵੇ, ਮੌਲਵੀ ਵੀ ਸ਼ੈਖੁਲ ਦੀਸ ਵੀ। ਗੱਲ ਕੀ ਮਕਸਦ ਹੈ? ਉਹ ਸੱਜਣੋ, ਮੈਂ ਮਿਸ਼ਨ ਸਮਝਣਾ, ਮਿਸ਼ਨ 'ਚ ਅਤੇ ਕੰਮ 'ਚ ਫਰਕ ਹੁੰਦਾ। ਮਿਸ਼ਨ ਹੁੰਦਾ ਬੰਦਾ ਆਉਂਦਾ ਮੇਰੀ ਜ਼ਿੰਦਗੀ ਦਾ ਇਹ ਮਕਸਦ ਆ, ਇਹ ਮੈਂ ਪੂਰਾ ਕਰਨਾ ਹੈ। ਉਹ ਮਿਸ਼ਨ 'ਤੇ ਬੰਦਾ ਚੱਲਿਆ ਹੋਵੇ ਨਾ ਕਿਸੇ 'ਤੇ ਵੀ, ਤਾਂ ਬੰਦਾ ਆਪਣੇ ਸਿਰ ਧੜ ਦੀ ਬਾਜ਼ੀ ਲਾ ਦਿੰਦਾ। ਮੈਂ ਆਪਣੇ ਰਿਸ਼ਤੇਦਾਰ, ਆਪਣੇ ਘਰ ਸਾਰਾ ਕੁਝ ਇੱਕ ਦਾਅ 'ਤੇ ਲਾਇਆ, ਇੱਕ ਦਿਨ ਮੈਂ ਘਰ ਨਹੀਂ ਹੁੰਦਾ। ਅਕਸਰ ਉਲਮਾ ਕਰਾਮ ਦੀਆਂ ਤੁਹਾਨੂੰ ਪਤਾ ਨਹੀਂ ਕੁਰਬਾਨੀਆਂ ਕਿੰਨੀਆਂ ਹੈ। ਮੌਲਾਨਾ ਕਾਰੀ ਅਬਦੁਲ ਹਫੀਜ਼ ਫੈਸਲਾਬਾਦੀ, ਅੱਲਾ ਉਹਨਾਂ ਦੀ ਉਮਰ 'ਚ ਬਰਕਤ ਪਾਏ, ਕਹਿੰਦੇ 6-6 ਮਹੀਨੇ ਮੈਂ ਅੱਲਾ ਤੂਲ ਸਫ਼ਰ ਕਰਨਾ ਸਾਂ, ਇੱਕ ਦਿਨ ਜੁਮੇਰਾਤ ਨੂੰ ਘਰ ਆਉਂਦਾ ਸਾਂ, ਜੁਮੇ ਵਾਲੇ ਦਿਨ ਫਿਰ ਸਫ਼ਰ 'ਤੇ। ਅੱਜ ਉਹ ਬਿਮਾਰ ਨੇ ਤਾਂ ਅਸੀਂ ਕਦੀ ਪਤਾ ਲੈਣ ਹੀ ਨਹੀਂ ਗਏ। ਅੱਲਾ, ਅੱਜ ਕਦੀ ਅਸੀਂ ਉਹਨਾਂ ਦੀ ਖਬਰ ਹੀ ਨਹੀਂ ਲਈ। ਕਿਉਂ? ਮੂੰਹਾਂ ਨੂੰ ਮਲਾਜ਼ੇ ਅਤੇ ਸਿਰਾਂ ਨੂੰ ਸਲਾਮ, ਚੜ੍ਹਦੇ ਸੂਰਜ ਨੂੰ ਅਸੀਂ ਸਲਾਮ ਕਰਨੇ। ਇਹ ਸਿਆਣਿਆਂ ਨੇ ਗੱਲਾਂ ਐਵੇਂ ਨਹੀਂ ਕਹੀਆਂ। ਇੱਥੇ ਵੀ ਇੱਕ ਮੀਆਂ ਸਾਹਿਬ ਦਾ ਸ਼ੇਰ ਪੜਾਂਗਾ। ਮੀਆਂ ਸਾਹਿਬ ਪਰਮਾਉਂਦੇ ਨੇ, ਲੱਖਾਂ ਬੇਰ ਬੇਰੀ ਨੂੰ ਲੱਗ ਦੇ ਤੇ ਚੜ ਜਾਂਦੇ, ਕਈ ਕੱਚੇ ਜਿਹੜੇ ਪੱਕਣ ਉਹ ਲਾਲ ਮੁਹੰਮਦ ਤੇ ਉਹ ਹੀ ਖਾਂਦੇ ਵੱਟੇ। ਇਹ ਉਲਮਾ ਦੇ ਵਿੱਚ ਕੋਈ ਰਸ ਹੈ, ਅਤੇ ਇਹਨਾਂ ਨੂੰ ਤਕਲੀਫਾਂ ਵੀ ਆਉਂਦੀਆਂ, ਪਰ ਇਹ ਦੀਨ ਦਾ ਕੰਮ ਨਹੀਂ ਛੱਡਦੇ। ਉਹ ਸੱਜਣੋ, ਜੇ ਤੁਹਾਡੇ ਵੱਲ ਮੌਲਵੀ ਵੇਖਣ ਤਾਂ ਇੱਕ ਦਿਨ ਤਬਲੀਗ ਨਹੀਂ ਕਰ ਸਕਦੇ, ਇੱਕ ਦਿਨ ਨਹੀਂ ਜਲਸਾ ਕਰ ਸਕਦੇ। ਇਹ ਗੱਲ ਬੜੀ ਸੁਣਨ ਵਾਲੀ ਸੀ, ਪੱਲੇ ਬੰਨੀ, ਮਾਨ ਤਾਜ਼ਾ ਹੋਵੇਗਾ, ਅੱਲਾ ਰਾਜ਼ੀ ਹੋਵੇਗਾ। ਜਿਹੜੇ ਵੇਲੇ ਮਾਂ ਨੇ ਵੇਖਿਆ ਨਾ, ਆਂਹਦੀ ਅੱਲਾ ਮੇਰੇ ਬੁਖਾਰੀ ਨੂੰ ਅੱਖਾਂ ਦੇ ਦੇ। 2 ਵਰੇ ਗੁਜ਼ਰ ਗਏ, ਸਰਦਾਰ ਸਾਹਿਬ ਇੱਕ ਦਿਨ ਦੁਆ ਮੰਗਣ, ਜੀਜੀ ਸਾਹਿਬ 2 ਦਿਨ, ਕਾਰੀ ਸਈਦ ਸਾਹਿਬ 3 ਦਿਨ, ਨਾਸਰ ਮਦਨੀ 4 ਦਿਨ, ਵੀਰੋ ਮੌਲਾਨਾ ਸਾਹਿਬ 5 ਦਿਨ, ਔਰ ਜਿੰਨੇ ਬੈਠੇ ਨੇ ਮੇਰੇ ਬਾਈ। ਉਹ ਭਾਈ ਅੱਛਾ ਯਾਰ ਮੰਗ ਦਿੱਤੀ ਹੈ, 4 ਕੁ ਵਾਰਾਂ ਕਵੇ ਨਾ ਕੋਈ ਬੰਦਾ, ਬੰਦੇ ਨੂੰ ਗੁੱਸਾ ਆ ਜਾਂਦਾ। ਅਤੇ ਮਾਂ, 2 ਸਾਲ ਗੁਜ਼ਰ ਗਏ, ਅੱਲਾ ਮੇਰੇ ਬੁਖਾਰੀ ਨੂੰ ਅੱਖਾਂ ਦੇ ਦੇ। ਤੁਹਾਡੇ 'ਚੋਂ ਕਿੰਨੇ ਬੱਚੇ ਨੇ ਜਿਹੜੇ ਰਾਤ ਮਸੱਲਾ ਡਾ ਕੇ ਕਹਿੰਦੇ ਹੁਣ, ਅੱਲਾ ਮੇਰੀ ਮਾਂ ਦੀ ਸ਼ੂਗਰ ਬੜੀ ਆਈ ਹੈ, ਅੱਲਾ ਨੂੰ ਸਿਹਤ ਦੇ ਦੇ। ਕਦੀ ਮਸੱਲਾ ਡਾਇਆ? ਤੂੰ ਤਾਂ ਆਉਂਦਿਆਂ ਪੁੱਛਦਾ ਵਾ ਤੁਹਾਡੀ ਮਾਂ ਕਿੱਥੇ ਆ, ਬੰਦਾ ਪੁੱਛੋ ਯਤੀਮਖਾਨੇ ਤੁਰ ਗਈ ਹੈ, ਕਰੀਏ। ਤੂੰ ਆਉਂਦਿਆਂ ਬੇਗਮ ਦਾ ਪੁੱਛਦਾ, ਤੂੰ ਪੁੱਛ ਤੁਹਾਡੀ ਦਾਦੀ ਕਿੱਥੇ ਆ, ਤੁਹਾਡਾ ਦਾਦਾ ਕਿੱਥੇ, ਜਿਹੜੇ ਤੈਨੂੰ ਵੇਖਣ ਤੋਂ ਬਿਨਾਂ ਸੌਂਦੇ ਹੀ ਨਹੀਂ ਸੀ, ਜਿਹੜੇ ਤੈਨੂੰ ਵੇਖਣ ਤੋਂ ਬਿਨਾਂ ਪੁੱਛਦੇ ਸੀ ਕਿੱਥੇ।
ਇੱਕ ਬਾਪ ਦੇ 12 ਬੱਚੇ ਹੁੰਦੇ ਨੇ, ਉਹ ਸਾਰਿਆਂ ਨੂੰ ਪੂਰੇ ਕਰਕੇ ਵੰਨੋ ਵੰਨੀ ਵੇਖ ਕੇ ਫਿਰ ਸੌਂਦਾ, ਅਤੇ ਇੱਥੇ 12 ਪੁੱਤਰ ਜਵਾਨ ਹੋ ਕੇ ਕਦੀ ਬੁੱਢੇ ਦੇ ਕਮਰੇ 'ਚ ਨਹੀਂ ਗਿਆ ਕਿ ਮੋਇਆਂ 'ਚੋਂ ਕਿ ਜਿਉਂਦਿਆਂ 'ਚੋਂ, ਕਦੀ 2 ਮਿੰਟ ਨਹੀਂ ਪੁੱਛਿਆ। ਇੱਕ SSP ਹੈ ਮੇਰਾ ਦੋਸਤ, ਉਹ DP ਹੋ ਗਿਆ, ਉਹ ਮੈਨੂੰ ਕਹਿਣ ਲੱਗਾ ਮੌਲਵੀ ਜੀ ਤੁਹਾਡੇ ਇਸ ਲਫ਼ਜ਼ ਨੇ ਮੈਨੂੰ 500 ਕਿਲੋਮੀਟਰ ਸਫ਼ਰ ਕਰਾਇਆ, ਮੈਂ ਰਾਤ ਹੀ ਗੱਡੀ ਕੱਢੀ ਅਤੇ ਮੈਂ ਜਾ ਕੇ ਸੁੱਤੀ ਮਾਂ ਨੂੰ ਪੁੱਛਿਆ ਅੰਮਾ ਤੇਰਾ ਕੀ ਹਾਲ ਹੈ, 500 ਕਿਲੋਮੀਟਰ ਆਪਣੀ ਡਿਊਟੀ ਤੋਂ ਰਾਤੋਂ ਰਾਤ ਘਰ ਪਹੁੰਚਿਆ। ਕਹਿੰਦਾ ਮੈਨੂੰ ਸਾਰੇ ਰਾਹ ਸਕੂਨ ਨਹੀਂ ਆਇਆ ਜਦ ਤੱਕ ਮੈਂ ਆਖਾਂ ਵੀ ਮੈਂ ਜਾ ਕੇ ਕਿਹੜਾ ਵਾਲਾ ਵੇ ਬੂਹਾ ਖੋਲ੍ਹਾਂ ਅਤੇ ਅੰਮਾ ਨੂੰ ਕਹਾਂ ਅੰਮਾ ਤੇਰਾ ਕੀ ਹਾਲ ਹੈ। ਸਾਡੇ ਮੁਸਲਮਾਨ ਬੇਹੱਦ ਸੋਝੇ ਜਾ ਰਹੇ ਨੇ। ਅੱਲਾ ਇਹ ਗੱਲ ਸੁਣਨ ਵਾਲੀ ਬੜੀ ਕੀਮਤੀ ਮਾਨ ਤਾਜ਼ਾ ਕਰ ਦੇਗੇ। ਆਂਦੀ ਅੱਲਾ ਮੇਰੇ ਬੁਖਾਰੀ ਨੂੰ ਅੱਖਾਂ ਦੇ ਦੇ। ਇੱਕ ਦਿਨ ਮਾਂ ਦੁਆ ਕਰਦੇ ਕਰਦੇ ਥੱਕ ਜਾਂਦੀ ਏ, ਸਰਗੀ ਦਾ ਵੇਲਾ ਏ, ਇੰਜ ਕਰਕੇ ਜੋਲੀ ਚੁੱਕ ਲਈ। ਆਂਦੀ ਰੱਬਾ ਤੂੰ ਆਪ ਹੀ ਕਿਆ ਏ, ਅੱਜ ਅੰਮਾ ਹਲ ਮਿਨ ਮੁਸਤਗਫਿਰ, ਹਲ ਮਿਨ ਮੁਸਤਰਜ਼ਿਕ, ਹਲ ਮਿਨ ਮੁਸਤਸ਼ਫਿਨ, ਹੈਲਾ ਅਨ ਤੂੰ ਆਪ ਕਿਆ ਹੈ ਕੁਛ ਸ਼ਿਫਾ ਮੰਗਣ ਵਾਲਾ, ਅੱਜ ਮੰਗ ਲੈ ਜੋ ਕੁਝ ਚਾਹੀ ਏ, ਤੇਰਾ ਰੱਬ ਹਾਂ ਕਿਉਂ ਸ਼ਰਮਾਨੀ ਏ, ਮੇਰੇ ਮਿਲਣੇ ਨੂੰ ਲੱਗਦਾ ਕਰਾਇਆ ਨਹੀਂ, ਮੈਂ ਕੋਈ ਦੂਰ ਮਹੱਲ ਬਣਾਇਆ ਨਹੀਂ। ਉਹ ਚੱਲਿਆ ਇੱਕ ਵਲੀ ਅੱਲਾ ਤੇਰੀ ਡਾਇਰੈਕਟ ਸੁਣਦਾ ਏ, ਤੇ ਉਸ ਵਲੀ ਅੱਲਾ ਦਾ ਰੱਬ ਡਾਇਰੈਕਟ ਕਿਉਂ ਨਹੀਂ ਸੁਣ ਸਕਦਾ? ਇੱਕ ਨੇਕ ਬੰਦਾ ਤੇਰੀ ਡਾਇਰੈਕਟ ਸੁਣ ਦਿਆ, ਤੂੰ ਉਹਨਾਂ ਮੇਰੀ ਸੁਣਦਾ, ਤੇ ਆਸਮਾਨ ਵਾਲਾ ਤੇਰੀ ਡਾਇਰੈਕਟ ਕਿਉਂ ਨਹੀਂ ਸੁਣ ਸਕਦਾ? ਇਹਨੂੰ ਪੱਲੇ ਬੰਨ ਸਜਣਾ, ਇਹ ਗੱਲ ਬੜੀ ਵੱਡੀ ਏ। ਬਾਬਾ ਵਾਰੇ ਸ਼ਾਹ ਮਲਕਾਂ ਹਾਂ ਚ ਕਮਾਲ ਗੱਲ ਲਿਖ ਗਿਆ, ਕਹਿੰਦੇ ਨੇ ਰੇ ਰਾਤ ਦਾ ਜਾਗਣਾ ਬੜਾ ਔਖਾ, ਜਾ ਜਾਗਦਾ ਦੁਖੀਆ ਬਿਮਾਰ ਰਾਤੇ, ਇੱਕ ਜਾਗਦਾ ਸਨ ਤੇ ਚੋਰ ਰਾਤੀ, ਯਾ ਜਾਗਦਾ ਪਾਰੇ ਤੇ ਪਾਰੇਦਾਰ ਰਾਤੀ। ਵਾਰੇ ਸ਼ਾਹ ਸਭੇ ਗੱਲਾਂ ਝੂਠੀਆਂ ਨੇ, ਇੱਕੋ ਜਾਗਦਾ ਪਰਵਰਦੀਗਾਰ ਰਾਤੀ। ਜਿਹੜਾ ਕਦੀ ਨਹੀਂ ਸੌਂਦਾ ਉਹ ਬੰਦਾ ਸੁੱਤਾ ਹੋਵੇ ਤਾਂ ਉਹਨੇ ਗੱਲ ਨਹੀਂ ਸੁਣਨੀ, ਤੇ ਜਿਹੜਾ ਸੌਂਦਾ ਹੀ ਨਹੀਂ। ਰਵਾਂ ਜਾਗਦਾ ਮੈਂ ਕਦੀ ਸੌਂਦਾ ਨਹੀਂ, ਰਾਖੀ ਜਾਗਦੀ ਕਰਾਂ ਅੰਗ ਲਾਉਂਦਾ ਨਹੀਂ। ਬਾਬੇ ਬੁੱਲੇ ਸ਼ਾਹ ਨੇ ਇੱਕ ਗੱਲ ਕਰਕੇ ਨਾ ਬੰਦੇ ਦੀਆਂ ਖਿੜਕੀਆਂ ਲਾਤੀਆਂ, ਜ਼ਰਾ ਧਿਆਨ ਕਰੇ। ਕਹਿੰਦੇ ਰਾਤੀ ਜਾਗੇ ਸ਼ੈਖ ਸਦਾਵੇਂ, ਰਾਤੀ ਜਾਗਣ ਕੁੱਤੇ ਤੈਂਤੀ ਉੱਤੇ। ਇਹ ਗੱਲ ਪਤਾ ਕਿਉਂ ਜੋੜੀ ਏ? ਰੱਬ ਨੇ ਆਪਣੀ ਤੋਹੀਦ ਨਾਲ ਮਾਪੇ ਜੋੜੇ ਨੇ, ਆਪਣੀ ਪਹਿਲੇ ਤੋਹੀਦ ਬਿਆਨ ਕੀਤੀ ਏ, ਫਿਰ ਮਾਪਿਆਂ ਦੀ ਕਿਹਾ ਇਹਨਾਂ ਦੀ ਤਾਇਤ ਕਰੋ, ਇਹਨਾਂ ਦੇ ਨਾਲ ਸਾਨ ਕਰੋ। ਮੈਂ ਇਸ ਲਈ ਥੋੜ੍ਹੀ ਜਿਹੀ ਗੱਲ ਜੋੜੀ ਏ, ਤਵੱਜੋ ਮੇਰੇ ਵੱਲ। ਜਿਹਨੇ ਮਾਪਿਆਂ ਦੀ ਸ਼ਾਨ ਦੱਸੀ ਉਹਦੀ ਵੀ ਤਾਂ ਸ਼ਾਨ ਸੁਣਾਉਣੀ ਚਾਹੀਦੀ ਹੈ ਨਾ। ਜ਼ਰਾ ਧਿਆਨ ਕਰਿਆ ਜੇ ਉਹਨੇ ਕਿੱਡਾ ਵੱਡਾ ਹੌਸਲਾ ਕਰਕੇ ਕਿਹਾ ਹੈ ਮੈਂ 70 ਮਾਵਾਂ ਤੋਂ ਵੀ ਵੱਧ ਪਿਆਰ ਕਰਾਂ। ਉਹ ਬੇਨਿਆਜ਼ ਏ, ਉਹਦੀ ਮਿਸਾਲ ਜਿਹੜੀ ਹੈ ਨਾ ਉਹਦੀ ਮਿਸਲ ਕੋਈ ਨਹੀਂ। ਅੱਲਾ ਮਿਸਾਲ ਹੀ ਉਹ ਬਿਆਨ ਕਰਦਾ ਜਿਹਦੀ ਮਿਸਲ ਕੋਈ ਨਹੀਂ। ਉਹ ਸਭ ਪਿਆਰ ਝੂਠੇ ਹੀ, ਅਗਰ ਦੁਨੀਆ 'ਚ ਕਿਸੇ ਦਾ ਸੱਚਾ ਪਿਆਰ ਤਾਂ ਮਾਂ ਦਾ ਹੀ, ਤਾਂ ਹੀ ਤੇ ਰੱਬ ਨੇ ਮਾਂ ਦੀ ਮਿਸਾਲ ਦਿੱਤੀ। ਹੋਰ ਕਿਸੇ ਦਾ ਪਿਆਰ ਹੁੰਦਾ ਤੇ ਰੱਬ ਉਹਦੀ ਦਿੰਦਾ। ਅੱਲਾ ਨੇ ਕਿਹਾ ਮੈਂ 70 ਮਾਵਾਂ ਤੋਂ ਵੀ ਵੱਧ ਪਿਆਰ ਕਰਨਾ। ਤਵੱਜੋ ਮੇਰੇ ਵੱਲ, ਜਿੱਥੇ ਮੈਂ ਗੱਲ ਸਮਝਾਉਣੀ ਹੈ ਨਾ। ਬਾਬਾ ਬੁੱਲਾ ਆਉਂਦਾ ਰਾਤੀ ਜਾਗੇ ਸ਼ੈਖ ਸਦਾਵੇਂ, ਰਾਤੀ ਜਾਗਣ ਕੁੱਤੇ ਤੈਂਤੀ ਉੱਤੇ, ਦਰ ਮਾਲਕ ਦਾ ਮੂਲ ਨਾ ਛੱਡਦੇ, ਭਾਵੇਂ ਸਹਿ ਸਹਿ ਵੱਜਣ ਜੁੱਤੇ, ਜਾ ਰੜੇ ਤੇ ਸੁੱਤੇ, ਇੱਧਰੋਂ ਉੱਧਰੋਂ ਖਾ ਲੈਂਦੇ, ਪਰ ਰਾਖੀ ਮਾਲਕ ਦੀ ਕਰ ਸੁੱਤੇ। ਉੱਠ ਬੁੱਲਿਆ ਤੂੰ ਯਾਰ ਮਨਾ ਲਾ, ਨਹੀਂ ਤੇ ਬਾਜ਼ੀ ਲੈ ਗਈ ਕੁੱਤੇ। ਕੁੱਤਾ ਇੱਕ ਦਿਨ ਮਾਲਕ ਦਾ ਖਾਏ ਤੇ ਉਹਦਾ ਬੂਹਾ ਪਹਿਚਾਣ ਜਾਂਦਾ ਹੈ, ਤੇ ਤੂੰ 70 ਸਾਲ ਉਹਦਾ ਖਾਧਾ ਉਹਦਾ ਬੂਹਾ ਹੀ ਨਹੀਂ ਪਹਿਚਾਣ ਸਕਿਆ।
المدد یا خدا یا المدد المدد یا خدا رہبرار رہنما مصطفیٰ رہبرار رہنما مصطفیٰ اللہ جاندا ہے بابے نے کل کمال کرتی اور نیکاں بندیاں دیاں گلاں منیا کرو نیک بندے دی گل ردنا میرے بھائیو گل چنگی نہیں بابے بلے نے کمال گل کرتی انہیں کہ کتا ہو کے مالک دا بوا نہیں چھڑدا ان روٹی پاسیاں بھی کھانی پہ کھا لیندا پر پوچھل اتھی ماردان کے راکھی اتھی کردا ہے تے کدی پنڈ چ کھوتی رڑی ویکھی ہوے او زمیندار دے ایک بجے پانی دی واری لگنی ہوے تے اندا کرما لیے پانی واری لاونی ہے ادھے گھنٹے چ کلا پیچ ہو جاندا ہے جے میں تینوں چھڈن گیا نا 17 SP تے میرے پانی رہ جانا ہے تے توں اینے دن میرے کول رہی ہے تے رواں نہ میں اس گھر جانا ہی اے واگاں اتنے رکھتی ہیں وہ 1122 ایمرجنسی تر پہ وہ اگوں جناب گڈیاں پیچھے کاراں پیچھے آدم بو مجا لو سجے کھبے ہوئے وہ ڈنڈی دے سیدھی جناب ویلی دے بوئے اگے انہوں راہ ملتا جاتا ہے کیوں جی سردار صاحب آپ ہی کاراں والے پیچھے موٹر سائیکل پیچھے وہ کھوتی ریڑی جا کے بوئے اگے کہیں انہیں پانی لایا ہے تو میں کار آ گئی ہیں پٹھے لا لو وہ ویلی چ جناب پٹھے لا لیں وہ کھوتی 30 دن مربے گئی 30 دن کھرلی تے آئی انہیں مالک دی پہچان کر لی تو ساری زندگی وہ کھادا وہ بوا نہیں پہچان سکیا وہ ڈنگر ہو کے 3 دنوں دی کھرلی تے مربے دی پہچان کر گئی تے اس بنا کوچ وان تو گھر پہنچ گئی تے تو 60 سال دا ہو گیا ہے تے جے بھی آنا میری رب سنتا ہی نہیں ایتھے کسی دا ویاہ ہوئے نا ویاہ مولانا سردار عابد صاحب دے پتر دا ہوئے مولانا سردار علی صاحب دا میرے بھائی سعید صاحب دا کسی دا بھی ادا بھی تڑکی نا بھائی شبیر انہاں دے بچے دا قاری بلال عزیز صاحب دے بچے دا بھی بلہ ربانی صاحب دے بچے دا دوجے ربانی کے ساکی ربانی ایتھے بھائی میرے بھائی قمر زمان اے دے بچے دا کوئی بھی آلو اج جو یہ آیا ہے کی نا تیرا تنویر عبدالغفور اے دے بچے دا ڈاکٹر ریاض دا منڈا سمان ہے سمان دے بچے دا کام سیدھا کر لیے نا گل مثال نہ دینی ہے اوے ولیمہ ہوئے تے بندہ پتہ کی آندا ہے اپنے آنو بعد چ کھوانے ہاں پہلو بگانے آنو کھوا لو جے کوئی کٹ ود بھی گیا تے اپنے دی خیر وہ چلیا توں کھواویں تے پہلو بگانے آنو کہ اے بھائی کدی کدی آؤ تے رب تیر تو بھی سیاح ہے وہ بگانیا نو پہلو نیڑے کرتا ہے کہ کدی کدی فسے نے اپنے تے آدھے ہی نہیں روز وہ گناگار دی پہلو سنتا ہے کہ ایک کدی کدی فسیا ہے تو شیطان نو مینا مارا لے پھر آیا ہی اج میں اج سارے گناہ نیکیاں بنا دیتی تھی آدھے جی ساری رب سنتا نہیں نیکاں دی موڑتا نہیں وہ چلو نیک تے آئی وہ آتا گناگار آن وہ بولو بھی ہٹی تے پرانا گاہ کھڑا ہوئے نواں ہوئے بندہ سودا پہلو پرانے نو دیندا کہ نویں نو بھی پرانے نو تو کہندا کھلوئیں یار ذرا وہ بولو تے صحیح تے نویں نو آندا بھی کدے اے تر کے اگلی دکان تے نہ چلے جائے اور رب نو بھی پتا پہلی بار پھسیا ہے کتے ادھر نہ تر پوے میں ایتھے خیر پا دواں ہاں ایتھے خیر پا داں وہ بولو تے صحیح اللہ جاندا میں ترجمہ انج کرنا ہوں ماڑیاں دی گل بناوندا اللہ اے بگڑے سارے کام بناوندا سارے ہاتھ کھڑے کر کے سارے آن دی گل بناوندا بگڑے سارے کام بناوندا اللہ اے اپنے یار دی شان وکھاون والی لوکاں نوں اپنے یار دی شان مناون والی دنیا نوں ہر شان نیڑے کول بناوندا اللہ اے ستھے سارے لیک جگاوندا سارے بولو ستھے سارے لیک جگاوندا اللہ جاندا ایک بندہ ٹس تو مس نہیں ہو رہا 11 بج گئے نے ٹائم دا پتہ نہیں لگن دیا یہ بندے ہلدے ہی نہیں پے اللہ اللہ تاری عمر چ برکت پائے وہ میرے بچو میرے مکھن ہو میرے ہیرے ہو میرے سونے ہو میری اکھان دے تارے ہو وہ میرے سر دے تاج ہو وہ تاڈے پیراں دی خاک میرے اکھان دا سرما وہ میرے مکھنوں تاڈے جے بندے کو روز روز تے نہیں لب دے جڑے ترنا دے کے وہ دربار چ بیٹھے تو خیر پونی تے اساں اٹھنا ہے
ਧਰਨੇ ਧਰਨੇ ਚ ਵੀ ਫਰਕ ਹੁੰਦਾ ਹੈ ਨਾ। ਕਈਆਂ ਧਰਨਿਆਂ ਚ ਮਾਵਾਂ ਦੀਆਂ ਇੱਜ਼ਤਾਂ ਲੁੱਟਦੀਆਂ ਨੇ ਤੇ ਇਸ ਧਰਨੇ ਚ ਮਾਵਾਂ ਦੀਆਂ ਇੱਜ਼ਤਾਂ ਬਣਨ ਦਈਆਂ ਨੇ। ਇਹ ਧਰਨੇ ਧਰਨੇ ਚ ਫਰਕ ਹੈ। ਅੱਲਾਹ ਇਹ ਗੱਲ ਬੜੀ ਵੱਡੀ ਜੇ ਅੱਜ ਜਿਹੜਾ ਧਰਨਾ ਦੇ ਕੇ ਬੈਠੇ ਜੇ ਨਾ ਇਸ਼ਾ ਦਾ, ਕਈ ਬਾਬੇ ਮਗਰਬ ਦੇ ਬੈਠੇ ਨੇ, ਇਹ ਧਰਨਾ ਆਮ ਨਹੀਂ ਆ। ਜ਼ਰਾ ਤਵੱਜੋ ਮੇਰੇ ਵੱਲ, ਅੱਲਾਹ ਜਾਣਦਾ ਹੈ। ਐਤਵਾਨ ਸੁਣਿਆ ਜੇ ਮਾਂ ਨੇ ਝੋਲੀ ਚੁੱਕ ਲਈਏ ਜਿੱਥੋਂ ਗੱਲ ਚੱਲੀ ਸੀ, ਆਂਦੀ ਏ ਤੂੰ ਰੱਬਾ ਆਪ ਹੀ ਕਿਹਾ ਸੀ ਖਾਲੀ ਹੱਥ ਆਵੇਂ ਝੋਲੀ ਭਰ ਦੇਵਾਂ, ਤੈਨੂੰ ਮਾਲ ਔਲਾਦ ਮੈਂ ਜ਼ਰ ਦੇਵਾਂ, ਤੇਰੀ ਹਰ ਮੁਸ਼ਕਲ ਮੈਂ ਮੰਗਾਂ ਦਰਦੌਰ ਨੇ। ਹਜ਼ਰਤ ਸਰਦਾਰ ਸਾਹਿਬ ਮੰਗਣ ਦਰਦੌਰ ਨੇ, ਸਹੀ ਸਾਹਿਬ ਮੰਗਣ ਦਰਦੌਰ ਨੇ, ਕਾਰੀ ਸ਼ੌਕਤ ਯਾਦ ਸਾਹਿਬ ਮੰਗਣ ਦਰਦੌਰ ਨੇ, ਡਾਕਟਰ ਸਾਹਿਬ ਮੰਗਣ ਦਰਦੌਰ ਨੇ, ਇਸ ਮਸਜਿਦ ਦੇ ਇਮਾਮ ਸਾਹਿਬ ਮੰਗਣ ਦਰਦੌਰ ਨੇ। ਪਰ ਜੇ ਜੰਮਣ ਵਾਲੀ ਮੰਗੇ ਤੇ ਦਰਦ ਕੁਝ ਹੋਰ ਹੁੰਦੇ ਨੇ। ਇੰਜ ਕਰਕੇ ਮਾਂ ਨੇ ਝੋਲੀ ਚੁੱਕੀਏ, ਆਂਦੀ ਰੱਬਾ ਤੂੰ ਆਪ ਹੀ ਕਿਹਾ ਸੀ ਖਾਲੀ ਹੱਥ ਆਵੇਂ ਝੋਲੀ ਭਰ ਦੇਵਾਂ, ਮੈਨੂੰ ਮਾਲ ਔਲਾਦ ਮੈਂ ਜ਼ਰ ਦੇਵਾਂ, ਤੇਰੀ ਹਰ ਮੁਸ਼ਕਲ ਕਰ ਹੱਲ ਦੇਵਾਂ, ਕੌਲਾ ਇਲਾਹਾ। ਅੱਲਾ ਮੇਰੇ ਬੁਖਾਰੀ ਨੂੰ ਅੱਖਾਂ ਦੇ ਦੇ। ਇੱਕ ਦਿਨ ਮਾਂ ਦੁਆ ਕਰਦੇ ਕਰਦੇ ਥੱਕ ਜਾਂਦੀ ਏ, ਮੇਰਾ ਸਰਗੀ ਦਾ ਵੇਲਾ ਏ, ਆਂਦੀ ਏ ਰੱਬਾ ਜੇ ਮੇਰੇ ਬੁਖਾਰੀ ਜੋਗੀਆਂ ਤੇਰੇ ਕੋਲ ਅੱਖਾਂ ਨਹੀਂ ਤੇ ਮੈਨੂੰ ਜਵਾਬ ਹੀ ਦੇ ਦੇ। ਇਹ ਗੱਲ ਉਹਨੂੰ ਕਹੀ ਜਿਹਦੇ ਦਰਬਾਰ 'ਚ ਜਵਾਬ ਹੈ ਹੀ ਕੋਈ ਨਹੀਂ। ਆਂਦੇ ਨੇ ਇਬਰਾਹੀਮ ਨਬੀ ਖਾਬ 'ਚ ਮਿਲ ਪਏ, ਆਂਦੇ ਜਾ ਕੇ ਵੇਖ ਬਿਟੀਆ ਤੇਰੇ ਪੁੱਤਰ ਨੂੰ ਅੱਲਾ ਨੇ ਅੱਖੀਆਂ ਦਾ ਨੂਰ ਅਤਾ ਫਰਮਾ ਦਿੱਤਾ ਹੈ। ਨਾਰ ਦਿੰਦੀਆਂ ਨੇ ਦਵਾਵਾਂ ਮਾਂ ਦੀਆਂ, ਮਿਲ ਕੇ ਤਾਰ ਦਿੰਦੀਆਂ ਨੇ ਦਵਾ ਤਾਰ ਦਿੰਦੀਆਂ ਨੇ ਦਵਾਵਾਂ, ਅਜ਼ਮਤਾਂ ਕੀ ਸੁਣਾਵਾਂ ਮਾਂ ਦੀਆਂ, ਅਜਬ ਡਿੱਠੀਆਂ ਵਪਾਵਾਂ ਮਾਂ ਦੀਆਂ, ਤਾਰ ਦਿੰਦੀਆਂ ਨੇ। ਹਾਂਜੀ ਵੇ ਫਜ਼ੈਲ ਮੈਨੂੰ ਪਾਣੀ ਪਿਆ। ਬਦਨਾਮੇ ਜ਼ਮਾਨਾ ਡਾਕੂ ਇਸ ਇਲਾਕੇ 'ਚ ਵੀ ਹੈਗੇ ਸੀ, ਅੱਲਾ ਖਤਮ ਕਰ ਦੇ, ਉਹ ਸਾਰਿਆਂ 'ਚ ਹੀ ਕਰਦੇ ਨਾ। ਦੁਆ ਕਰੋ, ਮੌਲਵੀ ਨੂੰ ਕਾਹਦਾ ਡਰ ਹੁੰਦਾ। ਮੈਂ ਇੱਕ ਪਿੰਡ ਤਕਰੀਰ ਕਰਕੇ ਨਿਕਲਿਆ, ਮੈਂ ਕਿਹਾ ਯਾ ਅੱਲਾ ਜਿੰਨੇ ਡਾਕੂ ਨੇ ਇਹਨਾਂ ਨੂੰ ਦਹਿਤ ਦੇ ਦੇ, ਰਾਜ ਮੈਨੂੰ ਟੱਕਰ ਪੈ। ਉਹ ਮੈਨੂੰ ਆਂਦੇ ਮੌਲਵੀ ਇਹੀ ਤੁਹਾਡੀ ਤਕਰੀਰ ਸੁਣੀ ਹੈ, ਸਿਰਫ ਤੁਹਾਨੂੰ ਦੱਸਿਆ ਵਾ ਵੀ ਜੇ ਤੁਸੀਂ ਦੈਤ ਦਾ ਲਫ਼ਜ਼ ਨਾ ਕਿਹਾ ਹੁੰਦਾ ਤਾਂ ਅੱਜ ਤੁਹਾਡੀ ਵੀ ਖੈਰ ਨਹੀਂ ਸੀ। ਮੈਂ ਸ਼ੁਕਰ ਕਿਤੇ ਮੈਂ ਨਹੀਂ ਕਿਹਾ ਯਾ ਅੱਲਾ ਡਾਕੂ ਚੁੱਕ ਲੈ, ਜੇ ਮੈਂ ਕਿਹਾ ਹੁੰਦਾ ਤਾਂ ਮੈਂ ਵੀ ਉਹ ਦਿਨ ਗਿਆ ਸਾਂ। ਇਹ ਅੱਲਾ ਦੀ ਰਹਿਮਤ ਹੈ ਨਾ। ਅੱਲਾ ਉਹ ਲਫ਼ਜ਼ ਚੰਗੇ ਹੀ ਮੂੰਹੋਂ ਕੱਢਣੇ ਚਾਹੀਦੇ, ਅੱਲਾ ਫਿਰ ਚੰਗੀਆਂ ਹੀ ਬਣਾ ਦਿੰਦਾ ਹੈ। ਇੰਜ ਮਾਂ ਸਾਹਮਣੇ ਬੈਠੀ, ਫਜ਼ਲਾਮੇ ਜ਼ਮਾਨਾ ਡਾਕੂ ਫਜ਼ੈਲ, ਫਤਵੇ ਨਹੀਂ ਲਾਉਣੇ ਚਾਹੀਦੇ। ਤੇਰੀਆਂ ਤਿੰਨ ਹੋਈਆਂ ਚੌਥੀ ਨਹੀਂ ਤੇ ਤੂੰ ਤੇਰੀਆਂ ਕੋਈ ਵੀ ਨਹੀਂ। ਉਹ ਨਮਾਜ਼ੀਆਂ ਦਾ ਜੇ ਤਿੰਨ ਨਹੀਂ ਹੋਈਆਂ ਚੌਥੀ ਮੈਂ ਪੜ੍ਹੀ ਨਹੀਂ, ਮੈਂ ਗਾਹ ਆਉਣਾ ਹੀ। ਇੰਜ ਨਾ ਫਤਵੇ ਲਾਇਆ ਕਰੋ, ਆਉਣ ਦਿਆ ਕਰੋ। ਉਹ ਕਦੀ ਤਾਂ ਸਿੱਧਾ ਹੋਵੇਗਾ ਹੀ ਨਾ, ਬੋਲੋ ਤਾਂ ਸਹੀ ਰਾਤ, ਕਦੀ ਤਾਂ ਸਿੱਧਾ ਹੋਊ ਨਾ। ਕੋਈ ਉਹਨੂੰ ਆਉਣ ਤਾਂ ਦੇਵੋ, ਉਹਨੂੰ ਡਾਰ 'ਚ ਰਲਣ ਤਾਂ ਦੇਵੋ। ਬੇਟਾ ਧਿਆਨ ਮੇਰੇ ਵੱਲ ਵੀ, ਤਵੱਜੋ ਮੇਰੇ ਵੱਲ, ਜਿਹੜੇ ਵੇਲੇ ਫਜ਼ੈਲ ਬਦਨਾਮੇ ਜ਼ਮਾਨ, ਓਏ ਬੱਚੇ ਚੁੱਪ ਕਰ, ਗੁਫ਼ਤਗੂ ਸੁਣ। ਜਿਹੜੇ ਵੇਲੇ ਪਹਿਲਾਂ ਜੀ ਮਾਂ ਕਹਿੰਦੀ, ਕਹਿੰਦੀ ਵੇ ਪੁੱਤਰ ਮੈਨੂੰ ਪਾਣੀ ਪਿਆ, ਪਾਣੀ ਮੁੱਕਾ ਪਿਆ ਕਰੋ। ਪਾਣੀ ਲੈਣ ਚਲੇ ਗਿਆ, ਆਉਂਦਿਆਂ ਨੂੰ ਮਾਂ ਸੌ ਗਈ, ਹੁਣ ਯਾਦ ਆ ਗਿਆ, ਵਕੁਰ ਰੱਬ ਰਹਿਮਹੁ ਮਾਂ ਕਮਾ ਰੱਬਾ ਯਾ ਨਹੀਂ ਸਗੀਰਾ। ਬਚਪਨ ਯਾਦ ਆ ਗਿਆ, ਮੈਂ ਸੁੱਤਾ ਉਹਨਾਂ ਸਾਂ, ਮੈਨੂੰ ਮਾਂ ਉੱਠਣ ਨਹੀਂ ਦਿੰਦੀ। ਵੇ ਚੁੱਪ ਕਰ, ਵੇ ਮੇਰਾ ਲਾਲ ਸੁੱਤਾ, ਵੇ ਮੇਰਾ ਮੱਖਣ ਸੁੱਤਾ, ਵੇ ਮੇਰਾ ਚੌਧਰੀ ਸੁੱਤਾ, ਵੇ ਚੁੱਪ ਕਰ, ਵੇ ਬਾਰੀਏ ਕੋ ਪਰਾਂ ਜਾਓ, ਵੇ ਪਰਾਂ ਜਾ ਕੇ ਬੋਲੋ, ਵੇ ਮੇਰਾ ਲਾਲ ਸੁੱਤਾ, ਵੇ ਕੱਚੀ ਨੀਂਦਰੇ ਉੱਠ, ਚੁੱਪ ਕਰ ਜਾਓ। ਉਹ ਸਾਰੇ ਬੱਚਿਆਂ ਨੂੰ ਪਰਾਂ ਕਰਦੀ, ਮੇਰਾ ਚੌਧਰੀ ਸੁੱਤਾ, ਮੇਰਾ ਲਾਲ ਸੁੱਤਾ, ਮੇਰਾ ਮੱਖਣ, ਮੇਰਾ ਪੱਟੀ, ਮੇਰਾ ਡੋਗਰ, ਮੇਰਾ ਰਾਈ, ਮੇਰਾ ਹੀਰਾ, ਮੇਰਾ ਬਲੋਚ, ਵੇ ਪੁੱਤਰ ਸੌ ਜਾ, ਵੇ ਚੁੱਪ ਕਰ। ਉਹ ਪਰਾਂ ਜਾ, ਵੇ ਬਾਰੀ ਅੱਗੇ ਰੌਲਾ ਨਾ ਪਾਓ, ਵੇ ਚਲੇ ਜਾ, ਵੇ ਪਰਾਂ ਚੌਧਰੀ ਸੁੱਤਾ ਹੈ। ਅੱਜ ਮਾਂ ਤੇ ਵੇਲੇ ਆ ਗਏ,
ਆਂਦਾ ਜੇ ਕਦੀ ਮੈਨੂੰ ਸੁੱਤਿਆਂ ਜਗਾਉਂਦੀ ਨਹੀਂ ਅੱਜ ਮੈਂ ਵੀ ਨਹੀਂ ਜਗਾਉਣਾ ਪਾਣੀ ਲੈ ਕੇ ਖਲੋ ਗਿਆ ਸਰਾਣ ਮਾਂ ਨੇ ਵੇਖਿਆ ਸਰਗੀ ਦਾ ਵੇਲ ਆਂਦੀ ਵੇ ਫਜ਼ੈਲ ਮੈਂ ਪਾਣੀ ਮੰਗਿਆ ਸੀ ਕਹਿੰਦਾ ਲੱਭਈ ਕਈਆ ਉਮੋ ਮੈਂ ਤੇ ਰਾਤ ਦਾ ਹੀ ਲੈ ਕੇ ਖਲੋਤਾ ਕਹਿੰਦੀ ਵੇ ਪੁੱਤ ਮੈਨੂੰ ਜਗਾ ਲੈਣਾ ਹੈ ਅੰਮਾ ਮੈਂ ਸੋਚਿਆ ਕਦੀ ਮੈਨੂੰ ਤੂੰ ਕੱਚੀ ਨੀਂਦਰੇ ਜਗਾਇਆ ਨਹੀਂ ਸੀ ਤੇ ਅੱਜ ਮੈਂ ਕਿਵੇਂ ਜਗਾਉ ਜਿਹੜੇ ਮਾਂ ਦੇ ਕਲੇਜੇ ਨੂੰ ਠੰਡ ਪੈ ਗਈ ਕਹਿੰਦੀ ਮੌਲਾ ਫਜ਼ੈਲ ਨੇ ਮੇਰਾ ਕਲੇਜਾ ਠਾਰ ਦਿੱਤਾ ਈ ਉੱਤੋਂ ਆਵਾਜ਼ ਆਈ ਜੇ ਫਜ਼ੈਲ ਨੇ ਤੇਰਾ ਕਲੇਜਾ ਠਾਰ ਦਿੱਤਾ ਏ ਮੈਂ ਇਹਦਾ ਨਾਂ ਡਾਕੂਆਂ ਚੋਂ ਕੱਢ ਕੇ ਵਲੀਆਂ ਚ ਤਾਰ ਦਿੱਤਾ ਈ ਇੱਕ ਮਾਂ ਨੂੰ ਪਾਣੀ ਪਿਆਇਆ ਤੇ ਵਲੈਤ ਲੱਭ ਗਈ ਇੱਥੇ ਮਾਂ ਆਖੇ ਨਾ ਮੈਨੂੰ ਪਾਣੀ ਪਿਆ ਤੁਕਰੇ ਲੈ ਖਾਧੇ ਤੂੰ ਲਾਭ ਲਾਈਏ ਅੰਦਰ ਮੱਛੀ ਲੈ ਖਾਧੀ ਹੈ ਤੈਨੂੰ ਤਰੱਕ ਲਾਈ ਵੱਜਿਆ ਅਤੇ ਬੇਗਮ ਅੱਧੀ ਰਾਤ ਆਖੇ ਨਾ ਜਾਣੂ ਐਕਸਕਿਊਜ਼ ਮੀ ਮੁਝੇ ਪਾਇਨਐਪਲ ਕਾ ਜੂਸ ਲਾ ਦੇ ਅਤੇ ਉੱਥੇ ਅੱਧੀ ਰਾਤ ਪਾਕ ਪਤਨ ਜਾਣਗੇ ਕਿਹੜਾ ਚੌਕ ਮਸ਼ਹੂਰ ਹੈ ਜਿਹੜਾ ਖੁੱਲ੍ਹਾ ਰਹਿੰਦਾ ਰਾਤ ਜਮਾਲ ਚੌਕ ਪਰਾਂ ਪਰਲਾ ਵੀ ਭੁਏਗਾ ਨਗੀਨਾ ਚੌਕ ਨਗੀਨਾ ਚੌਕ ਜਨਾਬ ਜੀ ਉੱਥੇ ਜਾਣਗੇ ਉੱਥੋਂ ਨਾ ਲੱਭੇ ਸਾਹੀਵਾਲ ਜਾਣਗੇ ਹਾਂ ਬੇਗਮ ਦਾ ਆਰਡਰ ਹੈ ਅਤੇ ਮਾਂ ਆਖੇ ਨਾ ਪਾਣੀ ਪਿਆ ਤੂੰ ਕਰੇਲੇ ਖਾਧੇ ਤੂੰ ਲਾਭ ਲਾਈ ਅੰਦਰ ਹਾਂ ਮੈਂ ਸਹੀ ਗੱਲਾਂ ਕਰਨਾ ਹੈ ਇਹੋ ਹੀ ਹਾਲ ਨੇ ਅੱਲਾ ਜਾਣਦਾ ਇੰਨਾ ਨੀਲਾ ਹੋਇਆ ਇੰਨਾ ਰਹਿਰਾਜ ਨੂੰ ਚੀਜ਼ਾਂ ਲਪੇੜ ਕੇ ਲੈ ਕੇ ਜਾਂਦੇ ਮਾਂ ਦੀ ਵੇ ਪੁੱਤਰ ਕੀ ਲੈ ਕੇ ਮੇਰੀ ਬੇਗਮ ਦਾ ਪਲਮੋਨੋਲ ਸਿਰਫ ਕੈਲਸ਼ੀਅਮ ਦੀਆਂ ਗੋਲੀਆਂ ਡਿਸਪਰੀਨ ਮਾਂ ਦੀ ਲੈ ਜਾ ਪੁੱਤ ਲਪੇੜ ਕੇ ਲੈ ਜਾ ਪੁੱਤ ਕਿਤੇ ਮਰ ਨਾ ਜਾਏ ਸਵੇਰੇ ਛੇਤੀ ਦਿਖਵਾ ਜਾ ਕੇ ਜਦੋਂ ਮਾਂ ਨੇ ਵੇਖਿਆ ਸੁਬਾਹ ਕਮਰੇ 'ਚ ਜਾ ਕੇ ਕਿਤੇ ਕੌਰਮੇ ਚੋਰਮੇ ਕਿਤੇ ਫਲਾਂ ਦੇ ਛਿਲਕੇ ਕਿਤੇ ਚਮਣ ਆਈਸਕ੍ਰੀਮ ਦੇ ਕੱਪ ਕਿਤੇ ਅੰਜੀਰ ਕਿਤੇ ਪਿਸਤੇ ਕਿਤੇ ਚਲਗੋਜ਼ੇ ਕਿਤੇ ਮੂੰਗਫਲੀਆਂ ਮਾਂ ਨੇ ਛਿਲਕੇ ਵੇਖੇ ਮਾਂ ਇੱਕ ਦੁੱਖਾਂ ਦਾ ਡੀਪੂ ਪੁੱਤਰ ਦੀਆਂ ਸੁਣੀਆਂ ਤੇ ਢਿੱਡ 'ਚ ਪਾ ਲਈਆਂ ਨਹਾਉਂਦੀਆਂ ਸੁਣੀਆਂ ਤੇ ਢਿੱਡ 'ਚ ਪਾ ਲਈਆਂ ਆਣ ਮਾਂ ਅੱਖਾਂ 'ਚੋਂ ਆਂਸੂ ਕਿਰ ਵਕੁਰ ਰੱਬੇ ਰਹਿਮ ਹੁਮਾ ਕਮਾ ਰੱਬਾ ਯਾ ਨਹੀਂ ਸਗੀਰਾ ਆਂਦੀ ਵੇ ਪੁੱਤਰ ਇਹ ਨਹੀਂ ਉਹ ਮੈਨੂੰ ਦੁੱਖ ਭੁੱਲਣੇ ਇਹ ਕਬਰ ਦੇ ਵਿੱਚ ਕੈਂਸਰ ਦਾ ਗੋਲਾ ਬਣ ਕੇ ਜਾਣਗੇ ਵੇ ਪੁੱਤਰ ਤੂੰ ਤੇ ਅੱਜ ਛੁੱਪ ਕੇ ਖਾਧਾ ਮੈਂ ਤੇ ਤੇਰੇ ਬਗੈਰ ਕਦੀ ਫੋਕਾ ਪਾਣੀ ਵੀ ਨਹੀਂ ਪੀਤਾ ਸੀ ਉਹ ਵੀ ਪਹਿਲਾਂ ਤੇਰੇ ਮੂੰਹ ਨੂੰ ਲਾਵਾਂ ਤੇ ਫਿਰ ਮੈਂ ਆਪੀ ਤੇਰੀ ਮੇਰੀ ਅੰਮੀ ਐਸ਼ਾ ਸਦੀਕਾ ਰਜ਼ੀ ਅੱਲਾਹ ਤਾਲਾ ਨੂੰ ਫਰਮਾਉਂਦੀਆਂ ਇੱਕ ਬੀਬੀ ਮਸਲਾ ਪੁੱਛਣਾ ਈ ਮੈਂ ਉਹਨੂੰ ਦੋ ਖਜੂਰਾਂ ਦਿੱਤੀਆਂ ਕੁਛ ਨੂੰ ਇੱਕ ਕੁੱਕ ਨੂੰ ਇੱਕ ਆਪ ਖਾਣ ਲੱਗੀ ਦੂਜੀ ਧੀ ਆਉਂਦੀ ਅੰਮਾ ਮੈਨੂੰ ਦੇ ਦੇ ਮਾਂ ਨੇ ਮੂੰਹੋਂ ਕੱਢ ਕੇ ਅੱਧੀ ਉਹਦੇ ਮੂੰਹ 'ਚ ਅੱਧੀ ਉਹਦੇ 'ਚ ਮੈਂ ਆਖਿਆ ਅੰਮਾ ਤੂੰ ਆਪ ਕਿਉਂ ਨਹੀਂ ਖਾਧੀ ਕਹਿੰਦੀ ਅੰਮਾ ਧੀਆਂ ਪੁੱਤ ਖਾਵਣ ਅਤੇ ਮਾਵਾਂ ਵੇਖ ਕੇ ਰੱਜ ਜਾਂਦੀਆਂ ਨੇ ਅੱਜ ਹਾਲ ਵੇਖ ਲਵੋ ਤੁਸੀਂ ਜੋ ਕੁਛ ਬਣਿਆ ਹਜ਼ਰਤ ਮੂਸਾ ਨਬੀ ਆਂਦੇ ਅੱਲਾ ਮੈਨੂੰ ਜੰਨਤ 'ਚ ਮੇਰਾ ਪੜੋਸੀ ਵਿਖਾ ਦੇ ਅੱਲਾ ਫਰਮਾਉਂਦੇ ਨੇ ਮੂਸਾ ਉਹ ਕਸਾਈ ਫੱਟੇ 'ਤੇ ਗੋਸ਼ਤ ਵੇਚਦਾ ਈ ਸੁਬਹ ਤੋਂ ਲੱਗ ਕੇ ਸ਼ਾਮ ਤੱਕ ਵੇਖ ਕੇ ਆਊਂ ਕਹਿੰਦੇ ਬੰਦਾ ਤਾਂ ਚੰਗਾ ਨਹੀਂ ਲੱਗਦਾ ਸ਼ਾਮ ਨੂੰ ਆਉਂਦੇ ਵੇਲੀਆ ਮੈਂ ਤੇਰੇ ਘਰ ਮਹਿਮਾਨ ਆਉਣਾ ਏ ਸਿੱਧਾ ਮਾਂ ਦੇ ਕਮਰੇ 'ਚ ਗਿਆ ਚੁੱਲ੍ਹੇ 'ਚ ਅੱਗ ਬਾਲੀ ਯਖਣੀ ਤਿਆਰ ਹੋ ਗਈ ਮਾਂ ਦੀਆਂ ਮੁੱਠੀਆਂ ਭਰਨ ਲੱਗ ਪਿਆ ਤੂੰ ਵੀ ਕਦੀ ਇਕੱਲਾ ਬਹਿ ਕੇ ਦੁੱਖੜੇ ਭੋਲ ਲਿਆ ਕਰ ਕਦੀ ਇਕੱਲਾ ਬਹਿ ਕੇ ਆ ਗਏ ਨਾ ਵੇਲੇ ਵਕੁਰ ਰੱਬੇ ਰਹਿਮ ਹੁਮਾ ਕਮਾ ਰੱਬਾ ਯਾ ਨਹੀਂ ਸਗੀਰਾ ਆ ਗਏ ਪੁੱਤਰ ਤੇ ਵੇਲੇ ਮਾਂ ਦੇ ਸਿਰ ਥੱਲੇ ਬਾਜ਼ੂ ਦਿੱਤਾ ਤੇ ਮਾਂ ਦੇ ਮੂੰਹ 'ਚ ਚੂਰੀਆਂ ਪਾ ਰਿਹਾ ਹੈ ਅਚਾਨਕ ਮਾਂ ਦੇ ਹੋਣ ਟਿੱਲੇ ਕੰਨ ਨੇੜੇ ਕਰਦਾ ਹੈ ਠਾ ਠਾ ਕਰਕੇ ਹੱਸਣ ਲੱਗ ਪਿਆ ਕਹਿੰਦੇ ਜੀ ਮਾਫ਼ ਕਰਨਾ ਮੇਰੀ ਬੁੱਢੀ ਜੀ ਮਾਂ ਮੈਂ ਉਹਦੀਆਂ ਰੋਜ਼ ਖਿਦਮਤਾਂ ਕਰਨਾ ਵੀ ਤੁਹਾਡੀ ਖਿਦਮਤ ਕਰ ਸਕਿਆ ਕਹਿੰਦੇ ਬੇਲੀਆ ਡਰ ਡੁਰ ਨਾ ਹਰ ਇੱਕ ਗੱਲ ਕਰ ਜਦੋਂ ਮਾਂ ਦੇ ਹੋਣ ਟਿੱਲੇ ਕੰਨ ਨੇੜੇ ਕੀਤਾ ਠਾ ਠਾ ਕਰਕੇ ਹੱਸਿਆ ਕਿਉਂ ਕਹਿੰਦੇ ਜੀ ਇਹ ਮੇਰੀ ਮਾਂ ਦਾ ਰੋਜ਼ ਦਾ ਮਾਮੂਲ ਜਦੋਂ ਮਾਂ ਖਾਣਾ ਖਾ ਲੈਂਦੀ ਮੈਂ ਕੰਨ ਨੇੜੇ ਕਰਨਾ ਹੀ ਮੇਰੀ ਮਾਂ ਦੇ ਮੂੰਹ 'ਚ ਦੰਦ ਕੋਈ ਨਹੀਂ ਵਿੱਚੋਂ ਨਿਵੀਂ ਨਿਵੀਂ ਆਵਾਜ਼ ਆਉਂਦੀ ਏ ਰੱਬਾ ਮੇਰੇ ਪੁੱਤਰ ਨੂੰ ਮੂਸਾ ਨਬੀ ਦਾ ਗਵਾਨ ਦੇ ਦੇ ਅੱਲਾ ਮੇਰੇ ਪੁੱਤਰ ਨੂੰ ਮੂਸਾ ਨਬੀ ਦਾ ਗਵਾਨ ਦੇ ਦੇ ਮੈਂ ਉਹਨਾਂ ਨੇ ਕਮਲੀਏ ਮੈਂ ਕਿੱਥੇ ਮੂਸਾ ਨਬੀ ਅਤੇ ਕਿੱਥੇ ਮੈਂ ਗੁਨਾਹਗਾਰ ਹਜ਼ਰਤਾਂ ਦੇ ਬੇਲੀਆ ਮਾਂ ਦੀ ਦੁਆ ਨੂੰ ਕਮਲਾ ਨਾ ਕਹੀਂ ਜੰਨਤ ਦੂਰ ਦੀ ਬਾਤ ਹੀ ਅੱਲਾ ਨੇ ਤੇਰੀ ਮਾਂ ਦੀ ਦੁਆ ਘਰ 'ਚ ਤੋੜ ਕੇ ਲੈ ਆਉਂਦੀ ਏ ਮੈਂ ਇੱਕ ਤਫਸੀਰ 'ਚ ਪੜ੍ਹਿਆ ਬਹੁਤ ਬੜੇ ਇਮਾਮ ਦੀ ਗੱਲ ਉਹ ਕਬਰਸਤਾਨ 'ਚੋਂ ਗੁਜ਼ਰੇ ਅਤੇ ਇੱਕ ਕਬਰ 'ਚੋਂ ਬੰਦਾ ਨਿਕਲਿਆ ਉਹਦਾ ਧਾਰ ਵੀਰੋ ਬੰਦ ਖੋਤੇ ਦਾ
ਧੜ ਬੰਦੇ ਦਾ ਤੇ ਸਿਰ ਖੋਤੇ ਦਾ ਤੇ ਉਹ ਹੀਂਕਦਾ ਤੇ ਵਿੱਚ ਵੜ ਜਾਂਦਾ। ਉਹ ਇਮਾਮ ਸਾਹਿਬ ਕਹਿੰਦੇ ਮੈਂ ਲੰਘਿਆ ਤੇ ਫਿਰ ਉਂਝ ਮੈਂ ਬਸਤੀ ਵਾਲਿਆਂ ਨੂੰ ਪੁੱਛਿਆ ਵੀ ਇਹ ਕਬਰ ਕਿਹਦੀ, ਕਹਿੰਦੇ ਨੇ ਇਹ ਉਹ ਬੰਦਾ ਹੈ ਇਹਦੀ ਮਾਂ ਦੀ ਸਿਵੇਂ ਪੁੱਤਰ ਸ਼ਰਾਬ ਨਾ ਪੀਆ ਕਰ, ਵੇ ਪੁੱਤਰ ਕਿਸੇ ਦਾ ਹੱਕ ਨਾ ਖਾਇਆ ਕਰ। ਇਹ ਮਾਂ ਨੂੰ ਆਉਂਦਾ ਸੀ ਕੁੱਤੇ ਵਾਂਗੂ ਭੌਂਕਿਆ ਨਾ ਕਰ, ਖੋਤੇ ਵਾਂਗੂ ਹੀਂਕਿਆ ਨਾ ਕਰ। ਕਹਿੰਦੇ ਨੇ ਅੱਲਾਹ ਨੇ ਇਹਨੂੰ ਸਜ਼ਾ ਦਿੱਤੀ ਹੈ, ਇਹਦਾ ਧੜ ਅੱਲਾਹ ਪਾਕ ਨੇ ਬੰਦੇ ਦਾ ਰੱਖਿਆ, ਇਹਦਾ ਸਿਰ ਖੋਤੇ ਦਾ ਬਣਾਤਾ। ਅੱਜ ਇਸ ਕਬਰ 'ਚੋਂ ਨਿਕਲਦਾ ਹੀਂਕਦਾ ਅਤੇ ਅੰਦਰ ਵੜ ਜਾਂਦਾ। ਅੱਲਾਹ ਨੇ ਪੂਰੀ ਦੁਨੀਆ 'ਤੇ ਇਬਰਤ ਦਾ ਨਿਸ਼ਾਨ ਬਣਾ ਦਿੱਤਾ। ਬਹੁਤ ਬੜੇ ਮੁਹੱਦਸ ਨੇ ਬਾਤ ਲਿਖੀ। ਉਹ ਸੱਜਣੋ, ਮਾਂ ਦੀ ਬੇਅਦਬੀ ਕੋਈ ਆਮ ਹੈ? ਮਾਂ ਦੀ ਬੇਅਦਬੀ, ਬਾਪ ਦੀ ਬੇਅਦਬੀ ਕਰਨ ਵਾਲਾ ਬੰਦਾ ਕਿਸੇ ਜਹਾਨ 'ਚ ਵੀ ਇੱਜ਼ਤ ਨਹੀਂ ਪਾ ਸਕਦਾ। ਮਾਂ ਪਿਓ ਨੂੰ ਤੁਸੀਂ ਕੀ ਸਮਝਦੇ? ਆ ਸਫਾ ਮਰਵਾ 'ਤੇ ਜਿਹੜੇ ਅੱਜ ਹੀ ਦੌੜਦੇ ਜੇ ਨਾ, ਇਹ ਮਾਂ ਦੀ ਮਮਤਾ ਦੀ ਨਿਸ਼ਾਨੀ ਜੇ। ਮੇਰੇ ਮੌਲਾ ਕਰੀਮ ਨੇ ਫਰਮਾਇਆ, ਹਾਜ਼ਰਾ ਜੇ ਤੂੰ ਪੁੱਤਰ ਦੀ ਭੁੱਖ ਤੇ ਪਿਆਸ ਵਾਸਤੇ ਦੌੜੀਏ ਤੇ ਮੈਂ ਉਮਰੇ ਦਾ ਰੁਕਣ ਹੀ ਬਣਾ ਦੇਵਾਂਗਾ। ਫਰਮਾਇਆ ਇੱਥੇ ਉਹ ਦੌੜੇ ਜਿਹੜਾ ਮਾਪਿਆਂ ਦਾ ਫਰਮਾ ਬਰਦਾਰ। ਅਤੇ ਸੱਜਣੋ, ਅਸੀਂ ਮਾਂ ਪਿਓ ਨੂੰ ਤਾਂ ਕਦੀ ਉਮਰੇ ਦੀ ਛੱਡ ਕੇ ਇੱਥੇ ਪਾਕ ਪਤਨ ਲੈ ਜਾਣਾ ਹੋਵੇ ਤਾਂ ਆਉਂਦੇ ਨੇ ਹੌਲੀ ਹੌਲੀ, ਅੱਜ ਹੀ ਰਕਸ਼ੇ 'ਤੇ ਬਹਿ ਕੇ ਸਾਡੇ ਤੇਰੇ ਨਾਲ ਤੁਰਿਆ ਨਹੀਂ ਜਾਂਦਾ, ਸਾਡੀ ਤੇਰੀ ਚਾਲ ਬਰਾਬਰ ਨਹੀਂ। ਹਾਂ, ਆਖਰੀ ਬਾਤ ਤੈਨੂੰ ਪੱਲੇ ਬੰਨੋ ਯਾਰਾਂ ਦਾ, ਮੈਂ ਕਿਹਾ ਸੀ 10 ਮਿੰਟ ਐਵੇਂ ਉੱਤੇ ਲੱਗ ਗਏ ਨੇ, ਗੱਲ ਬੜੀ ਵੱਡੀ ਸੀ, ਤਕਰੀਰ ਸਮਝਾਤੀ ਹੈ। ਫਰਾਨ ਕਹਿੰਦਾ ਪਰਮਾਇਆ, ਜਿਹੜੇ ਵੇਲੇ ਮਾਂ ਨੂੰ ਮਨ ਨੂੰ ਬੋਲੀ ਹੋਈ ਜੀ, ਕਹਿੰਦੀ ਮੌਲਾ ਬੋਲੀਆਂ ਮਾਰ ਦੇਣੇ, ਮਰੀਆਂ ਵੇ ਕਿੱਥੋਂ ਲਿਆਈ? ਨਹੀਂ, ਉਹ ਮੁਲਕ ਦੀ ਬੰਦ ਜ਼ਬਾਨ ਹੁੰਦੀ, ਨਾ ਵੱਜਣ ਦਰਿਆਵਾਂ ਨੂੰ ਬੰਨ ਨਹੀਂ ਰਹੇ। ਦੁਨੀਆ ਦੀ ਜ਼ਬਾਨ ਨਹੀਂ ਕੋਈ ਬੰਦ ਕਰ ਸਕਦਾ, ਕੋਈ ਕਰ ਸਕਦਾ? ਬੋਲੋ ਤਾਂ ਸਹੀ। ਜਿਹੜੇ ਫਰਮਾਇਆ, ਮਾਂ ਮਰੀਅਮ ਨੂੰ ਬੋਲੀ ਵਜੀ, ਕਹਿੰਦੀ ਮੌਲਾ ਲੋਕੀ ਬੋਲੀਆਂ ਮਾਰ ਦੇਣੇ। ਅੱਲਾ ਕਰੀਮ ਨੇ ਫਰਮਾਇਆ, ਮਰੀਅਮ ਡੋਲੀ ਨਾ, ਪੁੱਤਰ ਵੱਲ ਇਸ਼ਾਰਾ ਕਰਦੇ, ਮੈਂ ਜਾਣਾ ਤੇ ਈਸਾ ਜਾਣੇ। ਸੁਣਾਉਣ ਕਹਿੰਦਾ ਪਰਮਾਇਆ, ਕਾਲ ਹਿੰਨੀ ਅਬਦੁੱਲਾ ਅਦਾਨੀ ਅਲ ਕਿਤਾਬ ਵਜਾ ਆਲਨੀ ਨਬੀਆ। ਓ ਬਣੀ ਇਸਰਾਈਲੀ ਆਓ, ਮੇਰੀ ਮਾਂ ਵੱਲ ਉਂਗਲ ਕਰਨ ਵਾਲਿਓ, ਮੇਰੇ ਨਾਲ ਗੱਲ ਕਰੋ, ਮੈਂ ਅੱਲਾ ਦਾ ਬੰਦਾ ਹੈ, ਉਹਨੇ ਮੈਨੂੰ ਕਿਤਾਬ ਵੀ ਦਿੱਤੀ ਤੇ ਆਪਣਾ ਨਬੀ ਵੀ ਬਣਾਇਆ ਹੈ। ਈਸਾ ਨਬੀ ਨੇ ਕਿਆਮਤ ਤੱਕ ਦੇ ਰੰਨਾ ਮਰੀਦਾਂ ਨੂੰ ਸਬਕ ਦਿੱਤਾ ਹੈ। ਜਦੋਂ ਮਾਂ ਦੀ ਇੱਜ਼ਤ ਦਾ ਮਸਲਾ ਆਵੇ, ਪੁੱਤਰ ਮਾਂ ਦੀ ਗੋਦ 'ਚ ਬੋਲ ਪੈਂਦਾ ਹੈ। ਤੁਸੀਂ ਇੱਥੇ ਨਹੀਂ ਬੋਲੇ ਬੇਗਮਾ ਅੱਗੇ ਕੱਟਾ ਬੋਲਣਾ, ਆ ਵੀ ਇੱਥੇ ਨਹੀਂ ਬੋਲੇ, ਆਵਾਜ਼ ਨਿਕਲੇ। ਜਦੋਂ ਮਾਂ ਦੀ ਇੱਜ਼ਤ ਦਾ ਮਸਲਾ ਆਵੇ, ਪੁੱਤਰ ਮਾਂ ਦੀ ਗੋਦ 'ਚੋਂ ਬੋਲੋ ਬੋਲੋ ਬੋਲੋ, ਪੁੱਤਰ ਮਾਂ ਦੀ ਗੋਦ 'ਚੋਂ, ਉੱਚੀ ਬੋਲੋ, ਪੁੱਤਰ ਮਾਂ ਦੀ ਗੋਦ 'ਚੋਂ। ਇੱਥੇ ਮਾਂ ਕਹੇ ਨਾ, ਤੇਰੀ ਬੁੱਢੀ ਨੇ ਮੇਰੀ ਇੰਝ ਬੇਇੱਜ਼ਤੀ ਕੀਤੀ, ਕੋਈ ਨਹੀਂ ਮਾਂ ਤੂੰ ਸਬਰ ਕਰ ਲੈਣਾ ਸੀ। ਉਹਦੀ ਪੁੱਤਰ, ਮੈਂ ਉਦੋਂ ਨਹੀਂ ਸਬਰ ਕੀਤਾ ਜਦੋਂ ਤੇਰੇ ਵਰਗਾ ਰੰਨ ਮਰੀਜ਼ ਜੰਮ ਲਿਆ ਸੀ, ਮੈਂ ਤਾਂ ਉਦੋਂ ਨਹੀਂ ਸਬਰ ਕਰ। ਗੱਲ ਹੀ ਸੱਚ, ਅੱਲਾਹ ਇਹ ਗੱਲ ਬੜੀ ਵੱਡੀ ਹੈ ਭੈਣੇ। ਸੱਸ ਨੂੰ ਮਾਂ ਸਮਝ, ਨੌਂ ਨੂੰ ਧੀ ਸਮਝ, ਫਿਰ ਕਰਦਾ ਨਿਜ਼ਾਮ ਚੱਲਦਾ। ਇੱਥੇ ਸੱਸਾਂ ਆਉਂਦੀਆਂ ਨੇ, ਮੇਰੀਆਂ ਧੀਆਂ ਤਖਤ 'ਤੇ ਬਹਿਣ, ਅਤੇ ਕਿਸੇ ਦੀ ਧੀ ਨੂੰ ਮੈਂ ਇੱਥੇ ਕੁੱਤਿਆਂ ਦੇ ਭਾਂਡਿਆਂ 'ਚ ਪਾਣੀ ਪਿਆਵਾਂ? ਭੈਣੇ ਕਾਨੂੰਨ ਇੱਕ ਹੀ ਚੱਲਦਾ ਹੈ, ਭਾਵੇਂ ਆਪਣੇ ਵੱਲ ਚਲਾ ਲਾ, ਭਾਵੇਂ ਅਗਲੇ ਵੱਲ ਚਲਾ ਲਾ। ਜੇ ਕਿਸੇ ਦੀ ਧੀ ਨੂੰ ਘਰ ਤਖਤ 'ਤੇ ਬਹੇਗੀ, ਤੇਰੀ ਤਖਤ 'ਤੇ ਬਹਿਣੀ। ਇਹ ਨਹੀਂ ਇੰਨਾ ਵੰਡੇ ਸ਼੍ਰੀਨੀਆਂ ਭੌਂ ਭੌਂ ਆਪਣੇ ਹਨ ਵੀ ਆਪਣੀ ਧੀ ਆਖੇ ਤਖਤ 'ਤੇ ਜਾਂਦੀ ਪਵੇ, ਅਤੇ ਕਿਸੇ ਦੀ 5 ਬੱਚੇ ਵੀ ਜੰਮੇ ਅਤੇ ਆਖੇ ਲੈ ਇਹਨੂੰ ਸਰਦਾਰੀ ਦੇ ਦੇਵਾਂ, ਉਹ ਬੋਲੋ ਤਾਂ ਸਹੀ। ਉਂਝ ਭਾਵੇਂ ਉਹਦਾ ਨਾਂ ਸਰਦਾਰਾਂ ਹੋਵੇ, ਵੱਖਰੀ ਗੱਲ। ਹਾਂ ਗੱਲ, ਕਈ ਗੱਲ ਉਂਝ ਸਰਦਾਰੀ ਨਹੀਂ ਮਿਲਦੀ। ਹਾਂ ਉਂਝ ਕਈ ਨੌਵਾਂ ਮੇਰੇ ਕੋਲ ਆਉਂਦੀਆਂ, ਵੇ ਪੀਰਾ ਤਵੀਤ ਇਹੋ ਜਿਹਾ ਦੇ, ਸੱਸ ਸਹੁਰਾ ਜਾਂਦੀਆਂ ਫੁੜਕ ਜੇ। ਕਈ ਮੈਨੂੰ ਆਉਂਦੀਆਂ, ਉੱਲੂ ਦੇ ਖੂਨ ਨਾਲ ਤਵੀਤ ਲਿਖੀ, ਮੇਰਾ ਬੰਦਾ ਉੱਲੂ ਹੀ ਹੋ ਜੇ। ਆਹ ਇਮਰਾਨ ਖਾਨ ਨੂੰ 2 ਬੁੜੀਆਂ ਉੱਲੂ ਨਹੀਂ ਕੀਤਾ? ਸਹੀ ਗੱਲ, ਅੱਲਾਹ ਜਾਣਦਾ ਬੜਾ ਬੜਾ ਨੂੰ ਉੱਲੂ ਕਰ ਦਿੰਦੀਆਂ। ਮੈਂ ਨਾ ਤਵੱਜੋ ਮੇਰੇ ਵੱਲ, ਬੜੀ ਗੱਲ ਸਮਝਾ ਕੇ ਕੀਤੀ ਹੈ ਤੁਹਾਨੂੰ ਭੈਣੇ। ਆਪਣੀ ਨੌਂ ਨੂੰ ਘਰ 'ਚ ਇੱਜ਼ਤ ਦੇਵੇਂਗੀ ਅਤੇ ਤੇਰੀ ਧੀ ਨੂੰ ਇੱਜ਼ਤ ਮਿਲਣੀ। ਤੂੰ ਕਿਸੇ ਦੀ ਧੀ ਨੂੰ ਆ ਕੇ 3 ਬੱਚੇ ਜੰਮੇ ਜ਼ੇਵਰ ਰੱਖ, ਤੀਰ ਹੋ ਜਾ,
تے تیری نو کوئی سردار بھاوے نا، وہ سرداری نہیں بہ سکتی، اللہ اتے انصاف کرنا لا. اللہ کہندا ہے ایسا ہتھ دے تے ایسا ہتھ، سجا کھبے نو تو ہوندا ہے کھبا سجے نو تو ہوندا ہے، جتھے ہوئے ایک کملا انہوں سمجھاوے ویڑا، جتھے ہوئے ویڑا کملا انہوں سمجھاوے کیڑا. میرو اتھے تے کران دے کار ٹبران دے ٹبر وگڑے، اللہ معاف کرے تسی ویکھ لو اور بولو بھائی چھوٹا دیور اٹھتا پرجائی دی بےزتی کر لینا، تو پھر وڈا بھرا آن کے کہندا ہے او بھائی اسی بھرا نہیں چھڈ سکدے. ادھر توجہ میرے وال، مینو پتا ہے اللہ دے کولوں سیڑیاں وکے بھائی عمران آیا ہے کو لے لیا جی یہ رکے تو یہی لکھے ہے. توجہ میرے وال بھائی گل بڑی قیمتی، وہ کدھر ہے وہ پاک پتن تک جلسہ 3 تاریخ نو میں پاک پتن آ رہا ہے ان شاء اللہ شہر چکی جامعہ اسلامیہ چ، ان شاء اللہ اتنے سارے پہنچو گے نا. آخری گل بڑھے دی کر کے کدے بابے میرے خلاف دھرنا نہ دے دن، ایک ہوں تو دھرنے تو ڈر بڑا ہوں دا ہے نا. بڑھے بابے لی گل کر کے جاس چواں گا، قرآن کہندا رب حبلی من سوالہ مولا مینوں پتر چاہیدا ہے. اللہ کریم نے فرما خلیل منگیا تو اپنی مرضی نال دینا میں اپنی مرضی دا ہے، یا اللہ کسرا دا دویں گا. ہرما یار نے یار کل چیز منگی کوئی کم دی دیواں گا، یار نے یار کولوں ہن تے یار یار دی جیب ویندے نے لڈو مگ گئے یارانے ٹوٹ گئے، جنہ چر یار دی جیب چ پیسہ ان چر یاری مڑ کے اللہ تیری یاری وہ بولو دے دے ہاں لڈو مگ گئے یارانے ٹوٹ گئے گل ختم. ہن یاری انج دی، یار نے یار کولوں چیز منگی اللہ کریم نے فرمایا، یار نے یار کولو چیز منگی کوئی کم دی دیواں گا. ہن یار کھڑے پی گیا مالک کیویں دی دیویں گا. ساڈیاں بلیاں نوں وی پتہ پرونے کنے آونے، تے بابا جی ابراہیم پوچھن دے نے کیویں دی دیویں گا، او جد الانبیاء ہو کے تے بابا جی اللہ نوں پوچھن دے نے کیویں دی دیویں گا. ساڈیاں بلیاں نوں وی پتہ پرونے کیویں دے آونے، موٹے ہونے کے پتلے ہونے، کھانا اِنا کو پکایا ہے، واہ لوکاں نوں الو بنایا ہے. اے جی بلی دس دلی سی اج پرونے کنے ہونے، عجیب گل جے بلیاں دسن لاپن پھر تھانے کچہریاں بناون دی تے لوڑ ہی کوئی نہیں. ایک ایک گھر چ بلی رکھ لو آپ ہی دسی جاؤ چوری کتھوں آئی ہے، چور کتھوں آیا، تھن کتھوں آئی ہے، کتھے کھرا پہنچیا، ایویں گلاں بنائیاں لوکاں. اللہ اکبر، اپنا ایمان بناؤ، تسی ایک رب نو منن والے جی اپنا ایک تے ہی رکھو. اے ویکھ کڈی وڈی میں گل سمجھاؤن لگا ہے. یار نے یار نو پچھیا کیویں دی دیویں گا، قرآن دا پبشر نہ ہوں بے غلام حلی میں پتر اسرا دا دواں گا، جے گردن تے چھری وی رکھے تے سی نہیں کرے گا. بردبار علیم برداشت والا پتر دواں گا. مل گیا نا، ایک دن چمن دے یار نو تھوڑا جہا شک پی گیا یار تے کتے بہتی محبت یہ نہیں ہو گئی. اللہ نے ٹولیا، ہاں جی 3 دن خواب آیا کہ جڑی چیز تینوں دنیا چ سب تو سونی لگتی نا وہ میرے راہ ذبح کر دے. اللہ نو اینا بھی شریک پسند نہیں، لفظ ویکھیا جے چمن اپنے پتر نو دیا ہے تے نیت کی ہے کہ میرا لال ہے، تے اونے کہا میں ویکھا تے صحیح کتے بہتی تے نہیں کر بیٹھا. ذرا توجہ میرے وال، ہائے کتے بہتی محبت تے نہیں سپا لی، پہلو میں ٹچ تے کر لاں نا. اللہ نے جدو ٹچ دتا نا 3 دن تے ہن خلیل اگوں کی بولیا ہے، کہندے نے کالا یا بنیا، اونوں کہندے نے اساں تیرے نالوں کی ونڈیا ہے، دتا بھی توں ہے، تُو یہ دتا تیرا دتا تیرے اتوں واریا. کہندے نے میری تے شے ہی نہیں، تے نال اگلی گل کی کہندے نے، کہندے نے کیا پیش
करूं तुझको क्या चीज हमारी है, ये दिल भी तुम्हारा है और ये जान भी तुम्हारी है। नबी सारे मिलके पढ़ना, ये दिल भी तुम्हारा जड़ा ना बोले बेईमान ने मिलके पढ़ना, ये दिल भी हाथ खड़े करके, ये दिल भी तुम्हारा है और ये जान भी है, कुर्बान दिलो जान क्या चीज हमारी है, मिलके ये दिल भी अजे आवाज नहीं है जिनी रब जी ने तुम जबान दी पुत्र वारन दिया, तुम जबान नहीं वार सकते, उच्ची बोलो कच के बोलो, मिलके ये दिल भी है और ये जान भी है, कुर्बान दिलो जान क्या चीज। अच्छा फिर एक गल हो रे, उन्हें फिर देन दी चस आई होगी ते इनू कुर्बान करन दी चस आई होगी। क्या मालक चीज ओ मंग जड़ी मेरी होवे, खूह दी मिट्टी खूह च जानी है मैनू की। खलील नू अल्लाह ने टोया सी कि किते मेरे ना बहुता प्यार ते नहीं सुपा लिया, ते खलील ने पुत्र नू कहा हाला या बुनैया इन्नी अरा फिल मनामी अन्नी अस बाहू काम फंजर माजा तरा, मेरे लाल हो मेरे मक्खन हो मेरी मलाई हो मेरे चन हो मेरे सोने रिया मखना, मैं खा वेखिए गल कौड़ीए अंदाज मिठा है, छुरी चलांदिया भी लोगों नू वल दस गया कि पुत्र ना किवें बोलना, बाप नू भी वल दस गया कि पुत्र ना किवें बोलना। तेरा हुण प्यो पता किवें बोलता है, खोते दे खुरा ला दस, अपने आप नू खोता कही होंदा भी खोर तो खोते का ही होंदा है ना, एवें गल कड़ी आ कई जिमीदार बड़े अमतरे ने खोती रेड़ी बहन गए ना, है तेरे साई मर जा, तो साई तो वो तो साई तो तू ही है, अपने आप मारी आते हैं अल्लाह जान, वो कसमे अपने आप को गाला कटी जा खरे की हो जाता, लोगों दिमाग खरे खत्म हो जाता है, कसमे च कर दे गाला कटी जाए अल्लाह। मैं गल समझाई सी तरीके जरा गल बाबा जी पता मिठे अंदाज न गल कौड़ीए अंदाज मिठा है, हुण जवाब जो बीजना है ना वो ही कटना है। लार जू मन्ना कवा जुरनी मलिया, पुत्रा मैं तेनूं जी पत्थर मारांगा संसार करांगा घरों कर देवांगा, अगे पुत्र की आंदा है अजकल का हों 17 एसपी का, तेनू मैं लंबड़ा की बैठक च खड़ा, तेनू तसीले खड़ा, तेनू चौंकी खड़ा, तेनू थाने खड़ा, तेनू दालत च खड़ा, तेनू तेरे बेलियां अगे जलील करांगा। तो ये पुत्र खलील जरा ध्यान मेरे वल, बाप आदर कहता तेनू घरों कढ़ांगा, लार जुमन्ना कवाह जुरनी मलिया, कहने तेनू पत्थर मारांगा घरों कढ़ांगा, आंदे ने अब्बा जी जिथे भी रवांगा मेरे वालों तानू ठंडिया हवावां ही आउणगियां, मैं दवाई करा मेरे लिए ठंडी हवा आएगी। हुण जवाब मिल लगा है, उत्थे पत्थर बोली इंज दी, इत्थे तलवार छुरी है बोली किंज दी, काला या बुनैया इन्नी अरा फिल मनामी अन्नी अस बाहू काम फंजर माजा तरा, ओ मेरे लाल मैं खा वेखी गर्दन तेरी ए छुरी
دسن والا بھی نبی ہے سنن والا بھی نبی ہے یہ فیضان نظر تھا یا مکتب کی کرامت تھی سکھائے کس نے اسماعیل کو اداب فرزندی اوتھے پتھر دے نام تے بابا اوکھا نہیں ہویا ایتھے چھری دے نام تے ان پتر نے اوکھا نہیں ہونا کیوں بجدیاں نوں مہان اکو جے کدی دادے دیاں کدی بابے دی آنا ہی آنا جیسا کرو گے ویسا بھرو گے ہن باپ نے اگے پتھر اگے سی نہیں کیتی ایتھے چھری ہے ہن پتر کی آندا ہے کال اج کل تا ہوندا کوئی 2017 ماڈل تینے کہ لے تینوں بوٹیاں کھا پاؤندی لال کرن میں رہ گیا اوتھوں کوئی برائلر چوچا لال کر دے کہہ سکدے سی اللہ جاندا کہہ سکدے سی بھی تینوں کھاباں پٹیاں کدے ہلتے نہیں آ تینوں کاری بھی بلا مولوی سردار کول جاواں کدے تینوں دم کرا کے لیاں تو ہلتے نہیں صحیح گل ہے کلا جا دم کراؤن تر پینا سی ساڈا بابا با دوائیاں ماردا ہے کہنا سی پر خلیل دا پتر نا کہندے نے کالا یا بات فلما تمر اے میرے ابو جی فرما بابا جی میں توں راضی اویں میں راضی فرما پترا چھری پھرنی پیڑ بڑی ہونی خلیل دا پتراں دا بابا ایہو جی اظہار اسماعیل بھی اون خودے نام تو وار دے بھی پتر لب جان دے ہی مولا دی محبت روز روز نہیں لب دی پتر لب جان دے خلیل دے پتر نے مول پاتا بابا جی فلسطین چلے گئے اللہ مسجد اقصی نو آزاد فرما اللہ منصر المجاہدین فی فلسطین اللہ منصر المجاہدین فی برما اللہ منصر الاسلام والمسلمین اللہ بیت المقدس نو آزاد فرما بابا جی فلسطین گئے پتہ لگا جڑا ویاہ کے فوت ہو گئی ہے پتر ہن پیو پتر دی جان چ نہ آیا ہوئے تے پتر ویکھاں گا جی کردا ہے بابا جی فلسطین تو آئے پتہ لگا گھر والی تر گئی ہے کون اندروں نو بڑی کپتی سی پہ گئی اے ترنے چکرے لبھی سی ہاں ترنے والی جڑی ساؤ نہیں ہوندی سچی گل میں کہن لگا گل بڑی وڈی ہے بڑی کپتی پی گئی بابا جی نو الہ کر دی جویں ہن لا جاندا بابا فریج نو ہتھ نہ لگے ہتھ نہ لائی اے شاٹ ہی پتہ اندر مورا پیا ہے صحیح گل او بابا جی کہن لگی بابا جی نے بوا کھڑکایا کون آندے آنا ابراہیم حافظ ابن حجر نے فتح الباری چ نقشہ انج کھچیا جویں کیمرہ لا کے بیٹھے سن قسمے نقشہ کھچ دتا حافظ صاحب قسم شرح صحیح بخاری جنہیں پڑھنی ہے نا بخاری وہ پہلے شرح پڑھے فتح الباری پڑھے ان صحیح بخاری دی سمجھ آ جائے حافظ ابن حجر نے کمال نقشہ کھچیا ہے کہندے نے بابا جی آندے نے میں اسماعیل دا باپ ہیں کہندی یہ پتہ نہیں کیڑے اسماعیل دی گل کر جڑے میں پیش پہ آوے وہ تین تین مہینے کار نہیں آؤں شکار دے گیا ہے کہندے نے گھر دا نظام کیویں چلدا ہے کہندی کنالی وی ویلی تے ٹھوٹا وی ویلا بھکھا ناچدیاں پئیاں نے نہ پانی پچھیا نہ روٹی پچھی تے بابا جی دیاں اکھاں ڈول پئیاں 1500 کلومیٹر لاہوروں 1300 کلومیٹر کراچی تے بندہ 1500 کلومیٹر سکھر جاوے تے جاندیاں نو پانی نہ پچھے بابا مویاں چوں کہ جیوندیاں چوں پتر دے کرو پانی نہ لبا اندر تیے میرا پوت آوے انہوں سلام کمی نال کمی گھر بڑا سونا چگاٹ چنگی نہیں پھر آما تے بدلی ہوئے تے راہ جاندے نے ربا پتر تے بڑا نیک سی پر وار چنگا نہیں لبا بابا جی چلے گئے اسماعیل آئے کہندے نے اے تے خوشبو میرے ابے دی جاب دی پڑھو اے تے خوشبو میرے اللہ جاندا وے تیان کریا جی اے تے خوشبو میرے ابے دی جاب دی حضرت نو تانگ ایسی ملنے نو باپ دی کہندے لگدا اے ایتھے اج انج مٹی سنگی پیراں دی کہندے لگدا اے ایتھے اج ہستی کوئی آئی ماپیاں دی خوشبو اللہ وکری بنائی آ پر آندی اے اس نو جس دے دل دی کہندے نے ایتھے کشتی جی آئی سی اے پانی تانی نہیں پوچھیا کہندی کوئی نہیں کہندے نے کی کہندے سی
ਕਹਿੰਦੇ ਸੀ ਘਰ ਬੜਾ ਸੋਹਣਾ, ਚੁਗਾਟ ਚੰਗੀ ਨਹੀਂ ਬਦਲਦੇ, ਦਲੀਜ਼ ਬਦਲੀ ਹੋਵੇ। ਅਤੇ ਰਸੂਲ ਪਤਾ ਕਿਹਨੂੰ ਕਹਿੰਦੇ? ਜਿਹਦਾ ਹਰ ਲਫ਼ਜ਼ ਸ਼ਰੀਅਤ ਹੋਵੇ। ਜ਼ਰਾ ਧਿਆਨ ਕਰ, ਰਸੂਲ, ਹਰ ਨਬੀ ਰਸੂਲ ਨਹੀਂ ਹੁੰਦਾ, ਪਰ ਹਰ ਰਸੂਲ ਨਬੀ ਵੀ ਹੁੰਦਾ, ਸਦੀਕ ਵੀ ਹੁੰਦਾ, ਰਸੂਲ ਵੀ ਹੁੰਦਾ। ਰਸੂਲ ਸਾਹਿਬ ਸ਼ਰੀਅਤ ਨੂੰ ਕਹਿੰਦੇ। ਇਬਰਾਹੀਮ ਅਲੈਹਿਸ ਸਲਾਮ ਪੰਜ ਸੱਯਦ ਰਸੂਲਾਂ 'ਚ ਨੇ, 313 ਕਮੋ ਪੇਸ਼ ਰਸੂਲ ਨੇ, ਉਹਨਾਂ 'ਚ ਪੰਜ ਸੱਯਦ ਰਸੂਲਾਂ 'ਚ ਹਜ਼ਰਤ ਇਬਰਾਹੀਮ ਦਾ ਨਾਂ ਹੈ। ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਜਿਹੜੀ ਗੱਲ ਕਹਿ ਗਏ, ਪੁੱਤਰ ਨੇ ਕਿਹਾ ਸ਼ਰੀਅਤ, ਬਾਪ ਕਦੀ ਪੁੱਤਰ ਦਾ ਘਰ ਨਹੀਂ ਝਾੜਦਾ, ਉਹਦੀ ਹਰ ਗੱਲ ਫਹਿਮ ਫਿਰਾਸਤ ਵਾਲੀ ਹੁੰਦੀ। ਹੁੰਦਾ ਕੋ ਅੱਜ ਕੱਲ੍ਹ ਦਾ ਕਹਿੰਦੇ ਕਿਸ ਤਰ੍ਹਾਂ ਦਾ ਸੀ? ਇਹ ਜਿਵੇਂ ਮਹਿੰਦੀ ਲਾਉਂਦੇ ਨਾ ਕਈ ਬੰਦੇ ਦਾੜੀ ਨੂੰ, ਕਹਿੰਦੇ ਰੰਗੀਨਾ ਥੀ ਦਾੜੀ। ਤੁਸੀਂ ਵੀ ਲਾਲ ਮਹਿੰਦੀ ਲਾਉਂਦੇ, ਅੱਲਾ ਬਰਕਤ ਦੇਵੇ। ਲਾਲ ਲਾਇਆ ਕਰੋ, ਟੂਬ ਨਾ ਲਾਇਆ ਕਰੋ, ਹਾਂ ਮਹਿੰਦੀ ਤੇਲ 'ਚ ਘੋਲ ਕੇ ਉਹ ਲਾਇਆ ਕਰੋ, ਟੂਬ ਛੱਡੋ ਪਰਾਂ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਦਾੜੀ ਕਾਲੀ ਲੱਗੇਗੀ, ਲਾਲ ਹੋ ਜਾਏਗੀ, ਨਾਲੇ ਸੁੰਨਤ ਅਦਾ ਹੋਵੇਗੀ। ਹਾਂ, ਅਤੇ ਜੇ ਟੂਬ ਲਾਓਗੇ ਤਾਂ ਵਿਖਾਉਂਦੇ ਫਿਰੋਗੇ, ਇਹ ਕੋਈ ਰਹਿ ਤਾਂ ਨਹੀਂ ਗਿਆ, ਉਹ ਪੁਰਸ਼ ਪੜ ਕੇ ਕਰਮ ਵਾਲੀ ਫਿਰ ਉੱਥੇ ਆਏਗੀ, ਇਹ ਠੀਕ ਹੈ ਜੀ, ਹੁਣ ਠੀਕ, ਅੱਠੀ ਦਿਨੀ ਫਿਰ ਉੱਥੇ ਖਾਂ। ਪੰਡਾ ਪੰਡੋਰੀਆ ਕਿੰਨਾ ਕੁ ਭਰ, ਉਹਨੇ ਇੱਕ ਮੁੜ ਚੁੱਕ ਦੂਜੀ 'ਤੇ। ਲਾਲ ਮਹਿੰਦੀ ਲਾਇਆ ਕਰੋ, ਕਾਲੇ ਵਾਲ ਜਾਂ ਬੱਗੇ ਹੋਏ, ਮੌਤ ਸੁਨੇਹਾ ਆਇਆ, ਉੱਠ ਕਰ ਫਿਕਰ ਕਬਰ ਦਾ ਬਾਈ, ਕਿਉਂ ਦਿਲ ਖੇਡੀ ਲਾਇਆ। ਕਾਲਿਆਂ ਤੋਂ ਜਦੋਂ ਚਿੱਟੇ ਆਉਣ ਲੱਪਣ, ਸਮਝ ਬੁਲਾਵਾ ਆਉਣ ਵਾਲਾ। ਇਹ ਲਾਲ ਮਹਿੰਦੀ ਲਾਇਆ ਕਰੋ, ਹਜ਼ਰਤ ਸਾਹਿਬ ਨੇ ਲਾਈ, ਇਹਨਾਂ ਲਾਈਏ ਲਾਲ, ਅੱਲਾ ਜਾਂਦਾ। ਜਦੋਂ ਲਾਲ ਮਹਿੰਦੀ ਲਾਈਏ, ਸੁਨਹਿਰੀ ਤਾਰਾਂ ਜਿਵੇਂ ਕਾਬੇ ਦਾ ਗਲਾਫ ਚਮਕਦਾ ਹੈ ਨਾ, ਇਵੇਂ ਫਿਰ ਦਾੜੀ ਚਮਕਦੀ, ਚਿਹਰੇ 'ਤੇ ਨੂਰ ਆ ਜਾਂਦਾ ਹੈ। ਉਹ ਨੂਰ ਦਾੜੀ ਦੀ ਮਹਿੰਦੀ ਦਾ ਨਹੀਂ ਆਉਂਦਾ, ਉਹ ਬਾਬਾ ਜੀ ਇਬਰਾਹੀਮ ਦੀ ਅਦਾ ਦਾ ਆਉਂਦਾ ਹੈ। ਲਾਲ ਮਹਿੰਦੀ ਲਾਇਆ ਕਰੋ। ਮੈਂ ਤਾਂ ਅੱਲਾ ਨੇ ਜੇ ਕਿਤੇ ਮੈਨੂੰ ਚਿੱਟੇ ਲਿਆਉਂਦੇ ਨਾ, ਤਾਂ ਮੈਂ ਲਾਲ ਹੀ ਮਹਿੰਦੀ ਲਾਉਣੀ। ਅੱਲਾ ਕਰੇ ਜਿੰਨੀ ਦੇਰ ਰੱਖੇ ਅੱਲਾ ਜ਼ਿੰਦਗੀ ਦੀਨ ਵਾਲੀ ਰੱਖੇ, ਅਤੇ ਜੇ ਕਦੀ ਅੱਲਾ ਨੇ ਉਹ ਵਕਤ ਲਿਆਂਦਾ ਨਾ, ਤਾਂ ਮੈਂ ਲਾਲ ਮਹਿੰਦੀ ਲਾਉਣੀ ਹੈ, ਅਤੇ ਕਾਲੀ ਦੇ ਨੇੜੇ ਨਹੀਂ ਜਾਣਾ। ਜਦੋਂ ਕਾਲੀ ਸੀ ਨਾ, ਉਦੋਂ ਲਾਉਣ ਦੀ ਲੋੜ ਹੀ ਨਹੀਂ, ਅਤੇ ਜਦੋਂ ਫਿਰ ਚਿੱਟੀ ਆ ਗਈ ਨਾ, ਅੱਲਾ ਨੇ ਕਿਹਾ ਜਾਂ ਚਿੱਟੇ ਹੀ ਰਹਿਣ ਦੇ, ਅਤੇ ਜਾਂ ਮੇਰੇ ਯਾਰ ਨੂੰ ਵੇਖ ਕੇ ਨਕਲ ਮਾਰ ਲਾ, ਦੋਵੇਂ ਕੰਮ ਸਿੱਧੇ। ਇਹ ਤਵੱਜੋ ਮੇਰੇ ਵੱਲ ਗੱਲ ਜਿਹੜੀ ਸਮਝਾਉਣੀ ਹੈ, ਇੱਕ ਇੱਕ ਗੱਲ 'ਚੋਂ ਮੈਂ ਨੁਕਤਾ ਬਿਆਨ ਕਰਨਾ। ਆਂਦੇ ਰੰਗੀ ਨਾ ਥੀ ਦਾੜੀ, ਨਾਮ ਇਬਰਾਹੀਮ ਸੀ, ਸੌਕੋਂ ਪਿਆਰੋ ਤੁਹਾਨੂੰ, ਕਹਿੰਦੇ ਸਲਾਮ ਸੀ, ਚੁਗਾਠ ਨਹੀਂ ਚੰਗੀ ਤੇਰੀ, ਕੋਈ ਗੱਲ ਸਮਝਾਈ ਆ, ਮਾਪਿਆਂ ਦੀ ਖੁਸ਼ਬੂ ਅੱਲਾ ਵਕਰੀਮ। ਅਤੇ ਪੁੱਤਰ ਬੜਾ ਨੇਕ ਸੀ, ਆਂਦਾ ਲੱਖਾਂ ਬੀਵੀਆਂ ਹੋਣ ਅਤੇ ਬਾਪ ਦੇ ਕਦਮਾਂ ਦੀ ਖਾਕ ਤੋਂ ਵਾਰਾਂ, ਜਿਹਨੇ ਮੇਰੇ ਬਾਪ ਨੂੰ ਪਾਣੀ ਨਹੀਂ ਪੁੱਛਿਆ। ਕਹਿੰਦੇ ਜਾਨੀ ਬਦਬਖਤੇ ਉੱਤੇ, ਅਬੂ ਹਮਾਰੇ ਸੀ, ਅੱਗ 'ਚ ਛਲਾਂਗ ਲਾਗੇ, ਰੱਬ ਦੇ ਪਿਆਰੇ ਸੀ, ਮੇਰੀ ਗਰਦਨ 'ਤੇ ਛੁਰੀ ਰੱਖੀ, ਨਾਲ ਦਨਾਈਆਂ ਮਾਪਿਆਂ ਦੀ ਖੁਸ਼ਬੂ ਅੱਲਾ। ਇਹ ਸੀ ਪੁੱਤਰ ਜਿਹਨੇ ਬਾਪ ਦੀ ਗੱਲ ਮੰਨ ਕੇ ਬੀਵੀ ਛੱਡੀ, ਅੱਲਾ ਨੇ ਦੂਜੀ ਦੇ ਦਿੱਤੀ, ਅੱਲਾ ਹਾਜ਼ਰੀ ਕਬੂਲ ਫਰਮਾਏ। ਅਲਹਮਦੁਲਿਲਾਹ ਰੱਬਿਲ ਆਲਮੀਨ। ਇਹ ਇਮਾਮ ਬੁਖਾਰੀ ਇਸਲਾਮਿਕ ਸੈਂਟਰ ਸਾਹਿਬਵਾਲ ਭਾਈ ਇਮਰਾਨ ਆਇਆ, ਇਹਦੇ ਕੋਲ ਤੁਹਾਨੂੰ ਕਿਸਟਾਂ ਸੀਡੀਆਂ ਹੁਣੇ ਮਿਲ ਜਾਣਗੀਆਂ, ਬਾਅਦ 'ਚੋਂ ਵੀ ਮਿਲ ਜਾਣਗੀਆਂ। ਅੱਲਾ ਜਿੰਨੇ ਆਏ ਨੇ ਸਭ ਦਾ ਆਉਣਾ ਕਬੂਲ।